चिट्टा मोती है कि काला मोती है, हनेरा ही हो जाती है। ओ डॉक्टर साहब पहले टॉर्च तो ऑन कर लो। हमारी ज्यादा फजूल दिया। सॉरी, चिट्टे तो थोड़ा काला, काले तो थोड़ा चिट्टा। डॉक्टर साहब डैडी बचता जान गे ना। ओए पतंदरो, मोतिया नाल बंदा मरदा नहीं हुंदा। बापू तेनु तो हुण दिसदा नहीं, इस गल का फायदा चक के जी अपने दुश्मन जगतार ने तेनु मार दिता। देखो डॉक्टर साहब, जदों तक मेरी आंखां दा ऑपरेशन नहीं हो जांदा, मैनू हस्पताल च रखो। मैं बिना देखे बकवास नहीं सुन सकदा। वीर जी, जदों तक डैडी दी अखां नहीं ठीक हो जांदियां ना, किसी नूं पता नहीं लगना चाहीदा कि इन्हां नूं कुछ नहीं दिखता। कौन कहिंदा मैनू नहीं दिखदा? आ कहिंदा। ओए नाम दसो, मैनू दिखदा नहीं। पाजी मैं लुटिया गया। पाजी कौन है? पाजी मैनू बचालो। पाजी किसे जगह बचालो। पाजी मैनू केड़ा ओए सामने आके गल कर। ओ डैडी क्यों बुंदलाई जाने ओनू, सामने तक खड़ोता है। हाँ जी। तू दस की होया तेनू? मेरा भरा दविंदर जगतार सिंह को चले गया। फिर मेरी जमीन से कब्जा कर लेंगे जनाब। ओए ओ किवें कब्जा कर लेंगे, मैं देख लांगा सारेयां नू। इक तां तुहानूं दिखदा नहीं, सारे सुआह दिखने, किन्ने किन्ने कुट्टे पता भी नहीं लगना। ओए भैड़ी औलाद, बाप नू कुटवाउण नू फिरदी है। उस पासे खड़ोता हो। ओए गोली मारो नू। तुसीं दसो जमीन दा की करना? इन्हें अखा दा करना जमीन वाला ओ है। हाँ ठीक है। ओ गल सुनो, तेरी जमीन खाली पई है। हां हां, तू आए कर उत्थे जंबो सर्कस लवा दे, फिर देखते हैं शेरां दे नेड़े कौन आंदा। पिंड च सर्कस? पिंड च मेला लग सकता, सर्कस नहीं लग सकती। आहो ठीक है, जवाका ने पहली बारी ढंग दी गल कीती है, तू जाके सर्कस लुआ। हाँ? तुसी सारे मेरी जमीन ते चलो, सर्कस आपे लग जाए। ओहो मेरा मतलब तुहाडे होंदे आपां शेर बाहरों मंगावांगे। ठीक है। ओए मुंडियो, चक लो बंदूका ते पा लो घोड़िया ते काठियां। डैडी घोड़े किथे अपने कोल? ओए पुत्रा, ए जीपा अज आईयां ने ते सानू लाइना पहलां दीआं रटियां पईयां ने। चलो ਸਾਲਿਓ, ਹੋਰ ਕਿੰਨਾ ਟਾਈਮ ਲੱਗੂ ਸੀਟ ਲਾਉਣ ਨੂੰ? ਮੇਰੀ ਹਾਲਤ ਖਰਾਬ ਹੋਈ ਪਈ ਹੈ, ਕੰਮ ਨੱਕੇ ਤੇ ਹੈ। ਸਰਦਾਰ ਜੀ ਬਸ ਥੋੜਾ ਜਿਹਾ ਟਾਈਮ ਹੋਰ। ਓਏ ਸਾਲਿਆ, ਆ ਤੁਸੀਂ ਪੱਟ ਕੇ ਰੱਖਤੀ, ਨਵੀਂ ਦੋਤੋਂ ਲੱਗਦੀ ਨਹੀਂ। ਉਹ ਬੰਦਾ ਕਿੰਨੀ ਦੇਰ ਤੱਕ ਧੁੰਨੀ ਨੂੰ ਠੁੱਕ ਲਈ ਜਾਵੇ। ਸਰਦਾਰ ਜੀ ਇੰਨਾ ਪ੍ਰੈਸ਼ਰ ਨਾ ਲਓ, ਕਈ ਵਾਰੀ ਨਾ ਮਾਮਲਾ ਹੱਥੋਂ ਨਿਕਲ ਜਾਂਦਾ ਜੀ। ਉਹ ਤਾਂ ਛੇਤੀ ਕਰੋ, ਛੇਤੀ ਲਾ। ਸਰ ਜੀ ਬਸ ਲੱਗੀ ਸਮਝੋ। ਉਹ ਲੱਗਦੀ ਤੇ ਲੱਗਦੀ ਆ ਸਰਦਾਰ, ਉਹਨਾਂ ਨੂੰ ਲੱਗੀਆਂ ਪਈਆਂ ਨੇ, ਜਲਦੀ ਕਰ। ਹਾਂਜੀ ਹਾਂਜੀ। ਓਏ ਬਿੱਲਿਆ, ਓਏ ਸਾਲਿਆ, ਰਾਤ ਨੂੰ ਦੱਸ ਨਹੀਂ ਸੀ ਹੁੰਦਾ ਬਈ ਸਵੇਰੇ ਮਿਸਤਰੀ ਲਾਉਣਾ, ਆਦਮੀ ਪਰਹੇਜ਼ਦਾਰ ਖਾ ਲੈਂਦਾ। ਸਰਦਾਰ ਜੀ ਇਹ ਕੰਮ ਬਾਅਦ ਚੋਂ ਕਰ ਲਿਓ, ਉਹਦੇ ਚਰਨ ਦੇ ਬੰਦਿਆਂ ਨੇ ਨਾ ਜ਼ਮੀਨ ਤੇ ਕਬਜ਼ਾ ਕਰ ਲੈਣਾ। ਓਏ 4 ਦਿਨਾਂ ਬਾਅਦ ਮਸਾ ਕਬਜ਼ੀ ਖੁੱਲੀ ਹੈ, ਤੈਨੂੰ ਕਬਜ਼ੇ ਦੀ ਪਈ ਹੈ। ਓ ਤੁਹਾਡੀ ਭੈਣ ਨੂੰ ਛੇਤੀ ਕਰੋ। ਛੇਤੀ ਕਰ ਓਏ। ਸਰਦਾਰ ਜੀ ਬਾਲੇ ਔਖੇ ਲੱਗਦੇ ਹੋ, ਐਦਾਂ ਕਰੋ ਸੀਟ ਦੇ ਉੱਤੇ ਬਹਿ ਜਾਓ, ਆਪਾਂ ਤੁਹਾਡੀ ਸਮੇਤੀ ਨੂੰ ਚੱਕ ਕੇ ਫਿੱਟ ਕਰ ਦਿੰਨੇ ਆ। ਥੋੜੀ ਦੇਰ ਹੋਰ ਰੁਕ ਲਓ, ਫਿਰ ਮੈਨੂੰ ਸੀਟ ਤੇ ਬਿਠਾ ਕੇ ਚੌਂਕ ਤੇ ਲਿਆ ਕੇ ਮੇਰਾ ਬੁੱਤ ਲਵਾ ਦਿਓ, ਤਾਂ ਕਿ ਲੋਕਾਂ ਨੂੰ ਪਤਾ ਤਾਂ ਚੱਲੇ ਕਿ ਜਗਤਾਰ ਸਿੰਘ ਕਿਹੜੇ ਕੇਸ ਮਰਿਆ। ਓ ਸਰਦਾਰ ਜੀ, ਦੇਸੀ ਨੇ ਵੀ ਅੰਗਰੇਜ਼ੀ ਵਾਲਾ ਕੰਮ ਹੀ ਕਰਨਾ ਸੀ। ਓਏ ਹਾਂ ਹਾਂ ਠੀਕ ਹੈ, ਪਰ ਉਹ ਸਾਲਾ ਚਰਨ ਸਿੰਘ ਅੰਗਰੇਜ਼ੀ ਸੀਟ ਲਵਾਵੇ, ਉਹ ਬੈਠੇ ਨਵਾਬਾਂ ਦੀ ਤਰ੍ਹਾਂ, ਤੇ ਅਸੀਂ ਦੇਸੀ ਦੇ ਬਹਿ ਕੇ ਆਪਣੇ ਪੈਰ ਸੁੰਨ ਕਰਾਈ ਜਾਈਏ। ਉਹ ਥੋੜਾ ਜਲਦੀ ਕਰ ਲਓ, ਉਹਨਾਂ ਨੇ ਜ਼ਮੀਨ ਤੇ ਕਬਜ਼ਾ ਕਰ ਲੈਣਾ ਜੇ। ਓਏ ਆ ਛੋਟਾ ਮੋਟਾ ਕੰਮ ਤਾਂ ਮੇਰਾ ਸ਼ੇਰ ਪੁੱਤ ਜੀਤਾ ਹੀ ਕਰ ਲੂਗਾ। ਜੀਤ ਕੱਲਾ ਕੀ ਕਰ ਲੂ, 10-12 ਜਣੇ ਨੇ। ਓਏ ਫੈਂਟਣ ਲੱਗਿਆ ਜੱਟ ਬੰਦੇ ਨਹੀਂ ਗਿਣਦਾ, ਬਸ ਫੈਂਟਦਾ। ਜੀਤੇ ਨੂੰ ਕਹਿ ਉੱਥੇ ਪਹੁੰਚੇ, ਮੈਂ ਇਹ ਕੰਮ ਨਿਪਟਾ ਕੇ ਆਇਆ। ਵੈਸੇ ਜੀਤਾ ਹੈ ਕਿੱਥੇ?
ਪੈਰੀਆਂ ਨੇ ਫਿਲਹਾਲ ਤੇ ਇਹਨਾਂ ਨੂੰ ਪੈਰੀਆਂ ਜੀ ਹੈ ਕੀ ਜ਼ਮਾਨਾ ਆ ਗਿਆ ਕਦੇ ਖੁਦ ਲੜਾਈਆਂ ਲੜਦੇ ਹੁੰਦੇ ਸੀ ਹੁਣ ਲੜਾਈ ਦੇਖਣ ਤੋਂ ਵੀ ਗਏ ਘਬਰਾਓ ਨਾ ਪਾਪਾ ਟਾਈਮ ਸਦਾ ਇੱਕੋ ਜਿਹਾ ਨਹੀਂ ਰਹਿੰਦਾ ਹਾਂ ਮੈਂ ਤਾਂ ਕਹਿੰਦਾ ਡੈਡ ਜੀ ਹੁਣੀ ਨਿਕਲ ਲਈਏ ਇੱਕਦਮ ਤੁਹਾਡੇ ਤੋਂ ਭੱਜਿਆ ਵੀ ਨਹੀਂ ਜਾਣਾ ਸਾਰੇ ਭੈਣੀ ਔਲਾਦ ਜਦੋਂ ਦੀ ਜੰਮੀ ਆ ਬਾਪ ਨੂੰ ਗਰਾਬੇ ਦਿੰਦੀ ਆਈ ਐ ਮੈਂ ਦੇਖ ਲੂਗਾ ਕੱਲੇ ਕੱਲੇ ਨੂੰ ਕਹੋ ਸੁਣ ਲੂਗਾ ਕੱਲੇ ਕੱਲੇ ਨੂੰ ਥੱਪੜ ਕਰੂਗਾ ਸਾਰੇ ਦੇ ਘੰਟੇ ਦਾ ਬੋਲੀ ਜਾਂਦਾ ਚੁੱਪ ਕਰ टायर ने भी हुणे फटना सी गोली फुटी है हैं जगतार सिंह चरण सिंह थोड़े दोहां दी दुश्मनी करके पिंड दे विच पुलिस दी इक पक्की चौकी बनानी पैगी थानेदारा एक म्यान दे विच दो तलवारां नहीं रह सकदियां क्यों नहीं रह सकदियां जे म्यान ही थोड़ी वड्डी हो जाए की मतलब है थानेदारा ओए दिल वड्डे करो रोज रोज ये बंदूकां चो धुएं कड्डन नालों चंगा एक वारी बैठ के दिलां दे गुबार कड्ड ही लो थानेदार साहब ए गल तुसी सियाणे ते पढ़े लिखे अफसरां वाली कीती है इस राह ते मैनू भी अगे हनेरा ही दिसदा है अगे जिम्मे जगतार सिंह दी मर्जी ओए खसमा नाले प्यार पाउण दी गल करदा नाले मुंह फेरी खड़ा है ओए मेरे वाल देख के ता गल कर अपने वालों ता मैं तेरे वाली देख के गल कर रहा रस्सी जल गई पर बल नहीं गया भाई आपस च बह के विचार कर लो नहीं ता ऐसी तारा लगा के अंदर तुन्नांगा ना के थोड़े न्याणियां दे विआह भी तिहाड़ जेल च ही होणगे ਦੁਸ਼ਮਣ 15 ਮਿੰਟ ਚ ਹੀ ਘੁੜਮੋ ਘੁੜਦੇ ਹੋ ਗਏ ਚਰਨ ਸਿੰਘ ਦੀ ਧੀ ਰੂਪ ਦਾ ਵਿਆਹ ਮੇਰੇ ਪੁੱਤ ਜੀਤੇ ਨਾਲ ਹੋਏਗਾ ਕੀ ਕੀ ਤੇ ਜਿਸ ਦਿਨ ਮੈਂ ਦਾਦਾ ਬਣੂਗਾ ਉਸੇ ਦਿਨ ਮੈਂ ਨਾਨਾ ਬਣੂਗਾ ਨਹੀਂ ਇਹ ਨਹੀਂ ਹੋ ਸਕਦਾ ਮੈਂ ਤਾਂ ਤੁਹਾਨੂੰ ਸਮਝੌਤਾ ਕਰਨ ਨੂੰ ਕਿਹਾ ਸੀ ਰਿਸ਼ਤਾ ਕਰਨ ਨੂੰ ਨਹੀਂ ਪਰ ਰਿਸ਼ਤਾ ਤਾਂ ਹੁਣ ਹੋ ਗਿਆ ਥਾਣੇਦਾਰ ਸਾਹਿਬ ਹਾਂ ਰਿਸ਼ਤਾ ਤਾਂ ਹੁਣ ਹੋ ਹੀ ਗਿਆ ਕਿੰਨੀ ਵਧੀਆ ਗੱਲ ਹੈ ਇਸੇ ਬਹਾਨੇ ਪਿੰਡ 'ਚ ਤੁਹਾਡੀ ਚੌਕੀ ਚੱਕੀ ਜਾਊਗੀ ਪਰ ਇਹ ਗੱਲ ਤੂੰ ਥਾਣੇਦਾਰ ਸਾਹਿਬ ਕੋਲੋਂ ਨਜ਼ਰਾਂ ਚੁਰਾ ਕੇ ਕਿਉਂ ਕਰ ਰਹੇ ਆਪਾਂ ਕੋਈ ਚੋਰੀ ਥੋੜੀ ਕੀਤੀ ਹੈ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਹਾਂ ਠੀਕ ਹੈ ਨਾ ਤੂੰ ਪਰ ਤੂੰ ਵੀ ਇੱਕ ਗੱਲ ਯਾਦ ਰੱਖੀ ਜੇ ਤੂੰ ਇਸ ਰਿਸ਼ਤੇ ਤੋਂ ਮੁੱਕ ਰਿਹਾ ਮੇਰੇ ਇੱਜ਼ਤ ਦਾ ਮਜ਼ਾਕ ਉਡਾਇਆ ਤਾਂ ਇਸ ਪਿੰਡ ਦੀ ਧਰਤੀ ਪੁੱਟਿਆ ਪਾਣੀ ਨਹੀਂ ਖੂਨ ਲਿਖ ਲਗਾ ਓਏ ਪਰ ਇਹ ਗੱਲ ਤੂੰ ਮੇਰੇ ਨਾਲ ਕਰ ਚਰਨ ਸਿਆ ਇਸ ਗੱਲ ਦਾ ਥਾਣੇਦਾਰ ਸਾਹਿਬ ਨਾਲ ਕੀ ਲੈਣਾ ਦੇਣਾ ਨਹੀਂ ਜੀ ਉਹ ਕਹਿੰਦੇ ਆ ਨਾ ਕਹਿਣਾ ਧੀ ਨੂੰ ਸੁਣਾਉਣਾ ਨੂੰ ਨੂੰ ਪਰ ਸਾਡੀ ਤਾਂ ਹੁਣ ਧੀ ਵੀ ਰੂਪ ਹੈ ਤੇ ਨੌ ਵੀ ਰੂਪ ਹੀ ਹੈ ਚੰਗਾ ਕਰਵਾਤਾ ਲੈ ਰੂਪ ਮੈਂ ਤਾਂ ਡਰ ਹੀ ਗਿਆ ਸੀਗਾ ਕਿ ਤੈਨੂੰ ਬੁਰਾ ਲੱਗਿਆ ਹੋਣਾ ਕੀ ਲੋੜ ਸੀ ਉਹਨੇ ਦੀਆਂ ਜੱਫੀਆਂ ਪਵਾਉਣ ਦੀ ਤੇ ਹੋਰ ਆਪਣੇ ਸਹੁਰੇ ਦੇ ਮੈਂ ਕੇਸ ਪਵਾ ਦਿੰਦਾ ਮੈਂ ਤੇ ਉਹਨਾਂ ਨੂੰ ਦੁਸ਼ਮਣੀ ਖਤਮ ਕਰਨ ਨੂੰ ਕਿਹਾ ਸੀ ਨਾ ਕਿ ਕੁੜਮਾਚਾਰੀ ਸ਼ੁਰੂ ਕਰਨ ਨੂੰ ਪੇਪਰ ਤੋਂ ਥਾਣੇਦਾਰ ਦੇ ਦਿੱਤੇ ਤੇ ਬੜੇ ਜੱਜ ਫਿਰਦਾ 751 ਚ ਦੋਨੇ ਧਿਰਾਂ ਅੰਦਰ ਹੋਣੀਆਂ ਸੀ ਜਗਤਾਰ ਸਿੰਘ ਦੇ ਤਲਿੱਤਰ ਫੇਰ ਵੀ ਦਿੰਦਾ ਆਪਣੇ ਸਹੁਰੇ ਨੂੰ ਫੈਂਟ ਦਾ ਚੰਗਾ ਲੱਗਣਾ ਸੀ ਕੱਲ ਨੂੰ ਤੇਰੇ ਮੇਰੇ ਵਿਆਹ ਤੋਂ ਮੁੱਕਰ ਜਾਂਦੇ ਫੇਰ ਹੁਣ ਬੜਾ ਮੁੰਦਰੀ ਪਾ ਕੇ ਭੇਜਿਆ ਨਾ ਉਹਨਾਂ ਨੇ ਠੀਕ ਹੈ ਖੋਲਣ ਦੇ ਮੇਰਾ ਵਿਆਹ ਉੱਥੇ ਮੈਂ ਵੀ ਆਪਣੇ ਕਾਕੇ ਨੂੰ ਕਿਹਾ ਕਰਨਾ ਪੁੱਤ ਸਤਿ ਸ਼੍ਰੀ ਅਕਾਲ ਕਰ ਤੇਰਾ ਕਨਵਰਟਿਡ ਮਾਮਾ ਹੈ ਉਹ ਸ਼ੁਭ ਸ਼ੁਭ ਬੋਲ ਹਲੇ ਗੱਲ ਹੀ ਹੋਈ ਹੈ ਕਿਹੜਾ ਛੁਹਾਰਾ ਲੱਗ ਗਿਆ ਜਾਂ ਫੇਰੇ ਹੋ ਗਏ ਨੇ ਹਾਏ ਹਾਏ ਕਿੱਡੀ ਕਾਲੀ ਪਈ ਹੈ ਤੈਨੂੰ ਕਾਕੇ ਦੀ ਲੱਭ ਲੈਣੇ ਆ ਕੋਈ ਨਾ ਕੋਈ ਹੱਲ ਸਬਰ ਰੱਖ ਜੇ ਤੂੰ ਕੋਈ ਹੱਲ ਨਾ ਲੱਭਿਆ ਨਾ ਮੈਂ ਵੀ ਜਾਣ ਕੇ ਆਪਣੀ ਡੋਲੀ ਨਾ ਤੇਰੇ ਠਾਣੇ ਅੱਗੋਂ ਦੀ ਕੱਢੂੰਗੀ ਨਹੀਂ ਰੂਹ ਇਹ ਨਹੀਂ ਹੋ ਸਕਦਾ ਇਸ ਤੋਂ ਪਹਿਲਾਂ ਕਿ ਤੇਰੀ ਡੋਲੀ ਮੇਰੇ ਥਾਣੇ ਅੱਗੋਂ ਲੰਘੇ ਮੈਂ ਆਪਣੀ ਬਦਲੀ ਕਰਾ ਲਵਾਂ ਉਹ ਜੱਟਾਂ ਦੇ ਵਲੋਂ ਦੇ ਬੱਕਰੇ ਉਹ ਤੇ ਜੱਟਾਂ ਕਿੱਥੇ ਚੱਲੇ ਘਰ ਛੱਡ ਕੇ ਸ਼ਹਿਰ ਚੱਲੇ ਕਿਉਂ
प्यो की मर्जी नाल रिश्ता करन तो चंगा मैं शहर च जाके बूट पालशा करके रोटी खा लूंगा। मैं प्यो सारी जिंदगी रोटियां खवांदा मर गया, ओदे बूट तां कदे पालिश कीते नहीं, नाले मैं चरण सिंह नूं की जवाब दऊं किथे हो। कह दियो इत्थे दारू पीपी के किन्नी देर सेट हुंदा रहू, शहर गया कम कर सेट करन दे लई। हां अगला कहू इत्थे कम कर ला, इत्थे मौ लड़दे तेरे। एनू कम कहने हो तुसी? ओ लोग खून पसीने दी कमाई खांदे आ ते असी खून बहाउण दी ते हड्डियां तोड़न दी। लोग हड्डियां चप जांदे ने, तेरे कोलों हड्डियां तोड़न दी कमाई नहीं खांदे जांदी, ओत्थे जाके रहेगा किथे? बल्ली मामा मर गया। कदों? ओ मैं कह रहा भी बल्ली मामा मर गया, ओदे कोले जाके रहूंगा मैं। ओ मेरा साला ड्रामेबाज है, ओदी अपनी जिंदगी दा थाली भंड भंड निकल गई। मैं तेनू तहसीलदार ला दू। हाँ तुसी तां बड़ा मैनू एसएचओ लवाता भी जिहड़ा मैं छुट्टियां लेके चलिया वा। इत्थे तां साला सड़क ते भी पैदल तुरना हुंदा ना, सिर ते हेलमेट पाउणा पैंदा, पता नहीं साली किहड़े पासे आके सर च डांग वज्जणी आ। गल सुण, जे तू साले नौटंकी कोल गया ना ते मेरे तो बुरा कोई नहीं होगा, साले ने अपने तां अद्धी उम्र वाली आर्केस्ट्रा डांसर नाल ब्याह कराया होया। हां तां इस गल दा साड़ा बापू नू लप्पड़ मारू साले दे खिच के, दफा हो जाए तो। जद चार दिन पैसे मुक गए ना, इत्थे बूथी लटकाई आए ना मेरे कोल। चलिया चलिया मैं, नाले कह दियो चरण सिंह दी कुड़ी नू इस तो पहला मैनू उड़ीकदी दी उम्र निकल जाए, आवे निकल जाए किसी नाल। मैं निकलन लग्या बल्ली मामे ली, इन्ने सालों बाद मैनू देख के बल्ली मामा किन्ना खुश। निकल जाए इत्थों सूरजा पुत्रा, अपनी मनहूस शक्ल ले विखाई मैनू। इस तरह स्ट्रेंथ नाल बोली दे बेटा। ओ राइटर तां सिर्फ लिख दिंदा है, ओ जरूर तां एक्टर पाउंदा है। चलो बच्चे 15 मिनट का ब्रेक ले लो, मैं अपने भाण जी नूं मिलना। मामा जी जुत्ती मारा जी। हाँ कुछ रह कुछ रह। ओए तेरे प्यो ने रस्सा किवें खोलता अज? ओ किथे खोलदा जी रस्सा? हाँ अज तां मैं रस्सा तड़ा के भज्जा आ भी। चल चंगा होया, थोड़े इलाके दी पुलिस नूं थोड़ा जिहा आराम तां मिलू। सही गल है जी, उत्थे तां रोटी खाण तों लैके जी टॉयलेट जाण तक डैडी दी मर्जी चलदी आ। आ हुण देख लो, मैनूं कहिंदे तेरा विआह वी मेरी मर्जी नाल होऊगा। दस ਸਾਡੀ ਭੈਣ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਾ ਲੈਂਦੀ ਤਾਂ ਨੌਬਤ ਨਹੀਂ ਸੀ ਆਉਣੀ। ਕਿੱਦਾਂ ਦੀ ਗੱਲ ਕਰਦੇ ਹੋ ਮਾਮਾ ਜੀ, ਫਿਰ ਤਾਂ ਮੈਂ ਵੀ ਨਹੀਂ ਸੀ ਆਉਣਾ। ਉਹ ਚੱਲ ਜੋ ਹੋ ਗਿਆ ਸੋ ਹੋ ਗਿਆ, ਪਰ ਇਹ ਗਲਤ ਹੈ ਯਾਰ। ਤੇਰਾ ਪਿਓ ਤੇਰੀ ਮਰਜ਼ੀ ਤੋਂ ਬਿਨਾਂ ਤੇਰਾ ਵਿਆਹ ਕਿਵੇਂ ਕਰ ਸਕਦਾ ਹੈ? ਸਾਲਾ ਵਿਆਹ ਤਾਂ ਇਹੋ ਜਿਹੀ ਚੀਜ਼ ਹੈ ਜਿਹੜਾ ਬੰਦਾ ਆਪਣੀ ਮਰਜ਼ੀ ਨਾਲ ਕਰੇ ਤਾਂ ਹੀ ਮਜ਼ਾ ਆਉਂਦਾ ਹੈ। ਸਹੀ ਗੱਲ ਹੈ ਜੀ, ਨਹੀਂ ਤਾਂ ਸਾਲੇ ਲੋਕ ਹੀ ਮਜ਼ਾ ਲੈਂਦੇ ਆ ਤੁਹਾਡੇ ਕੁੱਤਕੜੇ ਦਾ। ਬੰਦ ਕਰ, ਮਾਮੀ ਆ ਰਹੀ ਹੈ ਤੇਰੀ। ਅੱਛਾ ਜੀ, ਹਾਂਜੀ ਚੱਲ ਮੱਥਾ ਟੇਕ ਮਾਮੀ ਨੂੰ। लिखी गुजारांगे रात के अल्लाह करे दिन ना चढ़े। भाई मामा जी यकीन मन्नियो, रल के गुजारांगे रात वाले रिकॉर्ड दे उत्ते जदों मामी ठुमके लाउंदी आ ना, मुंडे तां साले लिट लिट जांदे आ। भाई उन्ना तां लाड़े नूं शगन नहीं कट्ठा हुंदा जिन्ना मामी नूं चढ़ावा चढ़ जांदा। मैं आपदी रेडो दी घड़ी वारती सी तुहाडे तों। बारी थोड़ा सी ओ, हुण मामा जी सामने तां बारी हो कहना वा। पर ओ लैन तुसी हुशियारपुर वापस नहीं तां आ गए सी? ओ तां जी रात नूं पीती खाधी च वारी गए, जदों सवेरे होश आया पता लग्गिया भी 1.5 लाख दी आ तां लैण आ गए। चलो छड्डो जी घड़ी नूं, ਇਹ ਭਾਣਜਾ ਜੀ ਆਪਣਾ ਆਪਣੇ ਕੋਲ ਹੀ ਰਹੂ ਹੁਣ। ਓਏ ਪਤੰਦਰਾ ਮੱਥਾ ਤਾਂ ਟੇਕ ਲੈ ਮਾਮੀ ਨੂੰ, ਉਮਰ ਦੀ ਛੋਟੀ ਹੈ, ਰਿਸ਼ਤੇ ਦੀ ਰਿਸਪੈਕਟ ਰਹਿੰਦੀ ਹੈ। ਚੱਲ ਝੁੱਕ ਥੱਲੇ। ਹਾਂਜੀ ਚੱਲ ਹੁਣ ਦੱਸ ਕਰੇਗਾ ਕੀ? ਕੁਛ ਵੀ ਕਰ ਲਾਂਗੇ ਮਾਮਾ ਜੀ, ਭੰਡਗਿਰੀ ਨੂੰ ਛੱਡ ਕੇ ਜੀ। ਆ ਗਿਆ ਨਾ ਆਪਣੇ ਪਿਓ ਵਾਲੀਆਂ ਹਰਕਤਾਂ ਤੇ? ਨਹੀਂ ਨਹੀਂ ਜੀ, ਕੰਮ ਤਾਂ ਬਹੁਤ ਵਧੀਆ ਜੀ, ਪਰ ਔਖਾ ਮਾਮਾ ਜੀ, ਹੁਣ ਸਾਰੇ ਬੰਦੇ ਤੁਹਾਡੇ ਵਰਗੇ ਟੈਲੈਂਟਡ ਸੋਨਾ ਹੁੰਦੇ ਆ ਜੀ। ਉਹ ਤਾਂ ਹੈ। ਚੱਲ ਠੀਕ ਹੈ, ਮੈਂ ਕਰੂੰ ਕੋਈ ਜੁਗਾੜ। ਮੇਰਾ ਇੱਕ ਦੋਸਤ ਹੈ ਸੰਦੀਪ, ਉਹਨੂੰ ਕਹੂੰਗਾ, ਉਹ ਕਿਤੇ ਨਾ ਕਿਤੇ ਤੈਨੂੰ ਫਿੱਟ ਜ਼ਰੂਰ ਕਰੂਗਾ। ਠੀਕ ਹੈ ਜੀ, ਉਹ ਹੀ ਕਰਦਾ। ਉਹ ਫਿਲਹਾਲ ਤਾਂ ਦੋ ਦੋ ਪ੍ਰੋਜੈਕਟ ਸੰਭਾਲ ਰਿਹਾ। ਦੋ ਦੋ ਪ੍ਰੋਜੈਕਟ? ਮੈਂ ਉੱਜੜ ਗਈ, ਉੱਜੜ ਗਈ ਤੇ ਤੁਹਾਡੇ ਦੋਵਾਂ ਚ ਮੈਂ ਉੱਧੜ ਗਿਆ। ਮੇਰੀ ਵੀ ਗੱਲ ਸੁਣੋ ਯਾਰ ਜਸਮੀਤ, ਅਨੂ ਮੈਂ ਸੋਚਾਂ ਇਹੋ ਜੀ ਕਿਹੜੀ ਨੌਕਰੀ ਹੈ, ਸੋਮਵਾਰ ਤੋਂ ਵੀਰਵਾਰ ਬੰਦੇ ਦੀ ਸ਼ਕਲ ਹੀ ਨਹੀਂ ਦਿਸਦੀ। ਮੈਂ ਵੀ ਸੋਚਾਂ ਇਹ ਕਿਹੜੀ ਨੌਕਰੀ ਹੈ, ਬੰਦਾ ਸ਼ੁੱਕਰਵਾਰ ਸ਼ਨੀਵਾਰ ਛੁਮੰਤਰ ਹੀ ਹੋਇਆ ਰਹਿੰਦਾ। ਤੁਸੀਂ ਘਰ ਚਲੋ, ਤੁਹਾਨੂੰ ਮੈਂ ਦੱਸਦੀ, ਘਰ ਚਲੋ। ਚਲੋ ਕੋਟ ਵਾਂਗੂ ਨਾ ਮੇਰੇ ਵੀ ਦੋ ਟੁਕੜੇ ਕਰ ਲਓ ਤੇ ਘਰ ਲੈ ਜਾਓ ਆਪਣੇ, ਤੁਸੀਂ ਤਾਂ ਤਾਂ ਕਰਕੇ ਮੈਨੂੰ ਜਿੱਦਾਂ ਇਹ ਕੋਟ ਵੀ ਦੋ ਟੁਕੜੇ ਹੋਇਆ, ਇੱਕ ਬੰਦੇ ਨੂੰ ਨਹੀਂ ਟੱਕ ਸਕਦਾ। ਮੈਂ ਸਿੰਗਲ ਪੀਸ ਨੇ ਦੋ ਘਰ ਟਕੇ ਹੋਏ ਥੋੜੇ, ਕਿੰਨੇ ਕਮੀ ਰਹਿ ਗਈ ਸੀ ਮੇਰੇ ਵਿਆਹ ਕਿ ਤੁਸੀਂ ਦੂਜਾ ਵਿਆਹ ਕਰਾ ਲਿਆ। ਚਾਟ ਪਾਪੜੀ ਦੀ ਕਮੀ ਰਹਿ ਗਈ ਸੀ, ਉਹ ਥੁੜ ਗਈ ਸੀਗੀ। ਮੇਰਾ ਮਾਮਾ ਅੱਜ ਤੱਕ ਸਾਡੇ ਨਾਲ ਰੁੱਸਿਆ ਹੋਇਆ ਵੀ ਮੈਨੂੰ ਤਾਂ ਹੀ ਪੱਲੇ ਨਹੀਂ ਮਿਲੇ ਵਿਆਹ। ਦੱਸੋ 300 ਕਹਿ ਕੇ 800 ਲੋਕਾਂ ਦੀ ਬਰਾਤ ਲੈ ਕੇ ਆਓਗੇ ਤਾਂ ਸਮਾਨ ਤਾਂ ਘਟੂਗਾ ਹੀ। ਕੀ ਕਰੀਏ, ਸਾਡੀ ਰਿਸ਼ਤੇਦਾਰੀ ਬਹੁਤ ਜ਼ਿਆਦਾ, ਤੇਰੇ ਵਿਆਹ ਸਾਰੇ ਪੂਰੇ ਨਹੀਂ ਆਏ, ਰਿਸ਼ਤੇਦਾਰੀ ਭੁਗਤਾਨ ਵਾਸਤੇ ਦੂਜਾ ਵਿਆਹ ਕਰਨਾ ਪਿਆ। ਤੁਸੀਂ ਇਹ ਗੱਲ ਮੇਰੇ ਤੋਂ ਕਿਉਂ ਲੁਕਾਏਗੀ? ਤੁਸੀਂ ਇੱਕ ਹੋਰ ਵਿਆਹ ਕੀਤਾ ਹੋਇਆ ਹੈ। ਤੂੰ ਆਪ ਦੱਸ, ਇਹ ਗੱਲ ਭਲਾ ਦੱਸਣ ਵਾਲੀ ਹੁੰਦੀ ਹੈ? ਅੱਜ ਮੈਂ ਕੁਝ ਕਹਾਂਗੀ, ਮਰਾਂਗੀ, ਅੱਜ ਮੈਂ
ਪਿਆ ਤੇ ਮੈਂ ਪਿਆ ਯਾਰ ਮੇਰੀ ਤਾਂ ਉਹ ਹਾਲਤ ਹੋਈ ਪਈ ਜਿੱਦਾਂ ਸਰਕਾਰੀ ਮੁਲਾਜ਼ਮ ਨੇ ਨਾਲ ਦੁਕਾਨ ਪਾਈ ਹੁੰਦੀ ਹੈ ਨਾ ਨੌਕਰੀ ਚੰਗੀ ਤਰ੍ਹਾਂ ਕੀਤੀ ਜਾਂਦੀ ਨਾ ਦੁਕਾਨ ਚੱਲਦੀ ਪਰ ਅੱਜ ਫੈਸਲਾ ਹੋ ਕੇ ਰਹੂਗਾ ਕਿ ਇਹ ਤੁਹਾਡੀ ਕੌਣ ਹੈ ਤੇ ਮੈਂ ਕੌਣ ਆ ਲੈ ਫਿਰ ਸੁਣ ਤੂੰ ਹੈਗੀ ਹੈ ਸਰਕਾਰੀ ਨੌਕਰੀ ਜਿਹੜੀ ਮੈਨੂੰ ਮਿਲੀ ਸੀ ਤੇ ਮੇਰੀ ਦੁਕਾਨ ਹੈ ਜਿਹੜੀ ਮੈਂ ਖੁਦ ਪਾਈ लगाओ भला कि बारे पूछ लगा सी मैं भला असी कि अनुमान लगाई है मैं पूछना सी अपनी काम वाली नहीं आई काम वाली ना थानू की काम है मैं उन्होंने कहा सी मैनू 8 बजे उठा दें मैंने लगता लेट हो गया मैं ओ जीजा जी ओ तो आप 10 बजे आती है थोनू 8 बजे कि मैं उठा दू हो राती घट पीके तो नहीं सुते यार तेनू किन्नी बारी क्या साडी मियां बीवी दी दाल च अपनी कच्ची ना मारिया कर फिर इससे दखल करके साडी दाल नू आज तक तड़का नहीं लगा वरना तेनू इस घर च मामा जी हुंदी होनी सी उन्नू मैं पहलो बोंद लिया ना होर दिमाग ना खराब करे ये जेड़ा तुसी सोमवार तो वीरवार टूर करदे हो ना ये ओदा असर है प्लीज अज ना जा इस हफ्ते छुट्टी ले लो जिन्ना बर्डन है ना मेरे ते काम दा मैं सिर्फ फा ले सकदा छुट्टी नहीं ले सकदा उठ के पानी गर्म कर मैं नहा के जाना इन्नी गर्मी च गर्म पानी बौंदले के पियो ठीक ता हो आहो गर्म पानी मेरे टॉन्सिल्स होया मैं गरारे करके जाना नहाना ठंडे पानी नाल ही है गल सुन इन्हें होर ते किते जाना नहीं हुंदा इन्नू स्कूल ही दाखिल करा दे दोबारा लोकां कतूरे रखे हुंदे असीं सूर रखे है तेरे जीजा जी मैनू ढिले लगदे दीदी तैनू ढिले लगदे मैनू हिले लगदे है चंगी भली है जी ठीक ठाक भाभी जी का की हाल है ओ भी ठीक ठाक भाभी जी तुसी सवेर सवेरे किधर तैयारी कर ली जी व्याह दा फंक्शन लाउन जाना मैं तो बथेरा समझाना भाई नाटकां च इन्ना नाच चलदा है मेरा 6 महीने च एक बारी तां अखबार च फोटो छपदी छपदी है रहन देना शादी दे फंक्शनां नू हां जी थोड़ा तां सिर्फ नाई चलदा है घर तां ऑर्केस्ट्रा नाल ही चलदा है ना वैसे भाभी जी काम ते तुहाडे वाला भी औखा ही है शराबी एक बारी दंदा जी नोट फसा के पतंदर छड़दे ते नहीं होने छेती दंदा नाल ही खिचना पैंदा हुण हां जी सितारे वाला कगरा पाता जी टैची च ओ जलेबी बाई वाली सीडी भी पा दी शीला ते जवान दी भी पा दूं ओ काका हां जी अंदर टेबल ते कार दी चाबी पे चक लिया अच्छा सुक गई हां जी आ की काम कीता तुसी काम तुहाडा एक नहीं चलदा नौकर तुसी दो दो रखे ने ए मुंडा नवा रखे हुण पान जाए मेरा पान जा कादा हुई है जीजा साडा बदमाश ये अपने प्यो दा भी प्यो है लोकां दी हड्डियां तोड़न तो सिवाय डक्का नहीं तोड़दा वेला हां जी तेरी मौज है काका है तीन दिन इधर चार दिन उधर तुसी ले लो हो जी मौज एक ब्याह करा के बंदा दो पैरां ते भज्जिया फिरदा ते दो ब्याह करा के ते फिर हाथ भी थल्ले लाउणे पैंदे आ आ पूछ ही नहीं उगदी बंदे दे हालत कुत्ते वाली हो जांदी बंदे दी मामा जी हां जी चाबी जिन्हें मेनू काम दवाना जी ओ यार कादा हुई है फुकरा है दो दो जनानियां रखी फिरदा है हां जी फुकरा हां जी आ गए जी नहीं राह च ही हैं जी वैसे इना तेल कि मेरी पुड़पड़ियां चसिया करे ना तरावट आ जाए सिर च मेरे मेरी मां ने दसिया सी कि बंदा जो कमाइयां करके घर बड़े ना तब तेल चोगे घर वाली दा वीर जी वीर जी वीर जी वीर जी वीर जी वीर जी
ਵੇਖਾਂ ਜਿੱਦਾਂ 에ਅਰਪੋਰਟ ਤੇ ਲੈਣ ਆਈ ਹੁੰਦੀ ਮੈਨੂੰ ਇੱਥੇ ਰਹਿਣਾ ਮੈਂ ਭਰਾ ਪਾਵੇਂ ਦਹੀਂ ਲੈਣ ਗਿਆ ਹੋਇਆ 20 ਮਿੰਟਾਂ ਬਾਅਦ ਮੁੜ ਆਵੇ ਪੈਣਾ ਨੂੰ ਤੇ ਚਾ ਚੜਦਾ ਹੈ ਨਾ ਹਾਏ ਹਾਏ ਕੁੜੀ ਨਾਲ ਪਿਆਰ ਨਾ ਤਾਂ ਬੋਲੋ ਅੱਛਾ ਹੁਣ ਪੁਰਾਣੀਆਂ ਫਿਲਮਾਂ ਵਾਂਗੂ ਸ਼ੁਰੂ ਹੋ ਜਾਵਾਂ ਮੈਂ ਵਾ ਵਾ ਤਿੰਨਾਂ ਦਿਨਾਂ ਵਿੱਚ ਕਿੰਨੀ ਜਵਾਨ ਹੋ ਗਈ ਹੈ ਮੇਰੀ ਲਾੜੋ ਭੈਣ ਕਿੰਨੀ ਸੋਹਣੀ ਨਿਕਲੀ ਆ ਮਰਜਾਨੀ ਓਹੋ ਗੱਲਾਂ ਛੱਡੋ ਅੰਦਰ ਭਾਵਲਪੁਰੀਆ ਜੁਲਰ ਆਇਆ ਦੁਕਾਨ ਦਾ ਕਰਾਇਆ ਦੇਣ ਮੇਰ ਸਿੰਘ ਜੀ ਅੱਗੇ ਅਰਜ਼ ਕੀਤਾ ਹੈ ਕਿ ਫੁੱਲਾਂ ਦੀ ਮਹਿਕ ਤੇ ਗੁਲਾਬਾਂ ਦੀ ਖੁਸ਼ਬੂ ਗੁਲਾਬ ਦੇ ਫੁੱਲ ਨਹੀਂ ਹੁੰਦੇ ਨਾਲੇ ਮਹਿਕ ਤੇ ਖੁਸ਼ਬੂ ਮੇਰ ਸਿੰਘ ਜੀ ਪਹਿਲਾਂ ਪੂਰਾ ਸੁਣ ਲਿਆ ਕਰੋ ਠੀਕ ਹੈ ਸੁਣਾਓ ਫੁੱਲਾਂ ਦੀ ਮਹਿਕ ਤੇ ਗੁਲਾਬਾਂ ਦੀ ਖੁਸ਼ਬੂ ਬਾਬਾ ਦੋਵੇਂ ਇੱਕੋ ਹੀ ਨੇ ਮੈਂ ਕਿੱਥੇ ਕਿਹਾ ਦੋ ਅੱਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਡੈਡੀ ਸਤਿ ਸ਼੍ਰੀ ਅਕਾਲ ਜੀ ਜਿਉਂਦੇ ਰਹੋ ਬੇਟਾ ਕਦੋਂ ਆਏ ਬਸ 8 ਕੁ ਕਵਿਤਾਵਾਂ ਤਾਂ ਹੋ ਹੀ ਗਈਆਂ ਮੇਰੇ ਆਏ ਨੂੰ ਤੁਸੀਂ ਡਾਕਟਰ ਆਲੇ ਗਏ ਅੱਜ ਦਵਾਈ ਲੈਣ ਪੁੱਤਰ ਜੀ ਡਾਕਟਰ ਕਹਿੰਦਾ ਮੈਂ ਦਵਾਈ ਘਰੇ ਪਹੁੰਚਾ ਦਿਆ ਕਰਾਂਗਾ ਤੁਸੀਂ ਆਉਣ ਦੀ ਖੇਚਲ ਨਾ ਕਰਿਆ ਕਰੋ ਕਵਿਤਾਵਾਂ ਦਾ ਘੱਟ ਸ਼ਕੀਨ ਹੋਣਾ ਹੈ ਡਾਕਟਰ ਖੈਰ ਮੈਂ ਸੋਚਿਆ ਹੁਣ ਟਾਈਮ ਹੋ ਗਿਆ ਬਈ ਸਾਲ ਭਰ ਦਾ ਇਕੱਠਾ ਕਿਰਾਇਆ ਦੇ ਦਈਏ ਦਿਮਾਗ ਤੋਂ ਬੋਝ ਉਤਰ ਜਾਂਦਾ 50 ਰੁਪਏ ਮਹੀਨੇ ਦੇ ਹਿਸਾਬ ਨਾਲ ਪੂਰੇ ਇਹ ਬਣਦੇ ਆ ਤੁਹਾਡੇ 600 ਰੁਪਏ ਗਿਣ ਲਓ ਆ ਤੁਸੀਂ ਚੰਗਾ ਕੀਤਾ ਵੈਸੇ ਇਸ ਕੰਮ ਲਈ ਜਿਹੜਾ ਅਟੈਚੀ ਰੱਖ ਲਿਆ ਨਾ ਵਰਨਾ ਇੰਨੀ ਪੇਮੈਂਟ ਬੰਦਾ ਜੇਬ 'ਚ ਲੈ ਕੇ ਘੁੰਮੇ ਖਤਰਾ ਹੀ ਹੁੰਦਾ ਲੁੱਟ ਖੋ ਦਾ ਡਰ ਰਹਿੰਦਾ ਨਾ ਘਰੋਂ ਅੱਡੇ ਤੇ ਜਾਈਏ ਨਾ ਆਟੋ ਵਾਲਾ 100 ਰੁਪਇਆ ਲੈ ਲੈਂਦਾ ਉੱਥੋਂ ਤੱਕ ਦਾ ਤੇ ਤੁਸੀਂ 50 ਰੁਪਏ ਮਹੀਨੇ ਤੇ ਸਾਡੀ ਦੁਕਾਨ ਦਾ ਵੀ ਬੈਠੇ ਹੋ ਦੱਬੀ ਨਹੀਂ ਹੋਈ ਸਨ 1943 ਵਿੱਚ ਮੇਰੇ ਪਿਤਾ ਜੀ ਨੇ 10 ਰੁਪਏ ਮਹੀਨੇ ਤੇ ਲਈ ਸੀ ਉਹ ਦੁਕਾਨ ਤੁਹਾਡੇ ਬਜ਼ੁਰਗਾਂ ਤੋਂ ਕੀ ਹੁੰਦੇ ਆ 10 ਰੁਪਏ ਅਸੀਂ ਸਿੱਧਾ ਜੰਪ ਮਾਰ ਕੇ 50 ਰੁਪਏ ਕਰ ਦਿੱਤਾ ਮਹੀਨੇ ਦਾ ਕਮਾਈਆਂ ਕਿੱਥੇ ਰਹਿ ਗਈਆਂ ਅੱਜ ਕੱਲ ਕੀ ਡਰਾਮੇਬਾਜ਼ੀ ਹੈ ਵੈਸੇ ਹੈ 2000 ਰੁਪਇਆ ਮਹੀਨੇ ਦਾ ਉਹ ਗੋਲ ਗੱਪਿਆਂ ਵਾਲੇ ਕੋਲੋਂ ਲੈਨੇ ਹੋ ਤੁਸੀਂ ਜਿਹੜਾ ਸਾਡੀ ਦੁਕਾਨ ਦੇ ਬਾਹਰ ਖੜਾ ਕੀਤਾ ਹੋਇਆ ਨਾ ਨਾ ਦੋਨੇ ਨਹੀਂ ਦਿੰਦਾ ਜੀ ਸਾਨੂੰ ਹੀ ਪਤਾ ਕਿੱਦਾਂ ਗੋਲ ਗੱਪੇ ਖਾ ਖੂ ਕੇ ਮਸੀ ਪੈਸੇ ਪੂਰੇ ਕਰੀਦੇ ਆ ਹੱਥ ਜੋੜੇ ਤੁਹਾਡੇ ਅੱਗੇ ਕਿਰਾਇਆ ਵਧਾ ਦਿਓ ਅੱਗੇ ਖਰਚੇ ਬੜੇ ਨੇ ਕੁੜੀ ਦਾ ਵਿਆਹ ਵੀ ਕਰਨਾ ਸੀ ਦੇਖ ਲਓ ਜੀ ਹੁਣ ਕੁੜੀਆਂ ਦਾ ਵਿਆਹ ਵੀ ਕਿਰਾਏਦਾਰਾਂ ਦੇ ਸਿਰੋਂ ਹੀ ਕਰੋਗੇ ਸਤਿ ਸ੍ਰੀ ਅਕਾਲ ਜੀ ਪੈਸੇ ਨਾਲ ਨਹੀਂ ਰੱਜਦਾ ਇਹ ਟੱਬਰ ਲੁੱਟ ਕੇ ਖਾ ਲਿਆ ਸਾਨੂੰ ਤਾਂ ਸ਼ਰਮ ਕਰੋ ਸਾਲਾ ਕਮੀਨਾ ਕਮੀਨਾ ਤਾਂ ਹੈ ਪਰ ਕਵਿਤਾ ਦਾ ਪ੍ਰੇਮੀ ਹੈ ਇੱਕ ਨਵੀਂ ਕਵਿਤਾ ਹੈ ਬੇਟਾ ਯਾਰ ਸਾਹ ਤੇ ਲੈ ਲੈਂਦਾ ਮੈਂ ਤੇ ਪਾਣੀ ਵੀ ਨਹੀਂ ਪੀਤਾ ਅਜੇ ਮੇਰੇ ਸਿਰ 'ਚ ਪਾ ਦਿਓ ਕਵਿਤਾ ਮੁੰਡੇ ਨੂੰ ਦੱਸਿਆ ਜੀ ਜਿਹੜਾ ਰਿਸ਼ਤਾ ਆਪਾਂ ਅਖਬਾਰ 'ਚ ਪਸੰਦ ਕੀਤਾ ਕੀ ਗੱਲ ਮੇਰਾ ਹੁਣ ਤੀਜਾ ਵਿਆਹ ਕਰਨਾ ਜੇ ਤੀਜਾ ਨਹੀਂ ਮੈਂ ਕਿਹਾ ਸੁੱਖ ਨਾ ਰੱਬ ਨੇ ਆ ਦੋਵਾਂ ਚਿੱਟੀ ਇੱਕ ਦਿੱਤੀ ਤੋਈ ਮੈਨੂੰ ਅੱਗੇ ਫਿਟੇ ਮੂੰਹ ਤੇਰਾ ਓਏ ਕਮਲਿਆ ਆਪਣੀ ਪ੍ਰੀਤ ਲਈ ਹਾਏ ਹਾਏ ਕਿਹੜੀ ਸ਼ਰਮ ਆ ਗਈ ਯਾਰ ਮੈਂ ਕਹਿੰਦਾ ਜੇ ਰਿਸ਼ਤਾ ਠੀਕ ਹੈ ਨਾ ਫਿਰ ਝੱਟ ਮੰਗਣੀ ਤੇ ਪੱਟ ਵਿਆਹ ਵਾਲੀ ਗੱਲ ਕਰਿਓ ਬਿਲਕੁਲ ਓਏ ਹੱਥ ਜੋੜੇ ਤੁਹਾਡੇ ਅੱਗੇ ਡੈਡੀ ਜੀ ਜੇ ਗੱਲ ਬਣਦੀ ਹੋਈ ਤੇ ਤੁਸੀਂ ਆਪਣੀ ਆ ਸ਼ਾਇਰੀ ਤੇ ਕੰਟਰੋਲ ਰੱਖਿਓ ਨਾਬੇ ਵਾਲਿਆਂ ਨੇ ਵੀ ਡੈਡੀ ਦਾ ਫੋਨ ਚੁੱਕਣਾ ਬੰਦ ਕਰਤਾ ਸੀ ਅਨੂ ਉਹ ਮੁੰਡੇ ਦਾ ਨੰਬਰ ਤਾਂ ਦੱਸ ਪੁੱਤਰ ਸੁਣ ਜੀ ਮੈਂ ਨੰਬਰ ਦੇਣੀ ਹੈ ਤੁਸੀਂ ਜ਼ਰਾ ਫੋਨ ਮਾਰਿਓ ਹੁਣੇ ਮਾਰ ਦਿੰਨੇ ਆ ਕਿਹਦੇ ਮਾਰਨਾ ਫੋਨ ਓਏ ਹੋਏ ਓਹੋ ਨੰਬਰ ਲਗਾਉਣਾ ਬੋਲੋ ਨੰਬਰ 98 72 211 342 342 ਜਸਮੀਤ ਨਹੀਂ ਨਹੀਂ ਮੇਰੇ ਕਹਿੰਦਾ ਮਤਲਬ ਜਸਟ ਮੀਟ ਮਿਲ ਕੇ ਦੇਖਦੇ ਹਾਂ ਲੈਟਸ ਮੀਟ ਚ ਗੱਲ ਬਣਦੀ ਤਾਂ ਨੰਬਰ ਤੇ ਲੱਗੇ ਪਹਿਲਾਂ ਆਪਣਾ ਨੈਟਵਰਕ ਹੀ ਨਹੀਂ ਆ ਰਿਹਾ ਮੈਨੂੰ ਤਾਂ ਲੱਗਦਾ ਮੁਸ਼ਕਲ ਹੀ ਲੱਗਣਾ ਲੱਗ ਹੀ ਨਹੀਂ ਰਿਹਾ ਨਹੀਂ ਲੱਗ ਰਿਹਾ ਨੈਟਵਰਕ ਹੀ ਨਹੀਂ ਲੱਗ ਰਿਹਾ ਲਓ ਜੀ ਫੋਨ ਨਹੀਂ ਲੱਗ ਰਿਹਾ ਤੇ ਛੁਆਰਾ ਕਿੱਥੋਂ ਲੱਗਣਾ ਤੁਹਾਡਾ ਨਹੀਂ ਲੱਗ ਰਿਹਾ ਮੇਰਾ ਲੱਗ ਗਿਆ ਹੈਲੋ ਹੈਲੋ ਮੈਡੀ ਸਤਿ ਸ਼੍ਰੀ ਅਕਾਲ ਕੱਟਦੇ ਹੋਰ ਪਾਗਲ ਹੋ ਗਏ ਨੇ ਕਿਦਾਂ ਲਾ ਲਿਆ ਫੋਨ ਇਹ ਤਾਂ ਜਿਹੜੀ ਤੁਸੀਂ ਅਖਬਾਰ ਦੇ ਵਿੱਚ ਐਡ ਦਿੱਤੀ ਸੀ ਨਾ ਸਾਡੀ ਕੁੜੀ ਦਾ ਨਾਮ ਪ੍ਰੀਤ ਹੈ ਜੀ ਹਾਂਜੀ ਚੰਗਾ ਫਿਰ ਆਪਾਂ ਦੋਨੇ ਪਰਿਵਾਰ ਮਿਲ ਕੇ ਗੱਲ ਕਰਦੇ ਹਾਂ ਜੀ ਬਿਲਕੁਲ ਬਸ ਐਕਚੁਅਲੀ ਮੇਰੇ ਹਸਬੈਂਡ ਹੁਣੇ ਟੂਰ ਤੇ ਗਏ ਵੀਰਵਾਰ ਉਹ ਆ ਜਾਂਦੇ ਮੈਂ ਉਹਨਾਂ ਨਾਲ ਗੱਲ ਕਰ ਲੈਣੀ ਆ ਲਓ ਜੀ ਮੇਰੇ ਹਸਬੈਂਡ ਵੀ ਟੂਰ ਤੋਂ ਹੁਣੇ ਵਾਪਸ ਆਏ ਨੇ ਮੈਂ ਉਹਨਾਂ ਨਾਲ ਗੱਲ ਕਰ ਲੈਣੀ ਆ ਤੇ ਫਿਰ ਆਪਾਂ ਮਿਲਦੇ ਹਾਂ ਹਾਂਜੀ ਇਹਨੇ ਰਿਸ਼ਤਾ ਕਿੱਥੇ ਹੋਣ ਦੇਣਾ ਇਹਨੇ ਤੇ ਪਹਿਲੇ ਵੀ ਕੈਨਸਲ ਕਰਾ ਦੇਣੇ ਤੁਹਾਨੂੰ ਮੈਂ ਦੱਸਾਂ ਇਹਨੂੰ ਚੁੱਪ ਕਰਾ ਲਓ ਅਸੀਂ ਨਹੀਂ ਆਗੇ ਯਾਰ ਕਿਉਂ 14 ਰਾਣੀਆਂ ਬਣਦੀਆਂ ਜਨਾਨੀਆਂ ਤੁਹਾਨੂੰ ਮੈਂ ਦੱਸਾਂ ਓਕੇ ਮੈਨੂੰ ਸੁਣੋ ਗੱਲ ਇਹ ਰਿਸ਼ਤਾ ਹੋ ਜਾਣਾ ਮੈਨੂੰ ਮੈਨੂੰ ਵਾਈਬਸ ਆ ਰਹੀਆਂ ਰਿਸ਼ਤਾ ਹੋ ਜਾਣਾ ਮੁੰਡੇ ਦੀ ਗੱਲ ਤਾਂ ਸਿਆਣੀ ਹੈ ਗੱਲ ਤਾਂ ਬਿਲਕੁਲ ਸਿਆਣੀ ਹੈ ਜੀ ਹੋਇਆ ਵੇਖੋ ਤੁਹਾਡੇ ਹੱਥ ਜੋੜੇ ਮੈਂ ਪੈਰ ਫੜੇ ਤੁਹਾਡੇ ਤੁਸੀਂ ਵਿੱਚ ਇਨਵੋਲਵ ਨਹੀਂ ਹੋਣਾ ਇਸ ਗੱਲ ਦੇ ਵਿੱਚ ਔਰ ਖਾਸ ਤੌਰ ਤੇ ਤੂੰ ਮੇਰੀ ਗੱਲ ਸੁਣ ਲੈ ਉਹਨੂੰ ਘੱਟੋ ਘੱਟ ਤੂੰ ਨਹੀਂ ਇਸ ਮਾਮਲੇ 'ਚ ਬੋਲਣਾ ਤੁਸੀਂ ਨਹੀਂ ਇਨਵੋਲਵ ਹੋਣਾ ਮੈਂ ਡੀਲ ਕਰਾਂਗਾ ਯਾਰ ਉਹਦਾ ਹਸਬੈਂਡ ਟੂਰ ਤੇ ਗਿਆ ਨਾ ਉਹਨੂੰ ਆ ਲੈਂਦੇ ਇਧਰੋਂ ਮੈਂ ਹਸਬੈਂਡ ਉਧਰੋਂ ਉਹ ਹਸਬੈਂਡ ਹਸਬੈਂਡ ਉਹ ਹਸਬੈਂਡ ਨਹੀਂ ਹੋਣਦੇ ਹੋ ਸਾਨੂੰ ਇਹ ਹਸਬੈਂਡ ਟੂ ਹਸਬੈਂਡ ਗੱਲ ਹੋਏਗੀ ਤਾਂ ਇਹ ਰਿਸ਼ਤਾ ਹੋਣਾ ਜੇ ਮੈਂ ਹੱਥ ਜੋੜੇ ਤੁਹਾਡੇ ਅੱਗੇ ਤੁਸੀਂ ਕਿਸੇ ਨੇ ਵਿੱਚ ਨਹੀਂ ਬੋਲਣਾ ਮੇਰਾ ਮਰੇ ਦਾ ਮੂੰਹ ਵੇਖੋਗੇ ਜਿਸ ਰਿਸ਼ਤੇ 'ਚ ਆਇਆ ਕੋਈ ਜਣਾ ਠੀਕ ਹੈ ਨਾ ਇਹ ਰਿਸ਼ਤਾ ਵਰਕਾ ਪਾਰ ਦੇ
ਵਰਕਾ ਪਾੜ ਦਿਓ ਅਬ ਅਬ ਵਰਕਾ ਪਾੜ ਦਿਓ ਡੈਡੀ ਮੈਨੂੰ ਫੜਾਓ ਫੜਾਇਆ ਤਾਂ ਡੈਡੀ ਮੈਨੂੰ ਇਹਦੇ ਵਿੱਚੋਂ ਵਰਕਾ ਪਾੜ ਕੇ ਦਿਓ ਕਿੱਥੇ ਨੰਬਰ ਓਕੇ ਮੈਂ ਕਰਦਾ ਸਾਰਾ ਕੁਝ ਸੈੱਟ ਟੈਨਸ਼ਨ ਨਹੀਂ ਲੈਣੀ ਕਿਸੇ ਨੇ ਇਸਤਾ ਹੋ ਜਾਣਾ ਭਾਜੀ ਵੀਰ ਜੀ ਇਸ ਰਿਸ਼ਤੇ ਵਾਸਤੇ ਕਿੰਨੇ ਐਕਸਾਈਟਿਡ ਲੱਗ ਰਹੇ ਨੇ ਸਮਝ ਗਿਆ ਨੋ ਪ੍ਰੋਬਲਮ ਹੋ ਲੈਣ ਦੇ ਰਿਸ਼ਤਾ ਇਹ ਪਹਿਲਾ ਵਿਆਹ ਹੋਊ ਜਿਹਦੇ ਚ ਦਾਜ ਕਰਦਾ ਘਰ ਚ ਹੀ ਰਹਿ ਜਾਣਾ ਇੱਥੋਂ ਚੁੱਕਿਆ ਇੱਥੇ ਰੱਖਤਾ ਦਾਜ ਘਰੇ ਰਹਿ ਜਾਣਾ ਅਗਲੇ ਜੀਜਾ ਘਰੋਂ ਕੱਢ ਦੇਣਾ ਇਸ ਵਿਆਹ ਦੇ ਕਾਰਡ ਛਪਣ ਤੋਂ ਪਹਿਲਾਂ ਪਹਿਲਾਂ ਮੇਰੇ ਭੋਗ ਦੇ ਕਾਰਡ ਛਪ ਜਾਣੇ ਆ ਉਹ ਇਹ ਵੀ ਤਾਂ ਹੋ ਸਕਦਾ ਹੈ ਕਿ ਰਿਸ਼ਤਾ ਤੇਰੀ ਦੋਵੇਂ ਜਨਾਨੀਆਂ ਨੂੰ ਜੱਪੀਆਂ ਪਵਾ ਦੇਵੇ ਤੇ ਤੇਰੀ ਨਲੱਕੀ ਮਾਫ ਹੋ ਜੇ ਹਾਂਜੀ ਹਾਂਜੀ ਤੇ ਲੋਕਾਂ ਨੂੰ ਮੈਂ ਭੰਬਲ ਭੂਸੇ ਚ ਪਾ ਦਿਆਂ ਬਈ ਇਧਰੋਂ ਭਰਾ ਦੀ ਮਿਲਣੀ ਕਰਕੇ ਕੰਬਲ ਦੇ ਗਿਆ ਉਧਰੋਂ ਜੀਜੇ ਦੀ ਮਿਲਣੀ ਕਰਕੇ ਮੁੰਦਰੀ ਲੈ ਗਿਆ ਸਮਝ ਨਹੀਂ ਆਈ ਉਹ ਤੂੰ ਆਪਦਾ ਦੇਖ ਤੂੰ ਲੋਕਾਂ ਤੋਂ ਕੀ ਲੈਣਾ ਹਾਂਜੀ ਕਿਉਂ ਨਹੀਂ ਲੈਣਾ ਲੋਕਾਂ ਕੋਲੋਂ ਮੇਰੀਆਂ ਵੋਟੀਆਂ ਲੋਕਾਂ ਨੂੰ ਕੀ ਕਹਿਣਗੀਆਂ ਬਈ ਅਸੀਂ ਆਪਸ ਵਿੱਚ ਦੋਵੇਂ ਸਕੀਆਂ ਸੌਂਕਣਾ ਵਾ ਉਹ ਗੱਲ ਸੁਣ ਤੇਰੇ ਸਾਲੇ ਨੂੰ ਕੋਈ ਢੰਗ ਦਾ ਰਿਸ਼ਤਾ ਭੇਜਦਿਆਂ ਉਹਨੇ ਤੇਰੀ ਭੈਣ ਨੂੰ ਦੇਖਣ ਹੀ ਨਹੀਂ ਜਾਣਾ ਹਾਂਜੀ ਟਿੰਗਰਾ ਸਾਹਿਬ 60 ਸਾਲ ਦੇ ਹੋ ਗਏ ਹੋ 59 ਭਾਈ 59 ਚੱਲ ਇੱਕ ਬਚਿਆ ਵਿੱਚੋਂ ਜਿਹੜਾ ਇੱਕ ਰਹਿ ਗਿਆ ਉਹਦੇ 'ਚ ਕੋਈ ਇੱਕ ਅਕਲ ਦੀ ਗੱਲ ਕਰ ਲਓ ਜਿਵੇਂ ਇੱਕ ਕੰਮ ਹੋ ਸਕਦਾ ਕੀ ਤੇਰੇ ਸਾਲੇ ਨੂੰ ਤੇਰੀ ਭੈਣ ਦੀ ਥਾਂ ਕੋਈ ਹੋਰ ਕੁੜੀ ਦਿਖਾਈਏ ਜਿਹਨੂੰ ਦੇਖ ਕੇ ਉਹ ਦੁਖੀ ਹੋ ਜਾਵੇ ਪਰਫੈਕਟ ਬਿਲਕੁਲ ਠੀਕ ਹੈ ਤੇ ਫਿਰ ਇਹਦਾ ਮਤਲਬ ਮੇਰੇ ਸਾਲੇ ਦੀ ਥਾਂ ਤੇ ਮੇਰੇ ਘਰਦਿਆਂ ਨੂੰ ਕੋਈ ਹੋਰ ਮੁੰਡਾ ਵਿਖਾਈਏ ਵਿਖਾਈਏ ਐਸਾ ਜਿਹਨੂੰ ਵੇਖ ਕੇ ਮੇਰੇ ਘਰਦਿਆਂ ਦੀਆਂ ਚੀਕਾਂ ਨਿਕਲ ਜਾਣ ਹਾਂਜੀ ਇਹਦਾ ਮਤਲਬ ਆਪਾਂ ਨੂੰ ਹੁਣ ਇੱਕ ਘਟੀਆ ਜਿਹਾ ਮੁੰਡਾ ਚਾਹੀਦਾ ਤੇ ਇੱਕ ਬੈਡ ਇੰਪ੍ਰੈਸ਼ਨ ਪਾਉਣ ਵਾਲੀ ਕੁੜੀ ਚਾਹੀਦੀ ਬਸ ਹਾਂਜੀ ਮੇਰੇ ਕੋਲ ਇੱਕ ਜ਼ਬਰਦਸਤ ਕੁੜੀ ਹੈ ਇੰਨੀ ਚੰਗੀ ਹੈ ਜਿੰਨਾ ਮਰਜ਼ੀ ਬੈਡ ਇੰਪ੍ਰੈਸ਼ਨ ਪਵਾ ਲਓ ਹਾਂਜੀ ਹੋ ਜੂ ਤੂੰ ਆਪਣੇ ਸਾਲੇ ਨੂੰ ਕੱਲ ਸਵੇਰੇ ਕੋਠੀ ਨੰਬਰ 4140 ਸੈਕਟਰ 5 ਚ ਭੇਜ ਵਾਹ ਜੀ ਵਾਹ ਵੀਆਈਪੀ ਸੈਕਟਰ ਚ ਰਹਿੰਦੇ ਹੋ ਜੀ ਐਸੇ ਤੁਹਾਡਾ ਘਰ ਬਹੁਤ ਹੀ ਵਧੀਆ ਆਪਣਾ ਹੈ ਜਾਂ ਕਿਰਾਏ ਤੇ ਕਿਰਾਏ ਤੇ ਸੀ ਜੀ ਪਰ ਆਪਾਂ ਦੱਬ ਲਿਆ ਕਿਹੜਾ ਸਾਲਾ ਛਡਾ ਲੂ ਹਾਂਜੀ ਉਹ ਜੀ ਲੜਕੀ ਉਹ ਜੀ ਡਿਨਰ ਲਈ ਮੁਰਗੇ ਦਾ ਇੰਤਜ਼ਾਮ ਕਰ ਰਹੀ ਹੈ ਹਾਂਜੀ ਮੁਰਗਾ ਆਪ ਬਣਾਓ ਨਾ ਨਾ ਬਣਾਉਣਾ ਤਾਂ ਮੈਂ ਆ ਉਹ ਤਾਂ ਬਸ ਵੱਢ ਰਹੀ ਹੈ ਕੁੜੀ ਵੱਢ ਰਹੀ ਹੈ ਜੀ ਮੁਰਗਾ ਮੁਰਗੇ 'ਚ ਕਿਹੜੀ ਗੱਲ ਹੈ ਉਹਦਾ ਤਾਂ ਬੱਕਰੇ ਤੇ ਹੱਥ ਬਹੁਤ ਸਾਫ਼ ਹੈ ਭਾਈ ਹਾਂਜੀ ਇਹ ਜੀ ਸਾਡੇ ਘਰੇ ਸਭ ਮੁਰਗੇ ਵੱਢਣ ਵਾਲੇ ਕੰਮ ਘੁੰਮਣਾ ਥੋੜੇ ਜਾਂ ਤੋਂ ਬਾਅਦ ਨਹੀਂ ਵੱਢਿਆ ਕਰੂ ਜਿਉਂਦੇ ਮੁਰਗੇ ਨੂੰ ਸਿੱਧਾ ਸੀਟੀ ਮਰਵਾ ਦਿਆ ਕਰੂ ਮਨਿੰਦਰ ਸਾਡੀ ਬੱਸ ਨਿਕਲ ਜਾਣੀ ਹੈ ਹੈ ਨਾ ਗੱਲ ਸੁਣੋ ਜੀ ਬਸ ਦੀ ਚਿੰਤਾ ਨਾ ਕਰੋ ਤੁਸੀਂ ਹਾਂ ਸਾਡੀ ਬਿਟਿਆ ਲੰਡੀ ਜੀਪ ਤੁਹਾਨੂੰ ਆਪ ਛੱਡ ਕੇ ਆਊਗੀ ਜੇ ਛੱਡਣ ਗਈ ਲੇਟ ਹੋ ਗਈ ਜੀ ਕੱਲੀ ਕੁੜੀ ਰਾਤ ਦਾ ਟਾਈਮ ਚੋਰ ਚੱਕੇ ਪੁਲਿਸ ਬਿਲਕੁਲ ਚਿੰਤਾ ਨਾ ਕਰੋ ਜੀ ਚੋਰ ਪੁਲਿਸ ਦੀ ਉਹਦੀ ਤਾਂ ਸਿੱਧੀ ਦੋਵੇਂ ਪਾਸੇ ਸੈਟਿੰਗ ਹੈ ਹਾਂਜੀ ਮਨਿੰਦਰ ਸਾਡੀ ਆਖਰੀ ਬਸ ਤਾਂ ਨਿਕਲ ਜਾ ਅਸੀਂ ਚੱਲੀਏ ਅਸਤਾ ਸ਼ਕਾਰੀ ਕੁੜੀ ਨੂੰ ਮਿਲ ਕੇ ਜਾਓ ਕੁੜੀ ਪ੍ਰੀਤ ਮਨਿੰਦਰ ਦੇ ਦੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬੇਟਾ ਗਲੇ ਮਿਲੋ ਨਾ How are you? ਉਹ ਭੈਣ ਜੀ ਨੂੰ ਗਲੇ ਮਿਲੋ ਜਿੱਦੀ ਮੁੰਡਿਆਂ ਨੂੰ ਪੈ ਜਾਂਦੀ ਹੈ ਸੌਰੀ ਬਹੁਤ ਭੋਲੀ ਹੈ ਹਾਂਜੀ ਹਾਂ ਨਹੀਂ ਬਸ ਠੀਕ ਹੈ ਠੀਕ ਹੈ ਮਨਿੰਦਰ ਚੱਲ ਸਾਡੀ ਬਸ ਨਿਕਲ ਜਾਣੀ ਹੈ ਬੜੇ ਹਿੰਮਤ ਵਾਲਿਓ ਜੀ ਬੱਕਰੇ ਮੁਰਗੇ ਆਪ ਹੀ ਓ ਜੀ ਬੜੀ ਫਨੀ ਸਟੋਰੀ ਹੈ ਓਕੇ ਚਲਿਓ ਇੱਕ ਵਾਰੀ ਕੀ ਹੋਇਆ ਸਾਡੇ ਘਰ ਨਾ ਪਿੰਡੋਂ ਬੜੇ ਸਾਰੇ ਮਹਿਮਾਨ ਆ ਗਏ ਡੈਡੀ ਘਰੇ ਹੈਗੇ ਨਹੀਂ ਸੀ ਹੈ ਮੈਂ ਸੋਚਾਂ ਚ ਪੈ ਗਈ ਮੈਂ ਕੀ ਕਰਾਂ ਮੈਂ ਕੀ ਕਰਾਂ ਮੈਂ ਕੀ ਕਰਾਂ ਮਟਨ ਮਟਨ ਅਸੀਂ ਬਾਹਰ ਤੋਂ ਮੰਗਾਉਂਦੇ ਹੈਗੇ ਨਹੀਂ ਤਾਂ ਮੈਂ ਕੀ ਕੀਤਾ ਫਰਸਟ ਟਾਈਮ ਲਾਈਫ ਚ ਪਹਿਲੀ ਵਾਰੀ ਡੈਡੀ ਦੀ ਬੋਤਲ ਚੋਂ ਇੱਕ ਮੋਟਾ ਜਿਹਾ ਪੈਗ ਲਾ ਲਿਆ ਅੱਛਾ ਪੈਗ ਲਾ ਕੇ ਚੜ ਗਈ ਮੈਨੂੰ ਮੇਰੇ ਤੇ ਹਿੰਮਤ ਆ ਗਈ ਮੈਂ ਪਿੱਛੋਂ ਹਵੇਲੀ ਚੋਂ ਬੱਕਰਾ ਫੜ ਕੇ ਲਿਆਈ ਮੈਂ ਬੱਕਰੇ ਨੂੰ ਫੜਾ ਬੱਕਰਾ ਮੇਰੇ ਹੱਥ ਚੋਂ ਨਿਕਲ ਨਿਕਲ ਜਾਵੇ ਨਿਕਲ ਨਿਕਲ ਜਾਵੇ ਮੈਂ ਵੀ ਫੜ ਕੇ ਝੜਕਾਤਾ ਫੇਰ ਕੀ ਬਸ ਇੱਕਦਮ ਤਾਜ਼ਾ ਤਾਜ਼ਾ ਮਟਨ ਉਡਾ ਕੇ ਵਰਤਾਤਾ ਤੇਰੇ ਮੈਂ ਹੱਸ ਹੱਸ ਕੇ ਕਮਲੀ ਹੋ ਗਈ ਜਦ ਮੈਂ ਵੇਖਿਆ ਬੱਕਰਾ ਸਾਡੀ ਹਵੇਲੀ ਚ ਤੁਰਦਾ ਫਿਰ ਤੂੰ ਕੁੱਤਾ ਸਾਡਾ ਗਾਇਬ ਸ਼ਰਾਬ ਕਰੀ ਹੋਈ ਸੀ ਨਾ ਪਰ ਤੂੰ ਜੋ ਪ੍ਰਾਹੁਣਿਆਂ ਨਾਲ ਕੀਤਾ ਹੈ ਨਾ ਉਹਨੂੰ ਕਹਿੰਦੇ ਆ ਕੁੱਤੇ ਖਾਣੀ ਸਾਡੀ ਬਸ ਨਿਕਲ ਜਾਣੀ ਮੈਂ ਤਾਂ ਚਲਦੀ ਆ ਪਰ ਤੂੰ ਬਾਚੋ ਅੱਜ ਸੱਚੀ ਗੱਲ ਜੀ ਅੱਛਾ ਭੈਣ ਜੀ ਦੀਦੀ ਮੈਨੂੰ ਵੀ ਨਾਲ ਲੈ ਜਾ ਭੈਣ ਜੀ ਜਵਾਬ ਤਾਂ ਦਿੰਦੇ ਜਾਂਦੇ ਬਸ ਜਵਾਬ ਹੀ ਸਮਝੋ ਉਹ ਕੁੜੀ ਵਿਚਾਰੀ ਤਾਂ ਰਾਤ ਨੂੰ ਕਛੂਆ ਛਾਪ ਨਹੀਂ ਬਾਲਦੀ ਕਿ ਕਿਤੇ ਕੋਈ ਮੱਛਰ ਨਾ ਮਰ ਜਾਵੇ ਤੇ ਅਸੀਂ ਉਸ ਤੋਂ ਕੁੱਤੇ ਬੱਕਰੇ ਮੁਰਗੇ ਸਭ ਢਾ ਦੇ ਬਸ ਹੁਣ ਆਪਾਂ ਨੂੰ ਨਾ ਇੱਕ ਵਾਹ ਯਾਦ ਜਿਹਾ ਮੁੰਡਾ ਚਾਹੀਦਾ ਜੋ ਚੰਗੀ ਤਰ੍ਹਾਂ ਜ਼ਲਾਲਤ ਖਲਾਰੇ ਮੇਰੇ ਘਰ ਦਿਆਂ ਸਾਹਮਣੇ ਹੋਰ ਵਾਲਾ ਹੀ ਕੁਝ ਨਹੀਂ ਜੀ ਸਮਝੋ ਹੋ ਗਿਆ ਹਾਂਜੀ ਕੀ ਬਾਤ ਹੈ ਬਲੀ ਸਾਹਿਬ ਹਾਂਜੀ ਮੰਮਾ ਜੀ ਆ ਜਾ ਮੇਰੇ ਸ਼ੇਰ ਹਾਂਜੀ ਹੈਲੋ ਜੀ ਕਾਕਾ ਇੱਕ ਕੰਮ ਕਰੇਗਾ ਕਰਾਂਗੇ ਮਾਮਾ ਜੀ ਮਿਹਨਤ ਤੋਂ ਤਾਂ ਆਪਾਂ ਭੋਰਨ ਕਰਦੇ ਸ਼ਾਬਾਸ਼ ਇਹਨਾਂ ਦੇ ਘਰ ਮੁੰਡਾ ਬਣ ਕੇ ਜਾਣਾ ਕਮਾਲ ਦੀ ਗੱਲ ਆ ਉਹ ਮੇਰੇ ਝਾਂਜਰਾਂ ਪਾਈਆਂ ਦੇਖ ਲਈਆਂ ਮੈਂ ਤਾਂ ਪਹਿਲੇ ਹੀ ਮੁੰਡਾ ਉਹ ਨਹੀਂ ਉਹ ਗੱਲ ਨਹੀਂ ਹੈ ਇਹਦੀ ਭੈਣ ਲਈ ਰਿਸ਼ਤਾ ਆ ਰਿਹਾ ਅੱਛਾ ਪਰ ਉਹ ਮੁੰਡਾ ਕਰੈਕਟਰਲੈਸ ਹੈ ਪਰ ਇਹਦੇ ਘਰ ਵਾਲੇ ਅੜੇ ਹੋਏ ਐ ਉੱਥੇ ਹੀ ਰਿਸ਼ਤਾ ਕਰਨਾ ਸਮਝ ਗਿਆ ਜਿਹੜੇ ਕਿ ਮੁੰਡੇ ਦਾ ਖੜਕੈਂਤਾ ਲਾਉਣਾ ਉਹ ਪਾ ਦੇਾਂਗੇ 6 ਮਹੀਨੇ ਲਈ ਬੈਡ ਤੇ ਮਾਮਾ ਜੀ ਮੈਂ ਬੈਠਾ ਟੈਨਸ਼ਨ ਨਾ ਲਓ ਉਹ ਤੂੰ ਆਪਣੇ ਪਿਓ ਦੀ ਚੈਰਿਟੀ ਚੋਂ ਬਾਹਰ ਨਿਕਲ ਅੱਛਾ ਜੀ ਤੂੰ ਉਸ ਮੁੰਡੇ ਦੀ ਥਾਂ ਸਾਡੇ ਨਾਲ ਜਾ ਕੇ
बैड इंप्रेशन पाना है। ठीक कहंदे सी बापू जी, जह जह भंड तेरा मामा आप है ओह जह भंड तेनू बना दूंगा। यार बली साहब, ए मुंडा बैड इंप्रेशन पा लूगा? ओ एदा तां पैंदा ही बैड इंप्रेशन है। क्यों मेरे गल करदे ते मुंह झोलाला दिखदियां ने, जां मैं हकला के बोलदा वां? सुन दियो मैथों। वेरी गुड, बस इदां ही टुट टुट के पई मेरे घरदियां नू, मेरे घरदियां ते तां डेले बाहर आ जाणे। होर दसो बेटा जी, रुचि की है अपनी? होर रुचि कादी अपनी जी, ओ तां साली बीए च छड दित्ती सी जी। एक्चुअली ना जी बाली जगह ही पेचे पाए हुए सी रुचि शर्मा ने। ता ओहो, पानी ता पी लैन दे मुंडे ने। ओ मैं मुंडे दे को पानी चुक लिया, गल करांगे ता गल खुलेगी ना। अच्छा पुत्र जी, कविता नु किन्ना गुलाई कर दियो तुसी? कविता? ओहो अच्छा अच्छा, ओ बाल किशन दी कुड़ी दी गल करदे है? ओ जी लोग ता एवें गल्लां बना दिंदे है, ए ता मुश्किल नाल दो तीन वारी मिलिया हो बस। तुसी दवाई खा के सौ जाओ थोड़ी देर। अच्छा पर मैं आपा नु कुड़ी पसंद है? पर कुड़ी तो तुसी अजे देखी नहीं। ओ जी ए ता शहर दी हर आंदी जांदी कुड़ी नु देखदा है मेरा शेर। हां जी उन्हां चो कोई को? हां जी समझ देख लीजी। काले जवान, तेरीयां सत पुश्तां भी मेरा कुछ नहीं बिगाड़ सकदियां। दफा हो जा, दफा हो जा, दफा हो जा। बैठ जा पुत्र, बैठ जा, दफा हो जू। की गल होगी काका जी? हां काका, बगानी था आए आ, इत्थे ते साडा जुलूस ना कट तू। सालिया कदे तक खड़ा छड्या कर, जीदा चल दफाओ। की हो गया भैन जी? भैन जी पिछले चार साल तो पता नहीं केड़ा काली चरण है, हवा चे दे नाल पंगे लेंदा रहंदा बेचारे नाल। ए मतलब काली चरण सिर्फ इन्हां नूं दिसदा है कि तुहानूं वी कदे दर्शन होए? मैनूं ना, एनूं ही दिसदा है बेटा, सानूं ते बस कदे कदे हवा च काला काला गोला ही दिसदा है। हां जी, होड़ा होड़ा साला मेरा। ओ बेटा जी निक पोगे सोफे तो बिठाओ जी इन्हां। ਇਹਦਾ ਕੰਟਰੋਲ ਨਹੀਂ ਰਹਿੰਦਾ ਜੀ, ਇਹ ਤਾਂ ਦੋ ਤਿੰਨ ਵਾਰੀ ਪੱਖੇ ਚ ਹੱਥ ਦੇ ਚੁੱਕਿਆ। ਪੱਖੇ ਚ? ਪਰ ਇਹ ਕਾਲੀ ਚਰਨ ਦਾ ਕੀ ਚੱਕਰ ਹੈ? ਕਾਲੀ ਚਰਨ ਅੰਕਲ? ਕਿਹੜੇ ਕਾਲੀ ਚਰਨ ਜੀ? ਆ ਸੁਣ ਲਓ, ਜਿਹੜਾ ਉਹਨੇ ਉੱਪਰ ਆਇਆ ਸੀ। ਮੈਂ ਤਾਂ ਜਦੋਂ ਦਾ ਆਇਆ ਇੱਥੇ ਬੈਠਾ ਜੀ, ਮੈਨੂੰ ਕੀ ਪਤਾ ਤੁਹਾਡੇ ਉੱਪਰ ਕੌਣ ਆਉਂਦਾ ਤੇ ਕੌਣ ਜਾਂਦਾ। ਹਾਂਜੀ ਤੂੰ ਹੁਣ ਦੁਬਾਰਾ ਮਰੇ ਕਿਉਂ ਮੇਰੇ ਹੱਥੋਂ? ਭਾਈ ਸਾਹਿਬ ਉਹ ਕਾਲੀ ਚਰਨ ਦੁਬਾਰਾ ਪ੍ਰਗਟ ਹੋਏ ਸੀ। कौन ने जी? काली चरण जी। शुक्र करो काका जी, काली चरण जी छेती चले गए, नहीं ता तुसी ता फेर पक्के छा देन लगे सी। तुसी पक्का ही बंद कर दियो, काली चरण ने ता आंदे जांदे रहना है। हे टंटा पैजू। मैं कहंदी आ कुड़ी नु बुला ही लेने आपा। नहीं नहीं, ओ ता तैयार ही नहीं होई होनी हले। ओ ता जी हले सो के नहीं उठी होनी। आ जा। लो जी प्रीता आ ही गई। मनिंदर एनी गौर नाल नहीं देखी दा, एवे कोई नुक्स ही दिस पंदा। हुण ता सारे नुक्स दूर हो गए लगदे आ। ਉੱਪਰ ਕੁਝ ਹੈ ਕਿ ਮੈਨੂੰ ਭੁਲੇਖਾ ਜਿਹਾ ਪਈ ਜਾਂਦਾ? ਹਾਂ ਉੱਪਰ ਤਾਂ ਮਾਮਾ ਪੱਖਾ ਹੀ ਆ। ਨਹੀਂ ਉਹ ਫੇਰ ਵੀ ਜ਼ਰਾ ਗੌਰ ਨਾਲ ਵੇਖ ਲਓ, ਕਿਤੇ ਉਹ ਕਾਲੀ ਚਰਨ ਆਇਆ ਹੋਵੇ ਉੱਤੇ। ਆਉਂਦੀਆਂ ਤਾਂ ਉਹ ਚੀਜ਼ਾਂ ਨੇ ਬਾਈ ਜੀ, ਜਿਹੜੀਆਂ ਹੋਣ। ਸਾਫ਼ ਸਾਫ਼ ਗੱਲ ਕਰੋ ਕਾਕਾ ਜੀ, ਫੇਰ ਤਾਂ ਅੱਗੇ ਠੀਕ ਨਹੀਂ ਰਹਿੰਦੇ। ਮੈਂ ਦੱਸਦਾ ਜੀ ਸਾਰੀ ਗੱਲ ਸਾਫ਼ ਸਾਫ਼। ਵੇਖੀ ਸਾਫ਼ ਕਰਨ ਲੱਗਾ ਕਿਤੇ ਗੰਦ ਹੀ ਨਾ ਪਾ ਦੇਈਂ ਵੀਰ। ਅਖ਼ਬਾਰ 'ਚ ਪੜ੍ਹ ਕੇ ਜੀ ਅਸੀਂ ਕੁੜੀ ਦੇਖਣ ਤਾਂ ਆ ਗਏ, ਪਰ ਤੁਹਾਡੀ ਅਮੀਰੀ ਦੇਖ ਕੇ ਸਾਨੂੰ ਲੱਗਿਆ ਕਿ ਸਾਡੀ ਹੈਸੀਅਤ ਤੁਹਾਡੇ ਅੱਗੇ ਬੜੀ ਛੋਟੀ ਹੈ। ਅਸੀਂ ਐਡੇ ਵੱਡੇ ਘਰ ਨਾਲ ਮੱਥਾ ਨਹੀਂ ਲਾ ਸਕਦੇ, ਤੇ ਅਸੀਂ ਆਉਂਦਿਆਂ ਨੇ ਇਹ ਪਲੈਨਿੰਗ ਕੀਤੀ ਕਿ ਇਸ ਰਿਸ਼ਤੇ ਦੇ ਲਈ ਅਸੀਂ ਤੁਹਾਡੇ ਤੋਂ ਹੀ ਨਾਂਹ ਕਰਵਾ ਦੇਣੀ ਆ। ਸੱਚਾਈ ਤਾਂ ਇਹ ਆ ਕਿ ਮੈਂ ਤਾਂ ਕਦੇ ਕਾਲੀ ਚਰਨ ਨੂੰ ਦੇਖਿਆ ਵੀ ਨਹੀਂ, ਤੇ ਨਾ ਹੀ ਮੇਰਾ ਇਹ ਹੱਥ ਕਦੇ ਪੱਖੇ 'ਚ ਆਇਆ। ਮੰਮੀ ਜੀ, ਡੈਡੀ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਇਹਨਾਂ ਦੀ ਸ਼ਰੀਫੀ, ਸਾਦਗੀ, ਲੜਕੀ ਦੀ ਮਾਸੂਮੀਅਤ ਤੇ ਭਾਈ ਸਾਹਿਬ ਉਹਨਾਂ ਦਾ ਭੋਲਾਪਣ ਦੇਖ ਕੇ ਇਹ ਝੂਠ ਦਾ ਹੋਰ ਡਰਾਮਾ ਨਹੀਂ ਕਰ ਸਕਦਾ। ਇਹੀ ਸੱਚਾਈ ਹੈ। ਹੁਣ ਤੁਸੀਂ ਭਾਵੇਂ ਇਸ ਰਿਸ਼ਤੇ ਲਈ ਹਾਂ ਕਰੋ ਤੇ ਭਾਵੇਂ ਨਾ। ਬੇਟਾ ਜੀ ਖੜੇ ਹੋਵੋ, ਇੱਧਰ ਆਓ ਮੇਰੇ ਕੋਲ। ਅਰਜ਼ ਕੀਤਾ ਪੁੱਤਰ ਜੀ, ਇੰਨਾ ਸੱਚ, ਇੰਨੀ ਸ਼ਰਾਫਤ, ਇੰਨੀ ਸਾਫ਼ ਗੋਈ, ਇੱਦਾਂ ਦਾ ਪੁੱਤਰ ਤੇ ਵਿਰਲਾ ਹੀ ਜੰਮਦਾ ਕੋਈ। ਕੀ ਡਰਾਮਾ ਹੋ ਰਿਹਾ ਯਾਰ ਵੈਸੇ? ਹੈ ਅਬ ਸਾਨੂੰ ਕੀ ਪਤਾ ਯਾਰ, ਪਹਿਲਾਂ ਝੂਠ ਸੀਗਾ ਹੁਣ ਝੂਠ ਹੈ। ਸ਼ਾਂਤ ਰਹਿ ਪੁੱਤਰ, ਅਸੀਂ ਉਮਰ ਖਾਧੀ ਹੈ,
मैं इस मुंडे दिया अखा देख के दस सकती हूं के हुन सच बोल रहे। ओए मनिंदर एक ही पागलपन कर रहे हैं। हां जे सख ते पैरा दड़ा पागलपन है ते मैं पागल हां। जे किसे नु सही गल दसना पागलपन है ते मैं पागल हां। हां मैं पागल हां मैं पागल हां। एदा ना बोलो जीजा जी। ओ पुत्र तू घबरा ना, साडी अमीरी भी सिर्फ विखावे दी है। कोठी साडी बैंक कोल प्लेज होई पई है, गड्डियां साडियां किस्तां ते ने, ते कमेटी चुके ता पिछले महीने सारे जने सी मनी करन हो के आए हैं। सानू ता रिश्ता मंजूर है जी, तू की कहनी है पुत्र? तेनू प्यार करदा कुड़ी, रख के चपेट मार दी है। बल्लीबाजी कटो उन फरार पांजे नु बाहर अपने नु। ओ की हो गया तो नहीं पता की होया? ठंडा हो यार। की ठंडा हो, तोड़े सामने गंद पे सारा जेड़ा पाया। ओ मामा जी, ओ हेलो गल सुनो। सब नू किलिया देखो मामा जी, देख वीर, जे मैं बदमाश बनना हुंदा ना, मैं अपने प्यो दा घर छड्ड के ना इत्थे मामा जी कोले काम लभणा हुंदा। प्रीत तां मैनूं पहली नजरे चंगी लगी, मैं लगदा मैं भी प्रीत नूं चंगा लग्या ते मैं उहनूं खानदानी लोकां वांगू ब्याह के लियाउणा चाहुंदा। चला मैं अपनी भैन वास्ते किसी चंगे मुंडे दे सुपने वेखे हुए हैं। वीरे सुपने बहुते क्लियर नहीं होंदे, लाइटिंग नहीं ना होंदी। मैनूं लगदा जिहड़ा मुंडा ते सुपने च देखिया ओह मैं ही आ। हुण अपनी भैन नूं जाके समझा वी फेसबुक चेक करे, मैं उहनूं फ्रेंड रिक्वेस्ट भेज रिहा। अपनी भैन दे कंप्यूटर च भावे कोलों ना वायरस पाना पवे, मैनूं तेरी फ्रेंड रिक्वेस्ट नहीं एक्सेप्ट होण दिंदा मैं। सियाणा बण मेरे वीर, अपनी भैन नूं कह वी मेरी फ्रेंड रिक्वेस्ट एक्सेप्ट कर ले, नहीं तां उहनूं काफी कुछ एक्सेप्ट करना पै जाणा। बेटा जी, आ गुलाब जामुन तो ओमे दे ओमे पए है। ओ मम्मी जी, जदो तुसी अपने बाग दा गुलाब मेरी झोली च पाता, आ जामुन जुमुन च की रखिया जी? सारा ड्रामे बाज। असी तो देखो जी प्यार दे भुखे आ, नाले जामुन दा की जी, आ तां मार्केट दे विचो 5 रुपए दा मिल जांदा। ए जदों काका किते तू मुल लै के खादा होना उदों 5 दा सीगा, हुण दसां दा हो गया। वैसे ला लो छुहारा काका जी नूं, गुलाब जामुन दा रेट नहीं पता। ओ भाई जी, कबीलदारी च पैण लई आटे दाल दा भा पता होना चाहीदा, आ जामुन तां लग्जरी आइटमां जी। गल तां सियाणी है मुंडे दी। हां जी गल तां सियाणी है। की सियाणी गल, जनरल नॉलेज भी कोई चीज हुंदी है। लो जी, तुसी मैनूं कुड़ी देनी है कि डिग्री देनी है जी? गल तां सियाणी है मुंडे दी। हां जी गल तां सियाणी है। लो जी प्रीत आ गई चाह लेके। हेलो, आ खानदानी घरां दीआं कुड़ियां तां विच आ के नहीं बैंदियां हुंदियां? कोई नहीं वीर जी, मैं साइड ते बैठ जानी हां। ਔਰ ਮੇਰਾ ਮਤਲਬ ਇਹ ਤਾਂ ਸਾਰਿਆਂ ਦੇ ਵਿੱਚ ਆ ਕੇ ਨਹੀਂ ਬੈਂਦੀਆਂ ਹੁੰਦੀਆਂ। ਉਹ ਬੇਟਾ ਜੀ, ਅਸੀਂ ਸਾਰੇ ਚੱਲਦੇ ਆ, ਇਹਨਾਂ ਦੋਹਾਂ ਨੂੰ ਬੈ ਕੇ ਗੱਲਾਂ ਕਰਨ ਦਿਓ। ਗੱਲ ਤਾਂ ਸਿਆਣੀ ਹੈ ਜੜੀ ਜੀ ਦੀ। ਕੀ ਗੱਲਾਂ ਕਰਨੀਆਂ ਹੈ? ਹੋ ਗਈਆਂ ਗੱਲਾਂ। ਤੁਸੀਂ ਨਾ ਅਗਲੇ ਨੇ 100 ਗੱਲਾਂ ਪੁੱਛਣੀਆਂ ਹੁੰਦੀਆਂ। ਕਿਉਂ 100 ਗੱਲਾਂ ਨੂੰ ਨਾ ਕਮੇਟੀ ਪਾਈ ਆਪਸ? ਜਦੋਂ ਮੈਂ ਤੈਨੂੰ ਵੇਖਣ ਗਿਆ ਸੀ 2 ਗੱਲਾਂ ਕੀਤੀਆਂ ਸੀ ਆਪਾਂ। ਹਾਂਜੀ ਭਾਜੀ, ਤੁਹਾਡੇ ਤਾਂ ਲੱਕੀ ਨੰਬਰ ਹੀ 2 ਆ। अच्छा, तुसी मेनू नहीं कदी दस्या, बड़े 2 नंबरी हो तुसी। आ मम्मा जी, आ डैडा जी, देखो घर घर हुंदा बार बार हुंदा, जे तुहाडी इजाजत होए मैं प्रीत नूं ले जाके बार गुलाब जामुन खड़ा लिया। इसे बहाने गुलाब जामुन दा रेट पता लग जू, 5 दी है के 10 दी है। गल तां सियाणी है मुंडे दी। की सियाणी गल?
ਕਿਤੇ ਨਹੀਂ ਜਾਣਾ ਹੈਗਾ ਬਾਹਰ ਬੂਰ ਹਾਂ ਬੇਟੇ ਤੁਸੀਂ ਜਾਓ ਘੁੰਮਣ ਇਹਦੀ ਨਾ ਸੁਣੋ ਇਹ ਤਾਂ ਵਿਆਹ ਤੋਂ ਬਾਅਦ ਨਹੀਂ ਉਹਨੂੰ ਘੁਮਾਉਣ ਲੈ ਕੇ ਗਿਆ ਹਾਂ ਜ਼ਿੰਮੇਵਾਰੀ ਵੀ ਡਬਲ ਹੈ ਨਾ ਜੀ ਮਤਲਬ ਪਰਿਵਾਰ ਵੀ ਨੌਕਰੀ ਵੀ ਦੋ ਦੋ ਚੀਜ਼ਾਂ ਪ੍ਰੀਤ ਜ਼ਿਆਦਾ ਦੂਰ ਨਹੀਂ ਜਾਣਾ ਫਿਰ ਕਿਤੇ ਇੱਥੇ ਨੇੜੇ ਤੇੜੇ ਘੁੰਮਿਓ ਯਾਰ ਥੈਂਕ ਯੂ ਮਾਮਾ ਥੈਂਕ ਯੂ ਡੈਡਾ ਹੁਣ ਤਾਂ ਆਪ ਜੀ ਨੂੰ ਗੁਲਾਬ ਜਾਮਣ ਦਾ ਰੇਟ ਪਤਾ ਹੀ ਲੱਗ ਗਿਆ ਹੁਣ ਵਾਹ ਜੀ ਵਾਹ ਵਾਟ ਆ ਬਿਊਟੀਫੁਲ ਪਲੇਸ ਹੈ ਨਾ ਜੀ ਸਤੀ ਨਾ ਬਈ ਜੀ ਥੈਂਕ ਯੂ ਹਾਟਮ ਹਾਟ ਲਓ ਜੀ ਵੈਸੇ ਤੁਹਾਡਾ ਨਾਮ ਬੜਾ ਸੋਹਣਾ ਹੈ ਮਨਿੰਦਰ ਸੋਹਣਾ ਸੋਹਣਾ ਜੀ ਮਨਿੰਦਰ ਮੈਨੂੰ ਤਾਂ ਆਪਦਾ ਨਾਮ ਸੁਣ ਕੇ ਨਿੰਦਰ ਆਉਣ ਲੱਗ ਜਾਂਦੀ ਹੈ ਮਨਿੰਦਰ ਏਦਾਂ ਨਾ ਕਹੋ ਮੇਰੇ ਮਨਿੰਦਰ ਨੂੰ ਮਨਿੰਦਰ ਕਿੱਥੋਂ ਗਿਆ ਤੁਹਾਡਾ ਮਤਲਬ ਤੁਸੀਂ ਮੇਰੇ ਨਾਂ ਨੂੰ ਪਸੰਦ ਕਰਦੇ ਹੋ ਕਿ ਮੈਨੂੰ ਪਸੰਦ ਕਰਦੇ ਹੋ ਪਸੰਦ ਤਾਂ ਮੈਂ ਤੁਹਾਨੂੰ ਹੀ ਕਰਦੀ ਹਾਂ ਭਾਵੇਂ ਤੁਹਾਡਾ ਨਾਮ ਮਨਿੰਦਰ ਹੋਵੇ ਭਾਵੇਂ ਬਲਵਿੰਦਰ ਭਾਵੇਂ ਜੀਤਾ ਹੋਵੇ ਹਾਂਜੀ ਜੀਤਾ ਛੇ ਲੱਗਦਾ ਕਿਸੇ ਪਿੰਡ ਦੇ ਬਦਮਾਸ਼ ਦਾ ਨਾਮ ਹੈ ਕਰਦੇ ਵੀ ਨਾ ਰੱਖਣ ਤੋਂ ਪਹਿਲਾਂ ਸੋਚਦੇ ਨਹੀਂ ਜਿਹਦਾ ਨਾ ਹੀ ਰੱਖਤਾ ਪੱਪੂ ਉਹਨੇ ਸਵਾ ਡੀਸੀ ਲੱਗਣਾ ਡੀਸੀ ਪੱਪੂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਤੁਹਾਨੂੰ ਪ੍ਰੀਤਾ ਪਸੰਦ ਹੈ ਹਾਂਜੀ ਅੱਛਾ ਜੀਤੇ ਮਨਿੰਦਰ ਮਨਿੰਦਰ ਮੈਨੂੰ ਇੱਕ ਗੱਲ ਸਮਝ ਚ ਨਹੀਂ ਆਈ ਤੁਹਾਡੇ ਤੇ ਤੁਹਾਡੀ ਮੰਮੀ ਚ ਸਿਰਫ 5-7 ਸਾਲ ਦਾ ਫਰਕ ਲੱਗਦਾ ਕਿਉਂ ਉਹ ਨੱਚਦੇ ਬਹੁਤ ਨੇ ਨਾ ਜੀ ਕੀ ਆ ਮਤਲਬ ਨੱਚਦੇ ਟੱਪਦੇ ਰਹਿੰਦੇ ਆ ਐਕਸਰਸਾਈਜ਼ ਬਹੁਤ ਕਰਦੇ ਆ ਇਸ ਲਈ ਮਾਡਰਨ ਮਮ ਯੈਸ ਓ ਵਾਓ ਫਿਰ ਤਾਂ ਵਿਆਹ ਤੋਂ ਬਾਅਦ ਮੈਨੂੰ ਬਾਹਰ ਕੰਮ ਕਰਨ ਤੋਂ ਨਹੀਂ ਰੋਕਣਗੇ ਉਹ ਤਾਂ ਆਪ ਕੰਮ ਕਰਨ ਦੇ ਬਹੁਤ ਸ਼ਕੀਨ ਨੇ ਜੀ ਫਿਰ ਉਹਨਾਂ ਨੂੰ ਵੀ ਪੁੱਛ ਲਓ ਨਾ ਕਿ ਮੈਂ ਬਾਹਰ ਕੀ ਕੰਮ ਕਰਾਂ ਲਾ ਉਹਨਾਂ ਨੇ ਕਹਣਾ ਡੀਜੇ ਪਾ ਲਓ ਡੀਜੇ ਛੇ ਮੈਨੂੰ ਡਾਂਸ ਦਾ ਬੜਾ ਸ਼ੌਕ ਹੈ ਅੱਛਾ ਜੇ ਮੈਂ ਡਾਂਸ ਅਕੈਡਮੀ ਖੋਲਣਾ ਤਾਂ ਮੰਮੀ ਜੀ ਨੂੰ ਕੋਈ ਇਤਰਾਜ਼ ਤੇ ਨਹੀਂ ਹੋਊਗਾ ਇਤਰਾਜ਼ ਓਏ ਉਹਨਾਂ ਨੇ ਤਾਂ ਕਹਿਣਾ ਮੈਂ ਅਕੈਡਮੀ ਦੀ ਪ੍ਰਿੰਸੀਪਲ ਲੱਗ ਜਾਣੀ ਆ ਚੱਕੋ ਗੁਲਾਬ ਜਾਮਣ ਕਿਰਾਏ ਰਗੜ ਦੋ ਜੀ ਅਨੂ ਅਨੂ ਲੈ ਵੀ ਤੇਰਾ ਸੁਪਨਾ ਪੂਰਾ ਹੋ ਗਿਆ ਈ ਹਾਏ ਕੀ ਹੋਇਆ ਮੰਮੀ ਜੀ ਨੂੰ ਨਹੀਂ ਮੈਂ ਕਿਹੜੇ ਤੇਰੇ ਮਾਂ ਮਾਰ ਲੈ ਜਿਹੜੇ ਤੂੰ ਇਹਦੀ ਮਾਂ ਨੂੰ ਮਾਰ ਲੱਗੀ ਆ ਦੇਖ ਨਹੀਂ ਨਹੀਂ ਅੱਜ ਕੱਲ ਤਾਂ ਵੈਸੇ ਵੀ ਮੰਮੀ ਜੀ ਮੂੰਹਾਂ ਦੀ ਥਿੰਕਿੰਗ ਹੈ ਨਾ ਸੱਸ ਹੋਵੇ ਤੇ ਚੰਗੀ ਹੋਵੇ ਨਹੀਂ ਤੇ ਕੰਧ ਤੇ ਫੋਟੋ ਟੰਗੀ ਹੋਵੇ ਆ ਤੇਰਾ ਬਚਪਨ ਦਾ ਸੁਪਨਾ ਸੀ ਨਾ ਤੇ ਸ਼ੋ ਵੇਖਣ ਦਾ ਉਹ ਅੱਜ ਪੂਰਾ ਹੋ ਜਾਣਾ ਇਹ ਸੁਪਨਾ ਤਾਂ ਮੈਂ ਕਦੀ ਸੁਪਨੇ ਵਿੱਚ ਵੀ ਨਹੀਂ ਵੇਖਿਆ ਆਇਆ ਪਰ ਮੇਰੇ ਸੁਪਨੇ ਹੀ ਤੂੰ ਇੱਕ ਦਿਨ ਲੜੀ ਜਾਂਦੀ ਸੀ ਮੇਰੇ ਨਾਲ ਮੈਨੂੰ ਕਦੇ ਸਟੇਜ ਸ਼ੋ ਨਹੀਂ ਵਿਖਾਇਆ ਸਟੇਜ ਸ਼ੋ ਨਹੀਂ ਵਿਖਾਇਆ ਆ ਫੜ 5 ਪਾਸ ਇੱਕ ਤੇਰਾ ਇੱਕ ਮੇਰਾ ਤੇ ਬਾਕੀ 3 ਮਹੱਲੇ ਚ ਵੰਡ ਦੇ ਮਾਂ ਪਿਓ ਨੂੰ ਵੀ ਮਹੱਲੇ ਚ ਵੰਡ ਦੇ ਉਹ ਅਸੀਂ ਇੱਥੇ ਚੌਕੀਦਾਰੀ ਲਈ ਬੈਠੇ ਆ ਮੈਂ ਸੋਚਦਾ ਸੀ ਡੈਡੀ ਕੇ ਤੁਹਾਨੂੰ ਸਮਝ ਹੀ ਨਹੀਂ ਆਉਣਾ ਸਟੇਜ ਸ਼ੋ ਨਾਲ ਤਾਂ ਸਿਆਣੀ ਹੈ ਮੁੰਡੇ ਦੀ ਸਵਾ ਗੱਲ ਸਿਆਣੀ ਹੈ ਕਾਕਾ ਸਾਡੇ ਗੋਡੇ ਖਰਾਬ ਹੋਏ ਆ ਦਿਮਾਗ ਨਹੀਂ ਕਿ ਸ਼ੋ ਸਾਨੂੰ ਸਮਝ ਹੀ ਨਹੀਂ ਆਉਣਾ ਨਹੀਂ ਡੈਡੀ ਵੀਰ ਨੂੰ ਤਾਂ ਸਿਰਫ ਭਾਬੀ ਦਿਸਦੀ ਹੈ ਅਸੀਂ ਤੇ ਜਿਵੇਂ ਤੁੰਦ 'ਚ ਖੜੇ ਆ ਨਹੀਂ ਨਹੀਂ ਮੈਂ ਤੇ ਇਹ ਸੀਗਾ ਵੀ ਤੁਹਾਡਾ ਸਟੇਜ ਸ਼ੋ 'ਚ ਕੀ ਇੰਟਰਸਟ ਹੈਨਾ ਵਾਓ ਏ ਸ਼ੇਰਾ ਸਾਡਾ ਕੀ ਇੰਟਰਸਟ ਓਏ ਮੈਂ ਬਚਪਨ 'ਚ ਰਾਮਲੀਲਾ 'ਚ ਕੰਮ ਕਰਦਾ ਰਿਹਾ ਤੇ ਮੇਰੇ ਤੋਂ ਸੋਹਣੀ ਚਾਚੀ ਤਾੜਕਾ ਤਾਂ ਅਜ ਤੱਕ ਰਾਮਲੀਲਾ 'ਚ ਬਣੀਓ ਹੀ ਨਹੀਂ ਹਾਂ ਮੈਂ ਤਾਂ ਛੋਟੇ ਹੁੰਦੇ ਸਕੂਲੇ ਬ੍ਰੇਕ ਡਾਂਸ ਕਰਦੀ ਰਹੀ ਆ ਆਹੀਂ ਮੇਰੇ ਜੰਮਦੇ ਦੀ ਪਲਸਤਰ ਲੱਗ ਗਿਆ ਸੀ ਕਹਿੰਦੇ ਕਾਕੇ ਦੀਆਂ 3 ਹੱਡੀਆਂ ਟੁੱਟੀਆਂ ਹੋਈਆਂ ਚਲੋ ਸਰਸਵਤੀ ਦਿਓ ਬੱਚਿਓ ਤਿਆਰ ਹੋਵੋ ਪਾਓ ਕੱਪੜੇ ਚੱਲੀਏ ਸ਼ੋ ਵੇਖਣ ਚੱਲ ਮੇਰੇ ਕੱਪੜੇ ਕੱਢ ਸ਼ੁਕਰੀਆ ਮਿਹਰਬਾਨ ਰੌਣਕ ਮੇਲਾ 2013 ਚ ਇਸ ਪੇਸ਼ਕਾਰੀ ਤੋਂ ਬਾਅਦ ਹੁਣ ਆ ਰਹੀ ਆ ਨੌਜਵਾਨ ਦਿਲਾਂ ਦੀ ਧੜਕਨ ਇਸ ਮਹਿਫਲ ਦੀ ਜਿੰਦ ਜਾਨ ਆਪਣੇ ਠੁਮਕਿਆਂ ਦਾ ਜਾਦੂ ਚਲਾਉਣ ਲਈ ਪੰਚ ਤੇ ਆ ਰਹੀ ਹੈ ਉਹ ਨਾਜ਼ੁਕ ਤਿਤਲੀ ਬਿਜਲੀ ਦੀ ਤਾਰ ਜਿਹਨੂੰ ਵੇਖ ਕੇ ਹਰ ਗੱਭਰੂ ਮਾਰਦਾ ਹੈ ਸੀਡੀ ਪੇਸ਼ ਹੈ ਤੁਹਾਡੀ ਨਜ਼ਰ ਸਵੀਡੀ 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 ਸਾਹਮਣੇ ਹੋਰ ਕਿ
लग गया। हेलो बेटा, माता जी कितने ने? कटड़े भी ते ज्वाला जी भी। नहीं नहीं, मैं थोड़े माता जी बारे पूछ रहा। ओ तो जी परमात्मा जी को चले गए जी। की मतलब परमात्मा दी भक्ति च लीन ने जी इस टाइम। ओ बेटा एक मिनट गल तक करा दियो। बिना बोले ही गल करनी पैनी है जी। इशारे नाल गल। तुसी छड्डो, आपा घर ही चलदे हां जी। देखो बेटा जी, कुड़मिनी नु इशारे करदे चंगे नहीं लगदे। असी घरे ही आ जाने आ। घरे चलो भाई, गाना खत्म होने वाला सी। मैं कहना शहर विच रौला पै के वेख ही जांदे। अच्छा चलो, जे प्रीत दी सास ही निकली फिर ते घरे ही वेख लिया करांगे। ओ यार चल निकली जा रही है। छोटू। हाँ जी। जनानी बन जा। मालको आगल ठीक नहीं। मामी वाले कपड़े पाला। शर्म करो, तोड़ी मामी है। थप्पड़ मारू साले दे। गंदी सोच। मेरा कहने का मतलब थोड़ी देर तक तो मामी वाला काम कराना। पर मेनू डांस ते आउंदा नहीं। ओ डांस नहीं कमड़िया, भजन बंदगी करनी आ। एक गल होर, जिन्ना चिर तेन मैं ना ठावा अपनी जगह तो उठना नहीं, भावे यमदूत लैन आ जाए। हाँ जी। ए शाम नू तेरी बोतल पक्की। चलो मोस्ट वेलकम जी, तुहाडा अपना घर है, आओ जी आओ। चलो जी, रेड विच कदमां वालिआं दी वजदी है। बड़ी रौनक लगी है जी अज। बस जी, चाइना बाजार चले सी सेल ते। मैं सोचा भैन जी उन्हां नूं पुछ चला कोई डोंगे डूंगे लेने होण तां। बड़ी डोंगी सोच है जी तुहाडी, सारे टब्बर नूं नाले लेके चलदे हां जी सेल ते। भैन जी किथे ने? मेकअप ला रहे होणे। नहीं, ओह साढ़े सत जन्मां दी मैल ला रहे ने। कपड़े धो रहे ने। पाठ कर रहे ने। पाठ कर रहे ने। ओके चलो फिर पूजा पाठ करते, किसी नु डिस्टर्ब नहीं करना चाहिए। आप फिर मिलेंगे, आप चलते हैं जी। आप थोड़ा वेट कर लेने हैं, कदों तक फिनिश करेंगे जी पूजा पाठ? फिर तो थोड़े बिस्तरे इत्थे लवाने पैने हैं, क्योंकि मम्मी जी एक बारी पाठ शुरू कर लेना फिर तो रब जी थक जांदे आ। मम्मी जी नहीं थकदे। मैं कह रही हूँ आप मम्मी जी नु डिस्टर्ब ना करिए ते चलिए। हाँ मैं ते आप कहना जी, चलो। नहीं नहीं जी, हुण तां मम्मी जी दे अगे भावे ढोल बजाई चलो, ओ नहीं डिस्टर्ब हुंदे। काका जी ढोल तां साडे कोल बजाउण लई है नहीं, गाना गा लैने आ। ओ शहर विच रौला पै गया, ओ पिंड विच रौला पै गया, ओ शहर विच रौला पै गया, ओ पिंड विच रौला पै गया। ओ अपना घर है हुण तां बइए, जिन्ना मर्जी रौला पा लो ए नहीं उड़दा। अब मम्मी जी नहीं उड़ते ना कदे भी। अंकल जी दी नजर नहीं आ रहे। ओ तो थोड़े लेट हो जाएंगे जी। लगता आगे मैं देखता। संदीप जी आ माड़ा जी, आओगे प्लीज? की गल, अंकल जी नु अंदर नहीं आन देना? नहीं नहीं, तुसी आके ले जाओ ना। घर इन्ना मैं जी, तेल सानू चोना पैना। हटो जरा। ऐदा कोई कुछ भी कहेगा दुनिया इते, तुसी गल मान लो कि किसे दे ऐदा कहंदे रहंदे लोकी। मैनू तां शर्म आ रही है जीजा जी। यार जे बंदे कोलों कोई गलती किसे तरह दी हो जांदी ते जलूस थोड़ा कड्डी ते बैठ के गल कर लईदी है। गलती नहीं है तां लापरवाही है, असीं दोनों जाने घरे वेले बैठे रहने आ, तुसी कल्ले ही बोझ लई बैठे हो कम दा। अज तां तुसी राह जांदे सिर्फ बेहोशी होयो। मैं तां दीदी नूं कहना हुंना जे इही हाल रहा तुहाडा किसे ना किसे दिन पटाका ही पऊ ट्रक दे टायर वांगू, है ना दीदी?
शर्म नहीं आती तेनू अपने जीजे का पटाका पवा दे। आओ तो शुक्र है जी, देखो मेरे घर के सामने आके दौरा पाया इन्हों, मैं चक के अंदर ले आया ते इन्हों तो फोन नंबर लेके तुहाडा तुहानू फोन कर लिया, अदरवाइज जे किते हो डगे हुंदे ना हुण तक ते इन्हां ते मक्खियां बह जानियां। चल तुसी गड्डी चको ते घर चलो। नहीं नहीं मैं अंदर आराम कर लिए। नहीं नहीं हले नहीं जी, मैं इन्हां नू जान देना हैगा क्योंकि दवाई दा असर तो देखो किन्ना, खोड़े खोड़े डिगी जांदे ने। दो तीन घंटे अंदर सौ लैण दो जी, मैं तां कहना तुसी भी आओ अंदर, अंदर आके सौ लो दो तीन घंटे। नहीं नहीं उन्हें जाना होना ना फिर। नहीं नहीं उह तां तुहाडा फोन आ गया, असीं आ गए उत्थे, हरलीन वेट कर दी। अच्छा उन्हां नू वेखते ही बुला लो जी, उह भी दो तीन घंटे अंदर सौ लैणगे। नहीं नहीं एक्चुअली हरलीन इहदी फेसबुक फ्रेंड है, मैनू मिलाउण लैके चलिया। मैं एक वारी कुड़ी नू मिल लैनी आ, जे वधिया लगदी है ते फिर असीं रिश्ते दी गल कर लवांगे। फेसबुक फ्रेंड है तां जी उहनू छेती जाके मिल ही लो, क्योंकि पता नहीं लगदा किहड़े वेले इधर उधर चैटिंग चलन लग जांदी है। क्यों भाजी दीदी छेती चलिए। तुसी आराम कर लो, पर कल तो थोड़ी ये टूरिंग शूरिंग में सब बंद करा देनी है। मैं की गल होगी जी, तुसी बाहर ही डेरे ला ले। बस सब बाजी हो रही है सी ते नाल भैन जी हो रही ए तुहाडे भाभी जी। सत श्री काल जी। मैनू तो समझ नहीं आ रहा थोड़े हस्बैंड दा किवें थैंक्स करिए। अज जे थोड़े हस्बैंड ना होंदे तो मेरे हस्बैंड की जान का की हाल होना सी, मैनू ही पता। एदा नहीं सच्ची दा जी, सच्ची बड़ी नेक रूह है, इसे करके ते साडा इहनां नाल रिश्ता जुड़िया जी। बाजी परमात्मा जोड़ियां बनाई रखे। जोड़ियां नहीं हुंदियां वीरे, जोड़ी हुंदी है। हस्बैंड दी वैल्यू की हुंदी है ए मैनू पता है। क्यों मैनू की पता जी, मेरा केड़ा कोई हस्बैंड है। चलो जी असी चलदे हां। चलो चलिए अंदर चलिए। गल सुनो मेरी, मैं तो धरने ते गया नहीं, पर आ जड़े अंदर धरना लाई बैठे ना इन्हां नू लैके तितर हो जा, नहीं तो वर्ल्ड रिकॉर्ड बनाएगा एक दिन च दो तलाकां दा। चलो चलो तुसी अंदर ते आओ, करते हैं सारा कुछ। चलो उठो यार, हुण कदों तक किसी दी पाठ पूजा डिस्टर्ब करी जानी, अगले दे गेस्ट बाहरों मुड़ मुड़ के जा रहे ने। चलो भैन जी उठ लैण ना। की भैन जी उठ लैण, तुसी किकली पानी भैन जी नाल जां पोषण पा खेलना भैन जी नाल तुसी यार। पर पुत्तर हुण आए आ ते हां प्रसाद लैके जावांगे हुण जे आए आ। कमाल करदे पे यार तुसी, आप कदे रब दा नाल लिया नहीं, किसे नूं तुसी लैण नहीं देना। हाय काका केड़ी बूटी सुंग आया बाहरों। चलो मैं उत्थे जाके आंटी जी नूं मत्था टेकानी आ। अपनी सस नू कदे मत्था टेकया, ननान दी सस नू मत्था टेक आउनी आ मैं जाके, मैं आपे ही टेक आउना मत्था, लै आउना आशीर्वाद, सारिया जाके बन जाएगा आशीर्वाद। मैं यार ना बोलो तुसी विच, मैं तो बोलिया ही नहीं, बोलन ते लगे सी ना रोकदा जी। तू भाभी खेड़न वाला, मैं तां किसे नूं सीप च नहीं जितण दिता। ते बाकी सब वधिया? हां जी। चल मैम की लाऊंगे? वन कॉफी विद शुगर फ्री। जे शुगर फ्री मिलदी है तां किलो मैनू भी कॉफी। ਤੁਸੀਂ ਦੱਸੋ ਫੇਸਬੁੱਕ ਤੇ ਇੱਕ ਦੂਜੇ ਨੂੰ ਕਿਵੇਂ ਪਸੰਦ ਕੀਤਾ? ਇਹ ਪੰਜਾਬੀ ਬੋਲੇ ਨਾ ਤੇ ਮੈਂ ਇੰਗਲਿਸ਼ ਚੜਦਾ ਸੀ, ਇਹ ਮੇਰੀ ਲੁੱਕ ਤੇ ਮਰਦੀ ਸੀ ਤੇ ਮੈਂ ਇਹਦੇ ਲੱਕ ਤੇ ਮਰਦਾ ਸੀ। ਇਹਦੀ ਲੁੱਕ ਤੇ ਇਹਨਾਂ ਨੇ ਫੋਟੋ ਹੀ ਇੰਨੇ ਸੋਹਣੇ ਮਾਡਲ ਦੀ ਲਗਾਈ ਸੀ ਕਿ ਮੈਂ ਡੁੱਲ ਗਈ ਤੇ ਮੈਂ ਇਕੱਠੀ ਕਰ ਲਈ। ਪਰ ਸੱਚੀ ਦੱਸਿਓ, ਜਦ ਐਕਚੁਅਲ ਵਿੱਚ ਦੇਖਿਆ ਤਾਂ ਧੱਕਾ ਤਾਂ ਲੱਗਿਆ ਹੋਣਾ। ਦਿਲ ਤਾਂ ਕੀਤਾ ਸੀ ਇਹਨਾਂ ਦੇ ਵੱਟ ਕੇ ਇੱਕ ਚਪੇੜ ਲਾਵਾਂ, ਪਰ ਫਿਰ ਇਹਨਾਂ ਨੇ ਕਿਹਾ ਕਿ ਵਿਆਹ ਤੋਂ ਬਾਅਦ ਜੇ ਸੁੱਕਾ ਜਿਹਾ ਮਾਡਲ ਵੀ ਮੋਟਾ ਹੋ ਗਿਆ ਫਿਰ ਵੀ ਤਾਂ ਜ਼ਿੰਦਗੀ ਗੁਜ਼ਾਰੇਗੀ। ਸਿੰਪਲ ਇਹ ਤਾਂ ਸਿਆਣਾ ਹੈ। ਚਲੋ ਕੁੜੀ ਤਾਂ ਮੈਨੂੰ ਪਸੰਦ ਹੈ, ਹੁਣ ਇਹ ਦੱਸ ਅੱਗੇ ਕੀ ਕਰਨਾ? ਅੱਗੇ ਕੀ ਕਰਨਾ? ਕਾਫੀ ਆ ਜਾਣ ਤਾਂ ਫਿਰ ਲੰਚ ਕਰਦੇ ਆ। ਤੁਹਾਡੇ ਡੈਡੀ ਨੂੰ ਇਹ ਪਸੰਦ ਆ ਜੂ। ਡੈਡ ਨੂੰ ਕਹਾਂਗੀ ਕਿ ਵਿਆਹ ਤੋਂ ਬਾਅਦ ਇਹਨਾਂ ਨੂੰ ਪੇਕੇ ਘੱਟ ਲੈ ਕੇ ਆਵਾਂਗੀ, ਤੇ ਡੈਡ ਦੇ ਸਾਹਮਣੇ ਤੁਸੀਂ ਜ਼ਿਆਦਾ ਬੋਲਣਾ ਵੀ ਨਹੀਂ ਕਿਉਂਕਿ ਮੇਰੇ ਡੈਡ ਨੂੰ ਘੱਟ ਸਿਆਣੇ ਲੋਕ ਪਸੰਦ ਨਹੀਂ। ਵੈਸੇ ਗੱਲ ਸੁਣ, ਤੇ ਜਿੰਨਾ ਤੂੰ ਦੇਖਣ ਨੂੰ ਕਮੀਨਾ ਲੱਗਦਾ ਨਾ ਉਹਨਾਂ ਕਮੀਨਾ ਹੈ ਨਹੀਂ ਤੂੰ। ਬਈ ਤੇਰੀਆਂ ਵੀ ਕਰਤੂਤਾਂ ਹੀ ਨੀਚ ਬੰਦੇ ਵਾਲੀਆਂ ਨੇ, ਬੰਦਾ ਨੀਚ ਹੈ ਨੀ ਤੂੰ। ਲੈ ਵੀਰੇ ਅੱਜ ਆਪਾਂ ਦੁਸ਼ਮਣੀ ਖਤਮ ਕਰਕੇ ਨਾ
ਇਹਨੂੰ ਦੋਸਤੀ ਚ ਬਦਲ ਦੇਣਾ ਤੇ ਆਪਾਂ ਐਵੇਂ ਦੋਸਤੀ ਨੂੰ ਰਿਸ਼ਤੇਦਾਰੀ ਚ ਬਦਲ ਦੇਣਾ ਚੱਕ ਸਾਲਾ ਤਾਂ ਤੁਸੀਂ ਵੜਨਾ ਬਾਈ ਜੀ ਆਪਣਾ ਰੋਲ ਤਾਂ ਜੀਜੇ ਵਾਲਾ ਹੈ ਵੈਸੇ ਤੈਨੂੰ ਗੱਲ ਦੱਸਾਂ ਬੰਦਾ ਤੈਨੂੰ ਲੰਡਾ ਜਿਹੜਾ ਹੀ ਚੰਗਾ ਹੁੰਦਾ ਆ ਫਾਹਾ ਜਿਹੜਾ ਨਾ ਵਿਆਹ ਵਾਲਾ ਗੱਲ ਚ ਪਾਉਣ ਦਾ ਕੋਈ ਫਾਇਦਾ ਹੈ ਨਹੀਂ ਲੈ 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 ਆਪ ਤਾਂ ਤੁਸੀਂ ਡਬਲ ਰਸੇ ਵਾਲਾ ਬਾਹਾ ਗੱਲ ਚ ਪਾਇਆ ਹੈ ਸਾਡੀ ਵਾਰੀ ਇੱਕ ਨੂੰ ਵੀ ਮਨਾ ਕਰੀ ਜਾਂਦੇ ਹੋ ਹਾਲੀਵੁੱਡ ਕੰਧਾਂ ਦੇ ਵੀ ਕੰਨ ਹੁੰਦੇ ਆ ਲੈ ਬਾਈ ਕੰਨ ਹੁੰਦੇ ਆ ਕੰਧਾਂ ਦੀ ਕਿਹੜਾ ਜ਼ੁਬਾਨ ਹੁੰਦੀ ਆ ਵੀ ਜਿਹੜਾ ਸਣੀਆ ਅੱਗੇ ਦੱਸ ਦੂ ਗਿਆ ਇਹ ਭਾਵੇਂ ਜੋਗਿੰਦਰ ਹੋਵੇ ਜਾਂ ਸੁਰਿੰਦਰ ਹੋਵੇ ਮੈਂ ਪ੍ਰਭਾਵਿਤ ਨਹੀਂ ਹੋਣਾ ਹਾਂ ਕਾਕਾ ਜੀ ਕਿੱਥੇ ਤੱਕ ਪੜ੍ਹੇ ਹੋ ਤੁਸੀਂ ਹੈਦਰਾਬਾਦ ਤੱਕ ਪੜ੍ਹੇ ਹਾਂਜੀ ਹਾਂਜੀ ਅੱਧੀ ਪੜ੍ਹਾਈ ਇਹਨਾਂ ਨੇ ਇੱਥੇ ਕੀਤੀ ਹੈ ਤੇ ਬਾਕੀ ਦੀ ਹੈਦਰਾਬਾਦ ਭਾਰ ਕਿੰਨਾ ਹੈ ਤੁਹਾਡਾ ਤੁਹਾਡੇ ਚ ਰਿਸ਼ਤਾ ਕਰਨ ਤੋਂ ਪਹਿਲਾਂ ਲਾੜੇ ਦਾ ਭਾਰ ਵੀ ਤੋਲਦੇ ਨੇ ਜੀ ਪਾਪਾ ਰਿਸ਼ਤਾ ਕਰਨ ਵੇਲੇ ਭਾਰ ਕੌਣ ਪੁੱਛਦਾ ਕੰਮ ਕੀ ਕਰਦੇ ਹੋ ਤੁਸੀਂ ਆਈ ਏਮ ਕੈਪਟਨ ਆਰਮੀ ਚ ਨਾ ਨਾ ਭੰਗੜੇ ਦਾ ਸਿਹਤ ਦੇਖ ਕੇ ਤਾਂ ਤੁਹਾਡੀ ਲੱਗਦਾ ਹੈ ਕਿ ਤੁਸੀਂ ਰੌਲਾ ਹੀ ਪਾ ਸਕਦੇ ਹੋ ਭੰਗੜਾ ਕਿਵੇਂ ਪਾ ਲੈਂਦੇ ਹੋ ਪਾਪਾ ਤੁਸੀਂ ਇਹਨਾਂ ਨੂੰ ਜ਼ਲੀਲ ਕਰ ਰਹੇ ਹੋ ਜੇ ਰਿਸ਼ਤਾ ਗਲਤ ਹੋ ਗਿਆ ਤਾਂ ਸਾਰੇ ਸ਼ਹਿਰ ਨੇ ਮੈਨੂੰ ਜ਼ਲੀਲ ਕਰਨਾ ਹੈ ਲੋਕਾਂ ਨੂੰ ਕੀ ਕਹਾਂਗਾ ਕਿ ਲਾੜਾ ਲੁੱਡੀਆਂ ਪਾਉਂਦਾ ਹੈ ਪਰ ਪਾਪਾ ਭੰਗੜੇ ਦਾ ਕੈਪਟਨ ਹੋਣਾ ਕੋਈ ਛੋਟੀ ਗੱਲ ਨਹੀਂ ਅੱਛਾ ਮੈਂ ਕਿਸੇ ਭੰਗੜੇ ਵਾਲੇ ਨੂੰ ਤਨਖਾਹ ਮਿਲਦੀ ਤਾਂ ਦੇਖੀ ਨਹੀਂ ਅੱਜ ਤੱਕ ਕਾਕਾ ਜੀ ਤੁਹਾਡੇ ਬਸ ਦਾ ਕੰਮ ਨਹੀਂ ਹੈ ਕਿਸੇ ਹੋਰ ਨੂੰ ਭੇਜੋ ਪਰ ਮੈਂ ਵਿਆਹ ਇਹਨਾਂ ਨਾਲ ਹੀ ਕਰਾਉਣਾ ਮੈਂ ਗੱਲਬਾਤ ਬਾਰੇ ਕਹਿ ਰਿਹਾ ਕਿਸੇ ਵੱਡੇ ਨੂੰ ਭੇਜੇ ਪਰ ਇਹਦੇ ਤਾਂ ਮੰਮੀ ਡੈਡੀ ਵੀ ਨਹੀਂ ਹੈਗੇ ਪਾਪਾ ਅੱਛਾ ਕੀ ਹੋਇਆ ਸੀ ਉਹਨਾਂ ਨੂੰ ਮੰਮੀ ਜੀ ਦਾ ਕਤਲ ਹੋ ਗਿਆ ਸੀ ਜੀ ਤੇ ਡੈਡੀ ਉਹਨਾਂ ਨੂੰ ਫਿਰ ਫਾਂਸੀ ਹੋ ਗਈ ਮੁੰਡਾ ਚੰਗੇ ਖਾਨਦਾਨ ਦਾ ਲੱਗਦਾ ਇਹ ਰੀਤ ਉੱਥੇ ਹੀ ਬੰਦ ਹੋ ਗਈ ਸੀ ਕਿ ਅੱਗੇ ਵੀ ਚੱਲੂ ਨਹੀਂ ਜੀ ਬੰਦ ਹੋ ਗਈ ਸੀ ਜੀ ਹੁਣ ਤੱਕ ਕਰਦਾ ਧਰਤਾ ਮੇਰੇ ਜੀਜਾ ਜੀ ਨੇ ਜੀ ਸਾਰਾ ਫਿਰ ਉਹਨਾਂ ਨੂੰ ਭੇਜੀ ਕੀ ਨਾਂ ਹੈ ਉਹਨਾਂ ਦਾ ਜੀ ਸੰਦੀਪ ਚੀਮਾ ਸੇਮ ਨਾਮ ਦਾ ਇੱਕ ਸੱਜਣ ਸਾਡਾ ਵੀ ਹੈ ਜਿਨ੍ਹਾਂ ਦੇ ਆਪਾਂ ਕਿਰਾਏਦਾਰ ਹਾਂ ਤੂੰ ਹੋਏਂਗੀ ਮੈਂ ਤਾਂ ਕਿਸੇ ਦਾ ਕਿਰਾਏਦਾਰ ਨਹੀਂ ਹੈ ਹਾਂ ਉਹ ਚੀਮੇ ਤੂੰ ਮੈਨੂੰ ਭੇਜੇ ਕਹੀਂ ਆ ਕੇ ਮਿਲੇ ਮੈਨੂੰ ਨਹੀਂ ਆਪਸ ਚ ਹੀ ਮਿਲਦੇ ਰਹੋ ਕਿਸੇ ਪਾਰਕ ਚ ਜਿੱਥੇ ਪੁਲਿਸ ਨਾ ਪੈਂਦੀ ਹੋਵੇ ਚੰਗਾ ਚਲੋ ਫਿਰ ਤੁਹਾਡੀ ਭੰਗੜੇ ਦੀ ਰਿਹਰਸਲ ਦਾ ਟਾਈਮ ਹੋਣਾ ਹੈ ਜਮਾ ਚੰਗਾ ਜੀ ਬਸ ਬਸ ਹੋ ਗਿਆ ਅੱਜ ਦੀਦੀ ਦੀਦੀ ਅੱਜ ਇੱਕ ਪਾਸਾ ਕਰਵਾਈ ਦਿਓ ਚਿੰਤਾ ਨਾ ਕਰ ਤੂੰ ਮੇਰੀ ਹੈਲਪ ਕਰਦੇ ਰਹੋ ਹੈ ਤੂੰ ਗੱਲ ਸ਼ੁਰੂ ਕਰ ਜੀਜਾ ਜੀ ਵਿਆਹ ਤਾਂ ਬੰਦੇ ਦਾ ਇੱਕੋ ਵਾਰੀ ਹੁਣ ਆਉਂਦਾ ਨਾ ਕੀ ਮਤਲਬ ਤੇਰਾ ਓਹੋ ਇਹ ਕੁੜੀ ਨੂੰ ਪਿਆਰ ਕਰਦਾ ਹੈ ਅੱਛਾ ਬੇਟੇ ਨੂੰ ਤੇਰਾ ਪਸੰਦਰ ਨੇ ਡਰਾ ਕੇ ਰੱਖਤਾ ਸੀ ਮੈਨੂੰ ਹੈ ਕਿੰਨਾ ਕੁ ਪਿਆਰ ਕਰਦਾ ਕੁੜੀ ਨੂੰ ਜਦੋਂ ਮਿਲੀਦਾ ਕਾਫੀ ਕਰੀਦਾ ਜੀ ਬਾਕੀ ਤੁਸੀਂ ਦੇਖ ਲਿਓ ਪਿਆਰ ਕਰਦੇ ਹਾਂ ਨਹੀਂ ਜੀ ਵੈਸੇ ਵੀ ਕੁੜੀ ਕਿਵੇਂ ਹੈ ਵੇਖ ਬੱਲਿਆ ਇਸ਼ਕ ਤਾਂ ਉਸ ਰੱਬ ਸੱਚੇ ਦੀ ਬਖਸ਼ਿਸ਼ ਹੁੰਦੀ ਹੈ ਲੋਕੀ ਤਾਂ ਐਵੇਂ ਕਹਿੰਦੇ ਫਿਰਦੇ ਆ ਵੀ ਮੈਂ ਉਹ ਕੀਤਾ ਮੈਂ ਆਹ ਕੀਤਾ ਜਿਹਨੇ ਇਸ਼ਕ ਨੇ ਕੀਤਾ ਉਹਨੇ ਸਵਾਹ ਕੀਤਾ ਕੀ ਕਰਦੇ ਆ ਕੁੜੀ ਦੇ ਫਾਦਰ ਫਾਦਰ ਦਾ ਨਾਮ ਮੇਹਰ ਸਿੰਘ ਹੈ ਜੀ ਤੇ ਉਹਨਾਂ ਦੀ ਦੁਕਾਨ ਹੈ ਬਾਬਲਪੁਰੀ ਜੀ ਰੇਰੂ ਚੌਂਕ ਹਾਂਜੀ ਹਾਂਜੀ ਮੈਂ ਚਪੇੜ ਮਾਰਨੀ ਤੇਰਾ ਮੂੰਹ ਤੇ ਬਕਵਾਸ ਕਰਦਾ ਇਸ਼ਕ ਕਰੇਗਾ ਵੱਡਾ ਹੈ ਸਾਲਾ ਰਾਂਝਾ ਕਿਸੇ ਥਾਂ ਦਾ ਇਸ਼ਕ ਚੜਿਆ ਇਹਨੂੰ ਹੈ ਮੈਂ ਕਸੋਨਾ ਮਾਰ ਕੇ ਤੇਰੀ ਨਾਸਾਂ ਭੰਦਣੀਆਂ ਇਸ਼ਕ ਦਾ ਭੂਤ ਚੜਿਆ ਜਿਹੜਾ ਤੈਨੂੰ ਤੁਸੀਂ ਆਪ ਹੀ ਤਾਂ ਕਹੇ ਵੀ ਜਿਹਨੇ ਇਸ਼ਕ ਨਹੀਂ ਕੀਤਾ ਉਹਨੇ ਸਵਾਹ ਕੀਤਾ ਅਬ ਤੂੰ ਸਵਾਹ ਕਰ ਲੈ ਮੈਂ ਸਵਾਹ ਇਕੱਠੀ ਕਰ ਲਾਂਗਾ ਤੇਰਾ ਇਸ਼ਕ ਨਹੀਂ ਉਹ ਇਕੱਠਾ ਹੋਣਾ ਮੇਰੇ ਕੋਲੋਂ ਕਿਸੇ ਨੂੰ ਪਿਆਰ ਕਰਨ ਚ ਕੀ ਬੁਰਾਈ ਹੈ ਓਏ ਉਹ ਪਿੱਤਲ ਤੇ ਸੋਨੇ ਦਾ ਪਾਣੀ ਚੜਾ ਕੇ ਵੇਚੀ ਜਾਂਦਾ ਤੇ ਕਿਹੜਾ ਕੁੜੀ ਤੇ ਪਾਣੀ ਚੜਾ ਕੇ ਉਹਨੂੰ ਤੋੜ ਦੇਣਾ ਇੱਕ ਵਾਰੀ ਮਿਲ ਤਾਂ ਲਓ ਮਿਲ ਤਾਂ ਲਓ ਪਿਓ ਮਾਰ ਕੇ ਮਾਂ ਨੂੰ ਤਾਂ ਆਪ ਫਾਂਸੀ ਚੜ ਗਿਆ ਮੁੰਡੇ ਨੂੰ ਇਸ਼ਕ ਚੜੇ ਨੇ ਦੀਦੀ ਤੂੰ ਕਿਉਂ ਬੈਠੀ ਹੈ ਤੁਸੀਂ ਵੀ ਤਾਂ ਭੱਜ ਕੇ ਵਿਆਹ ਕਰਾਇਆ ਤੇ ਅਸੀਂ ਕਿਹੜਾ ਭੱਜ ਕੇ ਜ਼ਿਆਦਾ ਦੂਰ ਚਲੇ ਗਏ ਸੀ ਇੱਥੇ ਨੇੜੇ ਕਰਾ ਲਿਆ ਸੀ ਵਿਆਹ ਠੀਕ ਹੈ ਫਿਰ ਮੇਰੇ ਕੋਲ ਦੋ ਹੀ ਆਪਸ਼ਨਾਂ ਨੇ ਜਿਹੜੀ ਠੀਕ ਹੈ ਦੱਸ ਦਿਓ ਦੋਵੇਂ ਗਲਤ ਨੇ ਸੁਣੀ ਤੱਕ ਵੀ ਨਹੀਂ ਇੱਕ ਵਾਰੀ ਸੁਣ ਤਾਂ ਲਓ ਆਪਸ਼ਨਾਂ ਬੋਲ ਕਮਿਸਟ ਕੋਲ ਜ਼ਹਿਰ ਹੈ ਤੇ ਕਿਲੋਮੀਟਰ ਤੇ ਨਹਿਰ ਹੈ ਤੂੰ ਕਾਕਾ ਡੁੱਬ ਕੇ ਹੀ ਮਾਰ ਫਿਰ ਮਹੀਂਵਾਲ ਵੀ ਨਹਿਰ ਚ ਡੁੱਬ ਕੇ ਮਰੇ ਠੀਕ ਹੈ ਫਿਰ ਵੀਰੇ ਮੇਰੀ ਗੱਲ ਸੁਣ ਵੀਰਾ ਤਾਂ ਹੁਣ ਡੁੱਬੂ ਵੀਰੇ ਵੀਰੇ ਉਹ ਵੀਰਾ ਤਾਂ ਹੁਣ ਡੁੱਬੂ ਹੀ ਡੁੱਬੂ ਦੇਖੋ ਮੇਰੀ ਤੇ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਓ ਜੇ ਮੇਰੇ ਭਰਾ ਨੂੰ ਕੁਝ ਹੋ ਗਿਆ ਨਾ ਤਾਂ ਇਸ ਘਰ ਚ ਤਬਾਹੀਆਂ ਮਚ ਜਾਣਗੀਆਂ ਦੇਖ ਲਓ ਮੇਰੀ ਗੱਲ ਤਾਂ ਵਿਚਾਰਾ ਮੇਰਾ ਵੀਰ ਚਲੋ ਠੀਕ ਹੈ ਹੁਣ ਤਾਂ ਫਿਰ ਭਈਆ ਤੂੰ ਜੀ ਮਨਾਇਆ ਕਰੀ ਕਰਵਾ ਚੌਥ ਤਾਂ ਤੇਰਾ ਗਿਆ ਤੇ ਨਾ ਪਾਰੀ ਜੀਤੇ ਸਾਲਾ ਤੇਰੇ ਮਾਪੇ ਪੜੇ ਲਿਖੇ ਨਹੀਂ ਗਏ ਕਾਟੀ ਥੋੜਾ ਮਤਲਬ ਜਿਦਾ ਅੰਡਰ ਮੈਟ੍ਰਿਕ ਤਾਂ ਹੀ
जे पढ़े लिखे होंगे घट्टो घट्ट तेन इन्हें तो सिखाते भी किसी के घर आने तो पहला बिल मारी दी होंगी। तू बिल मारी नू रोन दिया, मेरी मत मारी पई है। पागला मैं तेन मुबारक देन आया, तेरी प्रमोशन हो गई है। थैंक यू। वैसे मैं लगा कि अभी जी मेरी प्रमोशन होगी। नहीं, वो तू एक बार साला बन के गया ना रिश्ता तड़ाने, एरकी जीजा बन के जा रहे हैं रिश्ता तड़ाने, चक प्रमोशन। इतने रख हूँ कि ढोल का पड़ा पाड़ना मेरे साले का ही दबार तो वैसे एह जे काम दे पैसे पूसे लेंदे चंगे तो लगते नहीं। नहीं नहीं पैसे नहीं है, एड्रेस है जिथे जाना। कितने फस गया बापू मैं, बंदे मारन वाला बंदा साला लोकां दी पानियां मारदा फिरदा। हो जाएगा ना काम। थैंक यू सो मच। परी भैण तो मंगी सी, दे भरा गया। चलो फैमिली तो साली एक ही आ। हां जी सत श्री अकाल जी, बैठो। हां जी लोकी मैनू चीमा कहंदे ने। लोकी तां कुछ ना कुछ कहंदे ही रहंदे ऐ, परवाह नहीं करी दी हुंदी, आपे हट जाणगे। ओ नहीं नहीं मेरा नां चीमा है। लै फिर तां लोकां ने कहना ही होया, गलती तां फिर अपनी है सारी। ओ तुसी समझ नहीं रहे। हां मैनू कैप्टन मनिंदर ने भेजिया। रैली रूल लिया कोई? ओ कैप्टन साहब ने नहीं, भंगड़े दे कैप्टन मनिंदर ने। मैं ओदा जीजा आ। अच्छा अच्छा अच्छा, तुसी भी ओदे नाल भंगड़ा पंगड़ा पांदे हो? ना अपना ता बिजनेस सेट है जी, भंगड़े पंगड़े आले नु अजकल कुड़ी कौन दंदा? जे भंगड़े आले नु कोई कुड़ी नहीं दंदा तो तुसी एथे की करन आए हो? मैं ता यही देखण आया भी ऐसा कीड़ा कमड़ा है जेड़ा कुड़ी देण नु तैयार हो गया। ए बदतमीजी है। वाह तुसी ता बड़ा मेरे आंदे दे मुरे रूह अफजा करता, जे जे बदाम मेरे अगे कीते होई मैं थोड़े अगे करते। ए तुसी मेरी दुकान ते आके मेरी बेइज्जती कर रहे हो? तुसी जिथे करौनी आपा उथे चले चलदे आ, खर्चा मेरा। एदा मतलब तुसी लड़ाई करन आए हो मेरे नाल? ना जी मैं तो आपदे साले दा रिश्ता करन आया, लड़ाई तां तुसी करी जाने हो। इस तरह किस तरह करदी है रिश्ता? थोड़ा साला काम तां कोई करदा नहीं। ना तुसी छड़कणा करदे हो, थोड़े भी तां कारीगरे करदे ने। असी क्यों करिए काम, असी दुकान दे मालिक हैं। वाह 50 रुपये महीना किराए ते किसे दी दुकान दबी है, आखे असी दुकान दे मालिक हां। एदा तां मेरा साला भी 32 किल्लियां दा मालिक आ। ओ क्यों करे काम? फुल तां 32 किल्लियां दा मालिक असी। किन्ने किल्ले कहे सी? 32। 32 किल्लियां दा कल्ला मालिक है वो? कल्ला। होगा 32 किल्लियां दा मालिक, असी की लेना है। चलो ठीक है फिर रिश्ते लियो, ना ही समझिए मालिक चढ़दी कला च रखे। गल सुन, हड्डियां तोड़न वाला बंदा पहली बारी रिश्ता तोड़ के आया, किदां दा लग रहा? चेंज चेंज जिहा लग रहा, पर एक गल मेरी तोड़ी हड्डी भावे जुड़ जाए आ रिश्ता नहीं जुड़दा। ISI मारका लगे तोड़िया साला। मारका ते पता नहीं साला मेरा साला मारता तू। चल बह जा। चल हुण नकली जिहा अफसोस तो कर लईए। ऐ कर तू, तू कर अफसोस, मैं बीयर फड़ के लियाना। पर अफसोस ऐसा करी भी पता ना लगे भी अंदरों अंदर ही तू खुश है। नेरिया लिया देंगे। हेलो हेलो साले वीरे, कोई गल नहीं है, टेंशन नहीं लेदी हुंदी, रब जो करदा ठीक ही करदा है। जीजा जी रब इस तो वधिया होर की करूं, लव यू टू मच जीजा जी, लव यू टू मच। साला हिल गया लगदा। हां जीजा जी हरलीन दे डैडी रिश्ते लई बन गए। की ओ ता अच्छी आ रिया ठाका लाउण? ठाका? हां जी हां जी ठाका। कमाल करी चना, तेनू साले एक्टिंग ट्राई करनी चाहिदी आ फिल्मा फिल्मा च। ਉਹਨਾਂ ਨੇ ਤਾਂ ਫੇਸਬੁੱਕ ਤੇ ਮੇਰੀ ਫੋਟੋ ਵੀ ਅਪਲੋਡ ਕਰਤੀ, ਸਾਡਾ ਕਮਿੰਗ ਸੂਨ ਜੋਈ। ਅੱਜ ਆ ਰਿਹਾ ਮੰਗਣੀ ਕਰਨ ਤੇਰੀ ਸਾਲਿਆ। ਹਾਂਜੀ ਮੇਰੀ ਜੀਜਾ ਜੀ, ਤੂੰ ਨਹੀਂ ਬਚਦਾ। ਠੀਕ ਹੈ ਚੱਕਦੇ ਫੱਟੇ, ਹੁਣ ਤਾਂ ਬਚ ਗਿਆ, ਹੁਣ ਨਹੀਂ ਵੀਰਾ ਡੁੱਬਦਾ। ਉਹ ਵਧਾਈਆਂ ਯਾਰ ਤੈਨੂੰ, ਫੋਨ ਕੱਟ ਬਸ। ਕੀ ਹੋਇਆ ਸਾਲਾ? ISI ਮਾਰ ਕੇ ਦਾ ਕੀ ਕਹਿ ਆ ਨੂੰ ਮੇਰ ਸਿੰਘ ਨੂੰ, ਉਹ ਤੇ ਸ਼ਰਾਧ ਦੀ ਸ਼ਕਲ ਲੈ ਕੇ ਆ ਰਿਹਾ ਮੇਰੇ ਸਾਲੇ ਦਾ। ਕਮਾਲ ਦੀ ਗੱਲ ਆ, ਜਿੰਨਾ ਮਾੜਾ ਮੈਂ ਬੋਲ ਕੇ ਆਇਆ ਉਹ ਇਦੋਂ ਬਾਅਦ ਤਾਂ ਬੰਦਾ ਤੁਹਾਡੇ ਘਰੇ ਮਰੇ ਤੇ ਬੈਣ ਪਾਉਣ ਨਾ ਆਵੇ, ਉਹ ਸ਼ਗਨ ਪਾਉਣ ਆ ਰਿਹਾ। ਮੈਨੂੰ ਤਾਂ ਕੁੜੀ ਦੇ ਕਰੈਕਟਰ ਤੇ ਸ਼ੱਕ ਹੋ ਰਿਹਾ, ਪਤਾ ਕਰਾ ਲਾ ਵੀ ਠੀਕ ਆ ਕਿ ਨਹੀਂ। ਉਹ ਯਾਰ ਕੁੜੀ ਜਿੱਦਾਂ ਦੀ ਮਰਜ਼ੀ ਹੋਵੇ, ਆਖਰ ਤੇ ਕਿਸੇ ਨਾ ਕਿਸੇ ਦੇ ਘਰ ਜਾਣੀ ਹੁੰਦੀ ਨਾ ਵਿਆਹ ਕੇ। ਹੈਲੋ ਮੇਰੀ ਗੱਲ ਸੁਣ ਲੈ, ਹੁਣ ਮੇਰੀ ਥਾਂ ਤੇ ਮਨਿੰਦਰ ਦਾ ਜੀਜਾ ਬਣ ਕੇ ਨਾ ਇਹ ਵਿਆਹ ਤੂੰ ਹੀ ਉਹ ਭੁਗਤਾਏਗਾ, ਤਾਂ ਹੀ ਬਣੇਗਾ ਮੇਰਾ ਜੀਜਾ। ਸਲਾਬ ਜਿਵੇਂ ਦੋ ਦੋ ਥਾਂ ਤੇ ਜੀਜਾ ਬਣਿਆ ਹੋਇਆ, ਮੈਨੂੰ ਪਤਾ ਨਹੀਂ ਕਿੱਥੇ ਕਿੱਥੇ ਜੀਜਾ ਬਣਾਊਗਾ।
वैसे अपने मनिंदर का व्याह ही वेखणगे। हां जी, ये कल्ले क्यों? सुख नाल सारी देखणगे व्याह। ओ नहीं नहीं वड्डे वीर, तू समझया नहीं, मैं एक्चुअली ना वेडिंग प्लानर हां। व्याह दा सारा इंतजाम, हर चीज अपने हाथी सजाई दिया, सिर्फ वट्टी नहीं छड़ के। लाड़ा भी सजा देने? जे पेमेंट पूमेंट टाइम सर ना मिले तो कई बारी लाड़ा भी सजा देईदा। बहुत शुक्रिया। चलो जी, दैट्स वेरी गुड, बस इतना वधिया होना चाहिए। ले वधिया। अगला पूरे जिले का सब तो वड्डा वेडिंग प्लानर है। छे छे साल वारी नहीं आउंदी लोकां दी। जेड़े लाड़े वोटियां अजे स्कूल च पढ़दे हैं ना, नौवीं दसवीं च, उन्हां दे एडवांस फड़ी बैठा है। वो तां संदीप मेरा यार बन गया जी। कोई चांस? अदरवाइज जी मटेंद्र मेरे कोले डायरेक्ट आउंदा ना जी, आ बिजू दे तौले आ जाने सीगे, पर व्याह दी डेट नहीं सी मिलनी। तौले तां साले दे हुण वी आए होए आ डाई लाउंदा। पर मैं थोड़ी कंपनी दा नां नहीं सुनया जी कदे। ना तां हले छोटे वीर मैं दस्सिया ही नहीं। हुण तक किदे किदे व्याह करवाया जी? सलमान खान दा नां सुनया जी? सुनया जी। ਉਹਦੇ ਵਿਆਹ ਦਾ ਸਾਰਾ ਇੰਤਜ਼ਾਮ ਆਪਾਂ ਹੀ ਕੀਤਾ, ਪਰ ਉਹਦਾ ਤਾਂ ਹਲੇ ਵਿਆਹ ਹੀ ਨਹੀਂ ਹੋਇਆ। ਛੋਟੇ ਐਡਵਾਂਸ ਫੜਿਆ ਹਲੇ, ਵਿਆਹ ਦੀ ਵਾਰੀ ਤਾਂ ਹਲੇ 6 ਸਾਲਾਂ ਬਾਅਦ ਆਉਣੀ ਹੈ ਉਹਦੀ। ਛੱਡੋ ਹੁਣ, ਤੁਸੀਂ ਦੱਸੋ ਕੀ ਲਓਗੇ? ਆ ਪੇਮੈਂਟ ਤਾਂ ਜੀ ਦੇਖੋ ਚੈੱਕ ਕਰਾ ਹੀ ਲਵਾਂਗੇ ਜੀ। ਨਹੀਂ ਮੈਂ ਪੁੱਛ ਰਹੀ ਸੀ ਚਾਹ ਕਾਫੀ ਕੁਛ। ਯਾਰ ਬੀਬੀਆਂ ਨੂੰ ਬੜੀ ਪ੍ਰੋਬਲਮ ਹੁੰਦੀ, ਸਿੱਧਾ ਚਾਹ ਕਾਫੀ 'ਚ ਜਾ ਕੇ ਵੜਦੀ। ਹੋਰ ਵੀ 100 ਗੱਲਾਂ ਹੁੰਦੀਆਂ ਪੁੱਛਣ ਵਾਲੀਆਂ। ਓਕੇ, ਤੁਹਾਨੂੰ ਕੋਈ ਪੁੱਛੇ ਵੈਡਿੰਗ ਕੌਣ ਪਲਾਨ ਕਰ ਰਿਹਾ, ਕੀ ਕਹੋਗੇ? ਇਹ ਮੰਨ ਲਓ ਉੱਥੇ ਨਹੀਂ, ਫੇਰ ਤੇ ਇਹ ਉਹ ਛੱਡ ਕੇ ਅਗਲੇ ਦਾ ਨਾਂ ਹੀ ਪੁੱਛ ਲਓ ਸਿੱਧਾ। ਗੁੱਡ ਆਈਡੀਆ, ਸੌਰੀ ਮੈਂ ਤਾਂ ਤੁਹਾਡਾ ਨਾਂ ਹੀ ਨਹੀਂ ਪੁੱਛਿਆ। ਪੁੱਛੋ ਜੀ, ਕੀ ਨਾਂ ਹੈ ਤੁਹਾਡਾ? ਬੰਦੇ ਨੂੰ ਗੌਰਵ ਜੈਨ ਕਹਿੰਦੇ ਨੇ ਜੀ, ਤੇ ਗੌਰਵ ਜੈਨ ਨੂੰ ਸ਼ਾਰਟ 'ਚ ਜੀ ਜੇ ਕਹਿੰਦੇ ਨੇ ਜੀ। ਆਈ ਲਵ ਯੂ ਜੀ ਜੇ। ਜੀ ਜੇ, ਨਾਈਸ ਨੇਮ, ਜੀ ਜੇ। ਜੀ ਜੇ ਅਰਲੀਨ ਜੀ, ਇਹ ਨੇ ਮੇਰੇ ਮਿੱਤਰ ਪਵਿੱਤਰ। ਕੰਗ੍ਰੈਚੁਲੇਸ਼ਨ ਜੀ, ਭਾਬੀ ਜੀ, ਥੈਂਕ ਯੂ ਜੀ। ਖਾਓ ਪੀਓ ਜੀ ਕੁਛ। ਚੀਮਿਆ, ਬਸ ਤਾਂ ਨਹੀਂ ਜਾਵਾਂਗੇ ਓਏ? ਨਾ ਨਾ, ਬਸ ਤੂੰ ਸਾਰੇ ਵਿਆਹ 'ਚ ਮੇਰੇ ਨਾਲ ਨਾਲ ਜੁੜ ਕੇ ਰਹੀਂ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ, ਜੀ ਜਾਏਂਗੇ ਜੀਤਾ ਹੈ। ਸਾਰੇ ਰਿਸ਼ਤੇਦਾਰ ਆ ਗਏ। ਤੇਰੇ ਜੀਜਾ ਜੀ ਵੀ ਆ ਗਏ। ਓਹ, ਇੰਨੀ ਲੇਟ ਕਿਉਂ ਹੋਏ? ਪੱਗ ਬੰਨਣ 'ਚ ਲੇਟ ਹੋ ਗਏ ਹੋਣਗੇ ਜੀ। ਪੱਗ? ਹਾਂਜੀ ਹਾਂਜੀ, ਪੱਗ ਕਿਹਦੀ? ਆਪਦੀ ਜੀ, ਹੋਰ ਕਿਹੜਾ ਇੰਦਰਜੀਤ ਨਿੱਕੂ ਦੀ ਬੰਨ ਕੇ ਆਉਂਦੇ ਆ ਇਹ? ਆਪਦੀ ਪੱਗ ਬੰਨ ਕੇ ਘਰ ਹੀ ਛੱਡ ਆਉਂਦੇ? ਮੇਰੀ ਡੋਲੀ ਤੋਰਨ ਤੋਂ ਬਾਅਦ ਪੀ ਲੈਂਦੇ, ਕਿਉਂ ਐਵੇਂ ਉੱਠ ਪਟਾਂਗ ਬੋਲੀ ਜਾਂਦੇ ਹੋ? ਮੈਂ ਤਾਂ ਸੁਣਗੀ ਵੀ ਨਹੀਂ। ਮਨਿੰਦਰ, ਹਾਂਜੀ, ਇਹਨਾਂ ਨੂੰ ਮਿਲੋ, ਇਹ ਮੇਰੀ ਫਰੈਂਡ ਸੋਨੀਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਮੇਰੀ ਪਿਆਰੀ ਭਾਬੀ। ਆ ਗਏ? ਓ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਚੰਗਾ ਹੋਇਆ, ਤੁਸੀਂ ਵੀ ਬਿਨਾਂ ਬੁਲਾਇਆ ਆ ਗਏ। ਜਿੱਥੇ ਇੰਨੇ ਲੋਕਾਂ ਨੇ ਰੋਟੀ ਖਾਣੀ ਆ ਉੱਥੇ ਤੁਸੀਂ ਵੀ ਛਕ ਲਿਓ। 1800 ਰੁਪਏ ਦੀ ਪਲੇਟ ਹੈ। ਤਾਂ ਕੀ ਹੋ ਗਿਆ? ਸਾਡੀ ਦੁਕਾਨ ਦਾ 3 ਸਾਲ ਦਾ ਕਿਰਾਇਆ ਕੱਟ ਲਿਓ ਤੁਸੀਂ, ਤੁਹਾਡੀ ਰੋਟੀ ਦੀ 1 ਪਲੇਟ ਦੇ ਪੈਸੇ ਪੂਰੇ ਹੋ ਹੀ ਜਾਣੇ। ਇਹ ਮੇਰਾ ਦੋਸਤ ਹੈ ਜੀ, ਮੈਂ ਬੁਲਾਇਆ। ਚਲੋ, ਨਾ ਵੀ ਬੁਲਾਇਆ ਹੁੰਦਾ, ਅਸੀਂ ਕਿਹੜਾ ਮਾਈਂਡ ਕਰਨਾ ਸੀਗਾ। ਮਾਈਂਡ ਹੁੰਦਾ ਤੇ ਤੁਸੀਂ ਘਰ ਜਾਣਾ ਸੀ, ਪੱਕੀ ਗੱਲ ਹੈ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਕੁਲਫੀ ਜ਼ਰੂਰ ਖਾ ਕੇ ਜਾਇਓ ਫਲੂਦੇ ਵਾਲੇ, ਉੱਪਰ ਨਾ ਗੂੰਦ ਕਤੀਰਾ ਪਵਾ ਲਿਓ। ਤੁਸੀਂ ਇੱਥੇ ਕੀ ਕਰਦੇ ਪਏ ਹੋ? ਮੇਰੀ ਫਰੈਂਡ ਕਦੀ ਪੁੱਛ ਰਿਹਾ ਨਾ ਕਿ ਮੇਰੇ ਹਸਬੰਡ ਕਿੱਥੇ ਨੇ। ਦੋਸਤੀ ਚੱਲੂ, ਤੁਸੀਂ ਇਹਨੂੰ ਸਮਝਾਉਂਦੇ ਕਿਉਂ ਨੀ ਕੁਛ? ਆ ਵੀਰੇ, ਜਨਾਨੀਆਂ ਸੁਣਦੀਆਂ ਕਿਸੇ ਦੀ ਗੱਲ? ਆ ਛੱਡੋ, ਤੁਸੀਂ ਦੱਸੋ ਕੀ ਕੰਮ ਸੀ? ਚੀਜੇ, ਇਹ ਕੀ ਤਰੀਕਾ ਹੋਇਆ ਬੁਲਾਉਣ ਦਾ? ਆ ਵੀਰੇ ਛੱਡੋ, ਆਪਾਂ ਕਿਸੇ ਨੂੰ ਅਕਲ ਸਿਖਾਉਣ ਤੋਂ ਤਾਂ ਰਹੇ। ਓ ਚੀਜੇ, ਆਇਆ ਇੱਕ ਮਿੰਟ। ਹੱਦ ਹੈ, ਇਹ ਤਾਂ ਕੱਲ ਨੂੰ ਮੈਨੂੰ ਵੀ ਏਦਾਂ ਹੀ ਵਾਜਾ ਮਾਰੂ। ਸੌਰੇ, ਓ ਸੌਰੇ, ਆਦਾਸ, ਮੇਰੇ ਸੌਰਾ ਸਾਹਿਬ ਨੂੰ ਪੁੱਛ ਲਓ, ਕੰਨੇਦਾਨ ਤਾਂ ਫੇਰ ਵੀ ਹੁੰਦਾ ਰਹੂ, ਜੇ ਕੁੱਟ ਲਾਉਣੀ ਹੈ ਤਾਂ ਲਾ ਲੈਣ। ਲਵਾ ਹੀ ਦਿੰਦੇ ਆ। ਐ ਦੱਸ, ਤੈਨੂੰ ਕੋਈ ਤਮੀਜ਼ ਤਮੂਜ਼ ਹੈ ਕਿ ਨਹੀਂ? ਕਿਉਂ, ਮੈਂ ਕੀ ਕਰਤਾ ਹੁਣ? ਆਪਣੇ ਜੀਜਾ ਜੀ ਨੂੰ ਕਿਵੇਂ ਬੁਲਾਉਣਾ? ਜਿਵੇਂ ਬੁਲਾਈਦਾ ਉਵੇਂ ਬੁਲਾਉਣਾ। 1 ਮਿੰਟ ਜੀਜੇ, ਬੋਲ। ਇਹ ਨੇ ਮੇਰੇ ਸਹੁਰਾ ਸਾਹਿਬ। ਉਹ ਤੇਰਾ ਦਿਮਾਗ ਠੀਕ ਹੈ? ਇਹਨੂੰ ਤਾਂ ਪਤਾ ਹੈ। ਚਲੋ, ਆ ਤਾਂ ਵਧੀਆ ਹੈ, ਤੁਸੀਂ ਸਾਰੇ ਕੰਮ ਛੱਡ ਕੇ ਮੇਰੇ ਸਹੁਰਾ ਸਾਹਿਬ ਦੇ ਅੱਗੇ ਪਿੱਛੇ ਰਹਿਣਾ। ਜੀਜੇ, ਓਏ ਤੂੰ ਤਮੀਜ਼ ਸਿੱਖ ਲੈ, ਨਹੀਂ ਤਾਂ ਹੱਦ ਹੋ ਗਈ। ਡੈਡੀ, ਇੱਕ ਤਾਂ ਤੁਹਾਡੀ ਸੇਵਾ 'ਚ ਬੰਦਾ ਲਾ ਰਿਹਾ, ਉਹ ਤਾਂ ਮੈਨੂੰ ਤਮੀਜ਼ ਹੈ ਨਹੀਂ। ਖੁਸ਼ੀ ਦੇ ਮੌਕੇ ਤੇ ਐਦਾਂ ਮੂੰਹ ਬਣਾ ਕੇ ਨਾ ਫਿਰੋ, ਸਗੋਂ ਇੰਜੋਏ ਕਰੋ ਤੇ ਜੀਜਾ ਜੀ ਨੂੰ ਵੀ 2 ਪੈਗ ਲਵਾਓ। ਹੁਣ ਠੀਕ ਹੈ ਜੀਜਾ ਜੀ? ਜੀਜੇ, ਆਪ ਲੋਕ ਐਸੇ ਕਿਉਂ ਦੇਖ ਰਹੇ? ਅਗਰ ਡਾਂਸ ਅੱਛਾ ਲਗਾ ਤਾਂ ਤਾਲੀਆਂ ਦੇ ਵਜਾ। ਸ਼ੁਕਰੀਆ ਮਿਹਰਬਾਨੀ, ਸ਼ੁਕਰੀਆ ਮਿਹਰਬਾਨੀ। ਸੋ ਅਸਲੀ ਰਿਤਿਕ ਰੋਸ਼ਨ ਤੋਂ ਵੀ ਵਧੀਆ, ਡੁਪਲੀਕੇਟ ਰਿਤਿਕ ਰੋਸ਼ਨ ਤੋਂ ਬਾਅਦ
सिंग इज किंग ते डांस करने लई सारे तैयार हो जाओ, क्योंकि आ रहे ने बॉलीवुड दे सब तो वड्डे स्टार अक्षय कुमार। हां जी भ्राओ ते भैणो, आ रहे ने अक्षय कुमार दे डुप्लीकेट अक्षय कुमार। कोट फट गया तेरा? ओए मामा फट गया ते की होया है? सिंग इज किंग वेले सोया सी, इन्ने साल इस ते फिल्मा दे प्रिंट कास जांदे ने ते फिर भी कोट है। ते मामा रफू नहीं कराया जांदा? ओ किथों किथों रफू करावा, सब जगह तो फट गया है। नाले एक व्याज 10 वारी सिंग इज किंग दी आइटम करवा लेने मेरे कोलो। एनु देखो किथे अक्षय कुमार नाल हो लंडन वाली कैटरीना के इत्थे मेरे नाल लांडर वाली भोली भेज देंदे ने। देखो किस तरह चिकन खा रही है, लगता पूरा पोल्ट्री फार्म खा जाऊगी। ना खा चुंज निकलाऊगी। जू शट अप, अपने आप नु असली अक्षय कुमार समझन लग पे हैं। जब मैं नहीं करती तेरे नाल एटम एटम। वे राजू गुलाब जामुन ले आई वे। और जिन्नी तेरी प्रैक्टिस हो गई है ना खान दी, तू दंदा नाल सरिया मोड़न दी आइटम ला कर पोलिए। लाओ जी हुन आ रहे ने अक्षय कुमार तुहानू लुटन। लुटन नु मैं झोला मोड़ा? ओ साले नु किन्नी वारी समझा स्टेज लुटन कहिदा है। ते मामा स्टेज लुट ला जाके हुन मजा ही किरकिरा करता सारे ने। यार बख्शिया सिंह इज किंग वाली सीढ़ी फंस गई। पहला मेरा कोट फट गया, वो तो मेरी सीढ़ी फंस गई। मेरी तो जिंदगी खराब करती तुसी लोकां ने। जा जाके पिंड वाली सीढ़ी ला जल्दी मार। ओ देख मनिंदर ओ सीढ़ी लाती। 2 मिनट और लगने स्टेज साहब उन तक मारो। एक धरती ते दो मावां, एक मां ने दिल्ली चांदनी चौक पे जमया ओ अक्षय कुमार, दूजी माले जग्गू चौक जलंधर विच जमया ए तुहाडा अपना अक्षय कुमार। एक आसमान ते दूजा धरती, परवरदिगार जदो करण ते आंदा है जमीन आसमान एक कर दिंदा है। किसी दी मां भैण एक करनी ते बहुत सौखा है, पर कोई मर्द ही होंदा है जेड़ा जमीन आसमान एक कर दिंदा है। वैसे तुहाडे अक्षय कुमार दे उत्ते रब दी बड़ी कृपा हैगी। अक्षय कुमार तां फिर भी 50 दिन साल दे विच वेला बैठा होंदा है, पर ए तुहाडा अपना अक्षय कुमार 365 दिन ए पूरा दा पूरा 365 दिन काम करदा है। ओदे उत्ते ते एक रुपया कोई नहीं सुटदा। तुहाडे तुहाडे बंदे उत्ते 10-10 दे नोट लोकी मुंह ते मारदे ने। एक होर मैं गल दसदा तुहानू सारयां नू। अक्षय है लागी सीढ़ी छड़ो की दसांगा मैं तुहानू। ओ बुलाओ भाई डांसर मुंडियां नू कुड़ियां नू चलो। ओ लिया भाई उस्ताद पहले लिया। जल्दी जाना मैं। आ चक बख्शिया 5,000। ओए इन्नी भी जल्दी नहीं जाना, पूरी पेमेंट दियो मेरी। और जड़े दसा दसा ना गीजे भरिया इनू पूरी हो समझे। चंकी पांडे दा डुप्लीकेट समझा तुसी मैनू है? ए गलत गल है, ਤੁਸੀਂ ਮੈਨੂੰ ਕਿਹਾ ਸੀ ਖੁਸ਼ ਕਰਕੇ ਭੇਜੋਗੇ। ਨਾ ਖੁਸ਼ ਕਰਨ ਤੈਨੂੰ ਹੁਣ ਚੁਟਕਲੇ ਸੁਣਾਈਏ ਅਸੀਂ? ਜਿੰਨੇ ਅਸੀਂ ਸੋਚੇ ਸੀ ਉਨੇ ਸ਼ਗਨ ਪਏ ਨਹੀਂ। ਸਹੀ ਗੱਲ ਹੈ ਬਾਜੀ, ਸ਼ਗਨ ਵਾਲੇ ਲਿਫਾਫੇ ਤਾਂ ਕਾਫੀ ਖਾਲੀ ਨਿਕਲੇ ਆ। ਨਾ ਉਹ ਮੇਰੀ ਗਲਤੀ ਹੈ, ਮੈਂ ਪਾਉਣੇ ਸੀ ਸ਼ਗਨ। ਮੈਨੂੰ ਮੇਰੇ 10,000 ਹੱਥੇ ਚ ਰੱਖੋ, ਤੁਸੀਂ ਨਹੀਂ ਜਾਣਦੇ ਮੈਨੂੰ। ਜੇ ਮੈਨੂੰ ਅਕਸ਼ੈ ਕੁਮਾਰ ਵਰਗਾ ਡਾਂਸ ਆਉਂਦਾ ਤੇ ਉਹਦੇ ਵਰਗਾ ਐਕਸ਼ਨ ਵੀ ਆਉਂਦਾ, ਸਮਝੇ ਨਾ? ਐਕਸ਼ਨ ਤੇ ਅਸੀਂ ਕਰਾਇਆ ਹੀ ਨਹੀਂ। ਡਾਂਸ ਮੈਂ ਪੈਸੇ ਮਿਲਣ ਤੇ ਕਰਦਾ, ਐਕਸ਼ਨ ਪੈਸੇ ਨਾ ਮਿਲਣ ਤੇ। ਉਹ ਭਾਜੀ ਸਮਝਾ ਕਰੋ ਮੇਰੀ ਪ੍ਰੋਬਲਮ, ਮੈਂ ਵਿਆਹਿਆ ਹੋਇਆ। ਤੂੰ ਤੇ ਯਾਰ ਇੱਕ ਥਾਂ ਤੇ ਵਿਆਹਿਆ ਹੋਏਗਾ, ਇੱਧਰ ਦੋ ਦੋ ਥਾਵਾਂ ਤੇ ਵਿਆਹੇ ਫਿਰਦੇ ਅਸੀਂ। ਉਹ ਤੁਹਾਨੂੰ ਲੋਕਾਂ ਨੂੰ ਕੀ ਪਤਾ ਇੱਕ ਡੁਪਲੀਕੇਟ ਦੀ ਲਾਈਫ ਕੀ ਹੁੰਦੀ ਹੈ। ਸਾਨੂੰ ਨਾ ਦੱਸ ਵੀਰੇ, ਤੂੰ ਤਾਂ ਇੱਕ ਦਾ ਡੁਪਲੀਕੇਟ ਆ, ਮੈਂ ਤਾਂ 3-3 ਦਾ ਡੁਪਲੀਕੇਟ ਆ। ਸਾਲਿਓ ਹਰ ਗੱਲ ਵਧਾ ਕੇ ਦੱਸੀ ਜਾਂਦੇ ਹੋ ਪਰ ਪੈਸੇ ਨਹੀਂ ਵਧਾਉਂਦੇ ਹੋ। ਬੇਸ਼ਰਮੋ ਮੇਰੇ ਨਾਲ ਚੱਲਿਆ ਕਰੋ, ਮੈਂ ਜਦੋਂ ਨੱਚਿਆ ਕਰਾਂ ਤੁਸੀਂ ਪੈਸੇ ਇਕੱਠੇ ਕਰਕੇ ਆਪਣੇ ਕੋਲ ਰੱਖਿਆ ਕਰੋ। ਗਰੀਬ ਬੰਦੇ ਦੀ ਬਦੁਆ ਲੱਗੇਗੀ। 2 ਵਾਰੀ ਵਿਆਹ ਕਰਾਇਆ ਨਾ ਤੂੰ, ਤੂੰ 2 ਵਾਰੀ ਫਸੇਗਾ, ਡਬਲ ਫਸੇਗਾ ਤੂੰ। ਤੂੰ ਦੰਦ ਨਾ ਕੱਢ, ਤੂੰ 3 ਬੰਦਿਆਂ ਦਾ ਡੁਪਲੀਕੇਟ ਹੈ ਨਾ, ਤੂੰ ਮਾਮਾ 3 ਵਾਰੀ ਫਸੇਗਾ। ਕੁੱਤਿਓ ਉਹ ਸਾਲੇ ਦੀ ਬਦਦੁਆ ਲੱਗ ਤਾਂ ਨਹੀਂ ਜਾਊਗੀ। ਸਾਲਾ ਆਪ ਡੁਪਲੀਕੇਟ ਹੈ, ਦੀ ਬਦਦੁਆ ਵੀ ਡੁਪਲੀਕੇਟ ਹੀ ਹੋਣੀ ਹੈ। ਮਨਿੰਦਰ ਤੁਸੀਂ ਵੀ ਵਿਆਹ ਲਈ ਕੁਝ ਲੈ ਲਓ, ਸਾਰਾ ਕੁਝ ਤੇ ਮੈਂ ਹੀ ਲਿਆ। ਮੈਂ ਪੰਗਾ ਲਿਆ ਤਾਂ ਹੋਇਆ ਵਿਆਹ ਵਾਲਾ। ਤੁਸੀਂ ਵਿਆਹ 'ਚ ਪੰਗਾ ਪਾ ਕੇ ਆਓਗੇ? ਮੈਂ ਤਾਂ ਕੀ ਪੰਗਾ ਪਾਉਣਾ, ਰੱਬ ਨਾ ਪੰਗਾ ਪਾਵੇ। ਟੈਟੂ ਆਹ ਬਾਂਹ ਦੇ ਨਾਲ ਲਿਖਾਈਏ ਪ੍ਰੀਤੇ ਮਨਿੰਦਰ। ਪਾਗਲ ਹੋ ਗਈ ਤੂੰ, ਬਾਂਹ ਤੇ ਨਾ ਤਾਂ ਉਹ ਲਿਖਵਾਉਂਦੇ ਨੇ ਜਿਹਨੂੰ ਗੁਆਚਣ ਦਾ ਡਰ ਹੋਵੇ। ਉਹ ਆਪਾਂ ਇੱਕ ਦੂਜੇ ਦਾ ਨਾਮ ਲਿਖਵਾਉਂਗੇ ਨਾ, ਤੁਸੀਂ ਪ੍ਰੀਤ ਤੇ ਮੈਂ ਮਨਿੰਦਰ, ਪਰਮਾਨੈਂਟ। ਪਾਗਲ ਹੋ ਗਈ ਪਰਮਾਨੈਂਟ, ਜੇ ਕੱਲ ਨੂੰ ਆਪਣਾ ਤਲਾਕ ਹੋ ਗਿਆ ਤੇਰੇ ਦੂਜੇ ਘਰ ਵਾਲੇ ਤੇਰੀ ਬਾਂਹ ਨਹੀਂ ਫੜਨੀ ਹੈਗੀ। ਵਿਆਹ ਤੋਂ ਪਹਿਲੇ ਤੁਸੀਂ ਤਲਾਕ ਦੀਆਂ ਗੱਲਾਂ ਕਰ ਰਹੇ ਹੋ, ਮੈਂ ਤੇ ਲਿਖਾਉਂਗੀ। ਅੱਛਾ ਜਾ
कच्चे रंग ना लिखवा ला। कच्चे रंग नु ओ चुनिया रंग दा पया ओ चल जे लिखवाना या ता लिखा जो जीता ओही सिकंदर। सिकंदर क्यों? जो जीता वही मनिंदर। ओ जो जीता ओ मनिंदर नहीं हैगा। लोकी लिखाउंदे एक दूजे दा नाम, मैं भी लिखाऊंगी। दिल ते लिखाउंदे ने, लड़े लिखाउंदे की फीलिंग्स हुंदियां ने। गाने नहीं सुने अगे दिल पे लिखा तेरा ना, कदे सुनिया बाह पे लिखा तेरा ना, सड़ा धोण के पीछे लिखा तेरा ना। चीमा जी, चीमा जी। वाह प्री चीमा जी वाह, पहला बंदा देखा जिहड़ा कुड़ी नूं उहदे गोद तों बुला रहा। चीमा जी चीमा जी, वैसे प्री चीमा जी है कौन? साडे किराएदार। बोलियो बेटा जी प्लीज। चीमा जी भाभी जी नु पता के तुसी इत्थे हो? हां। तुसी फेर विच क्यों नहीं बोल रहे? मैं सिर्फ थोड़े करके रिश्ते नु मन्ने। हद है, तुसी कौन हुंदे हो मन्नन ना मन्नन वाले? किराएदार हो किराएदार हो। ਐਵੇਂ ਮੇਰੀ ਜ਼ਬਾਨ ਨਾ ਖਿਲਾ, ਕਿਉਂ ਲੱਗੀ ਹੈ ਕਿਸੇ ਦਾ ਘਰ ਪੱਟਣ? ਤੇਰੀ ਮਾਂ ਤੇਰੇ ਵਿਆਹ ਦੀਆਂ ਤਿਆਰੀਆਂ 'ਚ ਲੱਗੀ ਹੋਈ ਹੈ, ਸਬਰ ਕਰ ਲੈ, ਤੇਰਾ ਆਪਦਾ ਆਜੂ। ਹੱਦ ਹੈ, ਤੁਹਾਨੂੰ ਕਿਰਾਇਆ ਵਧਾਉਣ ਲਈ ਕੀ ਕਹਿ ਦਿੱਤਾ? ਤੁਸੀਂ ਏਦਾਂ ਦੀਆਂ ਹਰਕਤਾਂ ਤੇ ਉਤਰ ਆਏ? ਦੱਸਣੀ ਆਵੇਂ ਵੀਰ ਜੀ ਨੂੰ, ਛੱਡਣਗੇ ਨਹੀਂ ਤੁਹਾਨੂੰ। ਤੁਸੀਂ ਖੜੇ ਹੋਏ ਹੋ, ਕੁਝ ਬੋਲਦੇ ਕਿਉਂ ਨਹੀਂ? ਮੰਮੀ ਨੇ ਕਿਹਾ ਸੀ ਬਗਾਨਿਆਂ ਦੇ ਮੂੰਹ ਨਹੀਂ ਲੱਗੀਦਾ, ਚੱਲ ਆਪਾਂ ਚੱਲੀਏ। ਬਗਾਨੇ? ਅੱਜ ਆਪਣੇ ਹੋਏ ਬਗਾਨੇ? ਜੇ ਤੈਨੂੰ ਤੇਰੇ ਘਰ ਦੇ ਵਿੱਚ ਹੀ ਬਗਾਨਾ ਨਾ ਕੀਤਾ ਤਾਂ ਮੈਨੂੰ ਕਹੀਂ। ਮਨਿੰਦਰ ਏ, ਮਨਿੰਦਰ ਏ। ਕੌਣ ਏ? ਬੀਬਾ ਜੀ। ਡੈਡੀ ਜੀ। ਓ ਸਤਿ ਸ਼੍ਰੀ ਅਕਾਲ ਅੰਕਲ। ਹਾਂ ਜੀ ਸਤਿ ਸ਼੍ਰੀ ਅਕਾਲ। ਗੱਲ ਦੱਸਣ ਵਾਲੀ ਤਾਂ ਨਹੀਂ ਪਰ ਦੱਸਣੀ ਪੈਣੀ ਹੈ। ਕੀ ਹੋ ਗਿਆ ਅੰਕਲ? ਤੁਹਾਡੇ ਘਰ ਵਾਲੇ ਦਾ ਮੇਰੇ ਦੁਕਾਨ ਮਾਲਕਾਂ ਦੀ ਕੁੜੀ ਨਾਲ ਭੜੀਕਾ ਹੈ। ਭੜੀਕਾ? ਡੈਡੀ ਕਿੱਦਾਂ ਦੀ ਛੀ ਵਰਡਿੰਗ ਯੂਜ਼ ਕਰ ਰਹੇ ਹੋ ਤੁਸੀਂ? ਦੀਦੀ ਤੁਹਾਨੂੰ ਮੈਂ ਦੱਸਦੀ ਹਾਂ, ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਜੀਜਾ ਜੀ ਦਾ ਦੁਕਾਨ ਮਾਲਕਾਂ ਦੀ ਕੁੜੀ ਦੇ ਨਾਲ। ਡੈਡੀ ਤੁਹਾਡਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕੀ ਬੋਲ ਰਹੇ ਹੋ ਤੁਸੀਂ? ਅੰਕਲ ਕਿਹਨੇ ਦੱਸਿਆ ਤੁਹਾਨੂੰ? ਮੈਂ ਆਪ ਹੁਣੇ ਦੋਹਾਂ ਨੂੰ ਇਕੱਠੇ ਦੇਖਿਆ ਹੈ। ਹੁਣੇ? ਹਾਂ। ਇੱਕ ਮਿੰਟ, ਕੀ ਹੋ ਗਿਆ ਤੁਹਾਨੂੰ? ਕੀ ਕਹਿ ਰਹੇ ਹੋ ਤੁਸੀਂ? ਉਹ ਮੈਂ ਸੱਚ ਕਹਿ ਰਿਹਾ, ਮੈਨੂੰ ਝੂਠ ਬੋਲਣ ਦੀ ਕੀ ਲੋੜ ਹੈ? ਲੈ ਹੋਇਆ ਕੌਣ ਆਇਆ? ਆਓ ਜ਼ਰਾ ਆਓ ਆਗੇ, ਹੁਣ ਬੋਲੋ। ਇੰਨੀ ਛੇਤੀ ਸ਼ਿਕਾਇਤ ਪਹੁੰਚ ਵੀ ਗਈ? ਕੀ ਹੋਇਆ? ਏਦਾਂ ਕੀ ਹੋਣਾ? ਸਾਰੇ ਬੈਠੇ ਗੱਲ ਕਰੋ ਜਿਹੜੀ ਹੈਗੀ ਹੈ ਵਿੱਚੋਂ। ਅੰਕਲ ਹੁਣ ਬੋਲਦੇ ਕਿਉਂ ਨਹੀਂ? ਹੁਣੇ ਤੁਸੀਂ ਕਹਿ ਰਹੇ ਸੀ ਮੇਰੇ ਹਸਬੈਂਡ ਦਾ ਇੱਥੇ ਉੱਥੇ ਕੋਈ ਚੱਕਰ, ਪਤਾ ਨਹੀਂ ਕੀ। ਕੀ ਇੱਕ ਮਿੰਟ ਗੱਲ ਕੀ ਵਿੱਚੋਂ? ਮੈਨੂੰ ਲੱਗਦਾ ਡੈਡੀ ਤੇ ਪੈਣਗੇ ਅੱਜ। ਐਵੇਂ ਬੱਚਿਆਂ ਦੇ ਪਿੱਛੇ ਲੱਗ ਕੇ ਬੜਿਆਂ ਤੇ ਹੱਥ ਨਹੀਂ ਚੁੱਕੀ ਦਿੰਦਾ? ਮੈਂ ਪੁੱਛਿਆ ਗੱਲ ਜਿਹੜੀ ਕਲੀਅਰ ਕਰੋ, ਸਾਰੇ ਹੈਰਾਨ ਹੋ ਰਹੇ ਕੀ ਗੱਲ ਹੋਣੀ, ਪਤਾ ਨਹੀਂ ਕੀ ਵਿੱਚੋਂ। ਸੌਰੀ ਸੌਰੀ ਕਿਉਂ? ਹੁਣ ਮੂੰਹ ਤੇ ਬੋਲੋ ਨਾ, ਤੇ ਵੀ ਕੁੜੀ ਕੌਣ ਹੈ? ਕਹਿੰਦੇ ਇੱਥੇ ਦੁਕਾਨ ਮਾਲਕਾਂ ਦੀ ਕੁੜੀ ਦੇ ਨਾਲ ਚੱਕਰ ਹੈ। ਡੈਡੀ ਇੱਥੇ ਵੀ ਕਰਾਤੀ ਬੇਇੱਜ਼ਤੀ। ਮੈਂ ਸੌਰੀ ਕਹਿ ਤਾਂ ਦਿੱਤਾ, ਹੋ ਸਕਦਾ ਮੇਰੇ ਤੋਂ ਦੇਖਣ ਵਿੱਚ ਮੈਨੂੰ ਭੁਲੇਖਾ ਲੱਗਿਆ ਹੋਵੇ। ਨਹੀਂ, ਦੇਖਣ 'ਚ ਭੁਲੇਖਾ ਲੱਗਣ ਦਾ ਕੀ ਮਤਲਬ ਯਾਰ? ਤੁਸੀਂ ਆ ਇੰਨਾ ਤੁਸੀਂ ਕੁਇੰਟਲ ਸੋਨਾ ਪਾਇਆ ਗੱਲ ਦੇ ਵਿੱਚ, ਇਹਦੇ 'ਚੋਂ ਇੱਕ ਅੱਧਾ ਤੁੜਾ ਕੇ ਐਨਕ ਲਵਾਓ ਅੱਖਾਂ ਤੇ। ਹੈਂ? ਏਦਾਂ ਕੀ? ਇੰਨਾ ਪਸੀਨਾ? ਵੈਸੇ ਤਾਂ ਸਿਰਫ ਘਬਰਾਹਟ ਚ ਪਸੀਨਾ ਆਂਦਾ, ਅੱਜ ਦੇਖੋ ਗੁੱਸੇ ਚ ਵੀ। ਅੱਜ ਮੈਨੂੰ ਗੁੱਸੇ ਚ ਘਬਰਾਟਾਂ ਹੋ ਰਹੀਆਂ। ਅਨੂ, ਦਾਜ ਦਾ ਤਾਂ ਮੈਨੂੰ ਲੱਗਦਾ ਸਾਰਾ ਸਮਾਨ ਪੈਕ ਹੋ ਗਿਆ ਹੈ ਨਾ? ਹਾਂਜੀ ਮੰਮੀ ਜੀ, ਬਸ ਤੁਸੀਂ ਉਹ ਗੋਦਰੇਜ ਦੀ ਸੇਫ ਵਿੱਚੋਂ ਨਾ ਜੁਲਰੀ ਲੈ ਲਓ। ਹਾਂ ਸੱਚ, ਉਹ ਤਾਂ ਭੁੱਲ ਹੀ ਗਈ। ਅਨੂ, ਇਹ ਚੂੜੀਆਂ ਕਿੱਥੇ ਨੇ? ਮੰਮੀ ਜੀ ਸਾਰਾ ਕੁਝ ਇੱਥੇ ਰੱਖਿਆ ਸੀ। ਪਰ ਚੂੜੀਆਂ ਦੇ ਵਿੱਚ ਹੈ ਹੀ ਨਹੀਂ। ਚੋਰੀ ਤਾਂ ਨਹੀਂ ਹੋ ਗਿਆ? ਹਾਏ ਹਾਏ, ਗੋਦਰੇਜ ਦੀ ਸੇਫ ਚੋਂ ਕੋਈ ਭੂਤ ਨਹੀਂ ਚੋਰੀ ਕਰ ਸਕਦਾ, ਬੰਦਾ ਕਿੱਦਾਂ ਕਰ ਲੂ? ਤੁਸੀਂ ਫਿਰ ਮੇਹਰ ਸਿੰਘ ਅੰਕਲ ਨੂੰ ਫੋਨ ਕਰਕੇ ਪੁੱਛੋ, ਚੂੜੀਆਂ ਭੇਜੀਆਂ ਵੀ ਸੀ ਕਿ ਨਹੀਂ ਉਹਨਾਂ ਨੇ। ਹਾਂ, ਉਸੇ ਨੂੰ ਫੋਨ ਕਰਦੀ ਹਾਂ। ਹਾਂ
हेलो मेहर सिंह जी। हाँ जी बोल रहे हैं जी। मैं मिसेज चीमा बोल रही हूँ। एक गहने जो चूड़ियाँ तो मिली ही नहीं। भैन जी चूड़ियाँ तो तैयार पई है, शामी दुकान बंद करके देने आ जाऊंगा। शाम का की फायदा, व्याह तो सवेर दा है। आज है व्याह ते होर की। भैन जी इन्ने महंगे गहने बनवाए हैं, चार कार्ड होर छपवा लेंदे, एक अद्धा मेनू तो मिल जाता। थानू कार्ड मिले ही नहीं। ले किथे, पर थाडा कार्ड तो अड कट के रखा सी। चलो इधर उधर हो गया होना, हुण असी तो थोड़ी देर च पैलेस पहुंचन लगे हां। तुसी एदा करो चूड़िया लेके सीधा पैलेस पहुंचो। जे मैं शहर दे सारे मैरिज पैलेसां च थानू लभूंगा फिर तो बहुत टाइम लग जू। तुसी मैनू पैलेस दा ना पता दस दो, मैं सीधा उत्थे ही बजूंगा। तुसी संधू पैलेस पहुंचो। संधू पैलेस ठीक है। लिफाफे शगन ना लिया भाई। ओए मेरा शगन नहीं छड़दा। मुबारक अजी सिरे चक फोटो खिंचनी है जी। अब तू मेरी सिरे चक भी फोटो नहीं खिंची है, ऐदा खिंच सिरे छा। भाई साहब चूड़िया तो बहुत सोहनिया बनाई ने। चलो हुण तुसी ना नाश्ता कर लो। चूड़ियां दे बदले किन्ना का नाश्ता कर लूं मैं, मरना थोड़ी है। तुसी पेमेंट ही कर दो। ओहो भाई साहब पेमेंट तो थोड़ी करनी हुई है, आए हो इदा किदा जान देंगे नाश्ता किते बिना। अच्छा होता है। वैसे नाश्ते दी तो भुख नहीं मैनू, मैं करके आया सीगा। लंच समेल के खा लूं मैं। फोटो खिचानी पैनी है, चको सेरा प्लीज। चक ले हुण। मामा जी अपना नुकसान हो जाना है। नुकसान नु आपां केड़ा मंडी चो गिल्ली कणक चकनी है, सेरा ही चकना है। ओ मामा इन्नियां मिंटां तां कुड़ियां रिबन कटाउण लई नहीं करवांदियां जिन्नियां तुसीं इहदा चकण लई करवा रहे हैं। ओ मामा जी जे मैं सिरा चक लिया इन्होंने डांगा चक लेनिया ने। ओ पाजी मैं चक्का कि तुसी चकदे हो। खिच दे दी फोटो। हां जी रेडी बैठो भाई साहब, मैं वेटर भेज दिया। ठीक है वन मोर। ਅਜੀ ਫੇਰ ਟੱਕ ਲਿਆ। ਤੂੰ ਫੋਟੋ ਮੈਂ ਖਿੱਚਣੀ ਹੈ, ਖਿੱਚਣੀ ਦਫਾ ਹੋ ਜਾ। ਤੂੰ ਸਾਨੂੰ ਬੁੱਕ ਕੀਤਾ, ਅਸੀਂ ਤੈਨੂੰ ਬੁੱਕ ਕੀਤਾ। ਸਤਿ ਸ਼੍ਰੀ ਅਕਾਲ ਜੀ। ਮੈਂ ਬੁਲਾਈਆਂ ਉਹ ਚਾਹ ਪਾਣੀ ਪਿੱਛੇ ਲੱਗਿਆ ਭਾਈ, ਉੱਥੇ ਜਾ ਕੇ ਠੱਗ ਲੈ। ਮਾੜਾ ਜਿਹਾ ਲਾੜੇ ਦਾ ਸਿਰ ਚੱਕੋਗੇ ਮਾਮਾ ਨੂੰ ਪੈ ਜਾ। ਓਏ ਮਾਮਾ ਕੁੱਤਾ ਜਿਹੜਾ ਪੈ ਜੇ, ਮੈਂ ਬਿਨਾਂ ਗੱਲੋਂ ਕਦੇ ਮੰਜੇ ਨੂੰ ਨਹੀਂ ਪਿਆ, ਇਹਨੂੰ ਕਿਵੇਂ ਪੈ ਜਾ। ਪਲੀਜ਼ ਇੱਕ ਵਾਰੀ ਚੱਕੋਗੇ ਘੁੰਗਟ? ਤੇਰੀ ਮਾਂ ਦਾ ਘੁੰਗਟ ਹੈ ਸਿਹਰਾ ਹੈ ਜੋ ਵੀ ਹੈ, ਇੱਕ ਵਾਰੀ ਚੱਕੋਗੇ? ਕਿਉਂ ਚੱਕਾ? मैं शगन पाना है। ना शगन तुसी इहदे मुंह च पाना है? नहीं पर शगन ता लाड़े दा मुंह देख के ही पाना है। ना डक डक शगन पाणो तुसी जिहड़ा सिरा च कौण नूं फिरदे हो। 21 रुपए दा शगन पाना है। यार 21 रुपया दे शगन वाले नूं अंदर बाड़दा कौण है? पाजी तुसी मेरी बेइज्जती कर रहे हो। ना बेइज्जती ता तुसी लाड़े दी कर रहे हो। क्यों? इन्ने घट पैसे ता कोई लागी नूं नहीं दिंदा, तुसी लाड़े नूं देणे फिरदे हो। कड्डो 1100 रुपए हुणे चकाउणा मैं सिरा। मामे दियां अखां मूहरों पर्दा तां चक। हुण तैनूं की दसां मामा की हो रहा, इह सारे जब थोड़े पाए हुए ने। मेरे कहदे जब पाए हुए है। सुणो गल मेरी, इह गल उदों दी है। हेलो। हाँ जी डैडी। पुत मनिंदर है तेरा जीजा दूजा ब्याह करवा रहा है। दूजा ब्याह करवा रहा है? कौन दूजा ब्याह करवा रहा है? जीजा जी। जीजा जी हेलो अंकल, तुहानू किने दस्या? मैं आप उसे ब्याह च खड़े संधू पैलेस दे विच, अज आखरी बार, मेरा यकीन कर लो। मेरे पिछले रिकॉर्ड ते ना जाया, नहीं तुहाडा पति रिकॉर्ड तोड़ दो। हाँ एक गल होर क्लियर करता, मैं इत्थे चूड़ियां देण आया सीगा, मैनू किसे ने कार्ड दे के नहीं सद्या, किते तुहानू लगे भई मैनू सद लिया, तुहानू सद्या ही नहीं। अंकल सॉरी मैं तुहानू बाद च फोन करती हूं। हेलो किथे हो? मैं ब्याह च बिजी हां, मैं बाद च गल करा। ओके
मनिंदर बरादरी इकट्ठी कर ले, संधू पैलेस चलिए। दीदी बरादरी इकट्ठी कर देना, सारा खाना मुक जाना। शर्म नहीं आंदी, भैन दा करू जड़ रहा है, तेनू खाने नहीं पई है। ओ दीदी मेरा मतलब है सारे लोग खाना खा के चले जा रहे, तू छाट अपनी बरादरी, ओदी बरादरी अगे झट कर दे। चलो शगन कोई खास नहीं पे, बंदे ही नहीं पहुंचे हाले। गल सुन की है, ਪਰਾਉਣਿਆਂ ਨੂੰ ਸ਼ਿਕਾਇਤ ਆ ਵੀ ਲਾੜਾ ਮੂੰਹ ਖਾ ਕੇ ਫੋਟੋ ਨਹੀਂ ਖਿਚਾ ਰਿਹਾ। ਹੈਂ, ਜੇ ਮੈਂ ਮੂੰਹ ਦਿਖਾਤਾ ਨਾ ਤਾਂ ਤੈਂ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ। ਮੇਰੀ ਗੱਲ ਸੁਣ, ਜਦ ਤੈਨੂੰ ਪਤਾ ਸੀ ਵੀ ਆ ਬਹਾਵਲਪੁਰੀਏ ਦਾ ਸੱਦਣਾ ਉਹ ਖਤਰਨਾਕ ਆ, ਤੂੰ ਉਹਨੂੰ ਸੱਦਿਆ ਕਿਉਂ? ਅਬ ਇਹਦਾ ਸਾਲੇ ਦਾ ਕਾਰਡ ਤੇ ਮੈਂ ਆਪ ਪੜ ਕੇ ਗੱਟਰ 'ਚ ਸੁੱਟਿਆ ਸੀ, ਇਹ ਗੱਟਰ 'ਚੋਂ ਕੱਢ ਲਿਆ ਕਿ ਕਿਸੇ ਹੋਰ ਦੇ ਕਾਰਡ 'ਤੇ ਐਂਟਰੀ ਮਾਰ ਗਿਆ। ਪਤਾ ਨਹੀਂ ਭਰਾਵਾ, ਮੈਂ ਤਾਂ ਅੱਜ ਤੱਕ ਸੁਣਿਆ ਸੀ ਵੀ ਸਾਲੀ ਬਰਾਤ ਕੁੱਟੀ ਗਈ, ਕਿਤੇ ਹੁਣ ਸੱਚੀ ਉਹਨਾਂ ਕੁੱਟੀ ਜਾਵੇ। ਉਹ ਵੇਟਰ ਪਾਣੀ ਪਿਲਾ ਯਾਰ। ਉਹ ਤੂੰ ਕਿਉਂ ਟੈਨਸ਼ਨ ਲੈਂਦਾ ਹੈ ਜੀ? ਬਰਾਤ ਤਾਂ ਕੁੜੀ ਵਾਲੇ ਕੁੱਟਦੇ ਨੇ ਨਾ, ਕੁੜੀ ਵਾਲਾ ਆ ਬੈਠਾ, ਬਾਹਰੋਂ ਥੋੜੀ ਕਿਸੇ ਨੇ ਆਉਣਾ ਕੁੱਟਣ। ਹੈਲੋ ਹੈਲੋ, ਪਹਿਲੇ ਭਾਜੀ ਜਗਤਾਰ ਦਾ ਮੁੰਡਾ ਜੀਤਾ ਇੱਥੇ ਸ਼ਹਿਰ 'ਚ ਵਿਆਹ ਕਰਾ ਰਿਹਾ। ਉਹ ਸੰਗਿਆ, ਆਪਾਂ ਤਾਂ ਕੁੜੀ ਦੇਣੀ ਹੈ, ਸ਼ਹਿਰ 'ਚ ਵਿਆਹ ਕਰਾਏ ਭਾਵੇਂ ਪਿੰਡ 'ਚ, ਕੀ ਫਰਕ ਪੈਂਦਾ? ਓਹੋ, ਉਹਦਾ ਵਿਆਹ ਕਿਸੇ ਹੋਰ ਕੁੜੀ ਨਾਲ ਹੋ ਰਿਹਾ, ਸੰਧੂ ਪੈਲਸ, ਮੈਂ ਉੱਥੇ ਹੀ ਖੜਾ। ਓਏ ਦਾਰੂ ਤਾਂ ਨਹੀਂ ਪੀਤੀ ਤੂੰ? ਲੈ ਕੀ ਗੱਲਾਂ ਕਰਦੇ ਆ ਭਾਜੀ, ਦਾਰੂ ਤਾਂ ਹਲੇ ਤੱਕ ਸ਼ੁਰੂ ਨਹੀਂ ਹੋਈ। ਤੈਨੂੰ ਪੱਕਾ ਪਤਾ ਜੀਤਾ ਹੀ ਹੈ? ਭਾਜੀ ਜੀਤੇ ਨੂੰ ਮੈਂ ਕਿਵੇਂ ਭੁੱਲ ਸਕਦਾ, ਜੀਤਾ ਤਾਂ ਮੈਨੂੰ ਹਰ ਲੰਘਦੇ ਜਿੱਥੇ ਆਉਂਦਾ ਭਰੇ ਗਲਾਸ ਲੈ ਕੇ ਜਾਂਦਾ ਠੰਡਿਆਂ ਦੇ, ਫਿਰ ਤਾਂ ਹੁਣ ਤੱਕ ਦੇ ਰਹੇ ਜਾਂਦੇ। ਫੋਨ ਰੱਖ ਤੂੰ। ਡੈਡੀ ਜੀ, ਡੈਡੀ ਜੀ। ਓ ਡੈਡੀ ਜੀ। ਹਾਂ ਬੋਲ। ਉਹ ਜਗਤਾਰ ਦਾ ਮੁੰਡਾ ਵਿਆਹ ਕਰ ਰਿਹਾ, ਚਲੋ। ਮੈਂ ਬਿਨਾਂ ਬੁਲਾਏ ਕਿਸੇ ਦੇ ਵਿਆਹ ਤੇ ਨਹੀਂ ਜਾਂਦਾ। ਉਹ ਡੈਡ ਜੀ, ਉਹ ਆਪਣੀ ਰੂਪ ਨਾਲ ਮੰਗਿਆ ਹੋਇਆ, ਪਰ ਵਿਆਹ ਕਿਸੇ ਹੋਰ ਨਾਲ ਕਰ ਰਿਹਾ। ਕੀ ਬਕਵਾਸ ਕਰ ਰਿਹਾ? ਸਵੇਰੇ ਜਗਤਾਰ ਮੈਨੂੰ ਮਿਲਿਆ, ਮੋਟਰ ਤੇ ਬੈਠਾ ਖਰਬੂਜਾ ਖਾ ਰਿਹਾ ਸੀ। ਉਹਨੇ ਤੁਹਾਨੂੰ ਨਾਲ ਖਰਬੂਜਾ ਖਾਣ ਲਈ ਪੁੱਛਿਆ? ਨਾ, ਇੱਥੋਂ ਹੀ ਪਤਾ ਲੱਗਦਾ ਕਿ ਉਹਦੇ ਮਨ 'ਚ ਮਹਿਲ ਸੀ। ਓਏ ਕੱਢੋ, ਮੇਰੀ ਪਿਸਤੌਲ ਕਿੱਥੇ ਹੈ? ਪਰ ਡੈਡੀ, ਤੁਹਾਡੀ ਪਿਸਤੌਲ ਤੇ ਖਰਾਬ, ਉੱਥੇ ਸਰਵਿਸ ਸਟੇਸ਼ਨ ਗਈ ਹੈ ਠੀਕ ਹੋਣ ਲਈ। ਮੇਰੀ ਪਿਸਤੌਲ ਖਰਾਬ ਕਿਵੇਂ ਹੋ ਗਈ? ਮੈਂ ਤਾਂ ਕਦੇ ਚਲਾਈ ਨਹੀਂ। ਤੁਸੀਂ ਵੀ ਤਾਂ ਸਾਨੂੰ ਕਹਿੰਦੇ ਹੋ ਕਿ ਸਾਡਾ ਦਿਮਾਗ ਖਰਾਬ ਹੋਇਆ, ਅਸੀਂ ਕਦੇ ਚਲਾਏ? ਓਏ ਸਾਲੇ, ਪਤਾ ਨਹੀਂ ਕਿਹੜੀ ਗੱਲ ਕਿੱਥੇ ਲਾ ਦਿੰਦੇ ਨੇ। ਚਲੋ ਰਹਿਣ ਦੋ ਡੈਡੀ, ਰਹਿਣ ਦੋ, ਤੁਹਾਡੀ ਅੱਖ ਦਾ ਆਪਰੇਸ਼ਨ ਹੋਇਆ ਹੈ। ਜੱਟ ਦੀ ਦੂਜੀ ਅੱਖ ਤਾਂ ਅਜੇ ਤੱਕ ਕਾਇਮ ਹੈ। ਵੈਸੇ ਵੀ ਬੇਟਾ, ਗੋਲੀ ਚਲਾਉਣ ਲਈ ਇੱਕ ਅੱਖ ਤੇ ਬੰਦ ਕਰਨੀ ਪੈਂਦੀ ਹੈ। ਚਲੋ ਬਈ। ਅੰਕਲ ਕਿੱਥੇ ਨੇ? ਆ ਜਾਓ ਮੇਰੇ ਨਾਲ। ਡੈਡੀ, ਰੱਬ ਕਰੇ ਤੁਹਾਡੀ ਗੱਲ ਸੱਚ ਹੀ ਹੋਵੇ, ਜੇ ਅੱਜ ਵੀ ਝੂਠ ਨਿਕਲੀ ਨਾ ਤਾਂ ਇੱਕ ਗੱਲ ਯਾਦ ਰੱਖਿਓ, ਕੀ ਤੁਹਾਡੀ ਧੀ ਦਾ ਬੈਗ ਮੈਂ ਨਾਲ ਹੀ ਪੈਕ ਕਰਕੇ ਲਿਆਇਆ। ਮੇਰੀ ਧੀ ਦਾ ਕਿਉਂ? ਆਪਣੀ ਦੀਦੀ ਦਾ ਬੈਗ ਪੈਕ ਕਰਕੇ ਲਿਆਣਾ ਸੀਗਾ ਪੁੱਤਰ ਜੀ। ਤੁਹਾਡਾ ਜੀਜਾ ਤਾਂ ਗਿਆ ਹੈ, ਤੂੰ ਸਟੇਜ ਤੇ ਬੈਠਾ ਸ਼ਗਨ ਇਕੱਠੇ ਕਰ ਰਿਹਾ ਹੈ। ਕਿੱਥੇ? ਉਹ ਸਾਹਮਣੇ ਸਟੇਜ ਤੇ। ਮੈਂ ਪੁੱਛ ਰਹੀ ਹਾਂ ਇਹ ਕਿੱਥੇ ਨੇ? ਉਹੀ ਤਾਂ ਮੈਂ ਦੱਸ ਰਿਹਾ, ਇਹ ਉਹ ਬੈਠਾ ਲਾੜਾ ਬਣੀ। ਇਹ ਤਾਂ ਜੀਜੇ ਹੈ। ਹੋਰ ਤੂੰ ਫੁੱਫੜ ਲੱਭ ਰਿਹਾ? ਅੰਕਲ ਅਸੀਂ ਇਹਨਾਂ ਨੂੰ ਲੱਭ ਰਹੇ ਹਾਂ। ਹਾਂ, ਇਹ ਤਾਂ ਜੀਜੇ ਹੈ। ਤੁਸੀਂ ਤਾਂ ਉਹਨਾਂ ਨੇ ਮੈਨੂੰ ਕਮਲਾ ਕਰ ਦੇਣਾ, ਇੱਕ ਮੰਨ ਰਿਹਾ ਦੂਜਾ ਮਨਾ ਕਰ ਰਿਹਾ। ਓਕੇ ਰੈਡੀ। ਅੰਕਲ ਇਹ ਉਹ ਨਹੀਂ ਹੈਗੇ, ਇਹ ਜੀਜੇ ਹੈ। ਪਹਿਲਾਂ ਤੁਸੀਂ ਦੋਨੇ ਜਾਣੇ ਸਾਈਡ 'ਚ ਜਾ ਕੇ ਸਲਾਹ ਕਰ ਲਓ ਵੀ ਇਹ ਹੈ। ਭਾਜੀ ਕੀ ਹੋ ਗਿਆ? ਅਬ ਨਹੀਂ, ਉਹ ਫੋਟੋ ਖਿੱਚਣ ਲੱਗਿਆ ਤੂੰ ਫਲੈਸ਼ ਮਾਰਨੀ, ਮੈਨੂੰ ਡਰ ਬੜਾ ਲੱਗਦਾ। ਮੈਂ ਕਿਹੜਾ ਫਲੈਸ਼ ਲਾ ਕੇ ਮਾਰਨੀ ਆ? ਨਹੀਂ ਨਹੀਂ, ਮੈਨੂੰ ਕਿਸੇ ਸਿਆਣੇ ਨੇ ਦੱਸਿਆ ਹੋਇਆ ਵੀ ਜੇ ਮੇਰੇ ਤੇ ਫਲੈਸ਼ ਵੱਜ ਗਈ ਨਾ ਮੇਰਾ ਘਰ ਉਜੜ ਜਾਣਾ। ਜਾਣ ਦਿਓ। ਓਹ, ਤੁਹਾਨੂੰ ਕੀ ਹੋ ਗਿਆ ਚੰਗੇ ਭਲਿਆਂ ਨੂੰ? ਓ ਯਾਰ, ਮੈਂ ਉਹਨਾਂ ਨੇ ਫੋਟੋਆਂ ਕਰਾ ਤੂੰ ਇਹਨਾਂ ਨੂੰ ਜਾਣ ਦਿਓ ਜੀ। ਰੈਡੀ? ਦੀਦੀ ਦੇ ਵਿਆਹ 'ਚ ਜੀਜੇ ਦੇ ਬੂਟ ਮੈਂ ਲੁਕੋਏ ਸੀ, ਹੁਣ ਮੈਨੂੰ ਨਹੀਂ ਪਤਾ ਇਹਨਾਂ ਦੇ ਘਰ ਵਾਲਾ ਕੌਣ ਹੈ। ਪਰ ਹੁਣੇ ਤਾਂ ਤੂੰ ਜੀਜੇ ਲਾਈ ਹੋਈ ਸੀਗੀ। ਜੀਜੇ ਨੂੰ ਜੀਜੇ ਹੀ ਕਹੂੰ, ਹੁਣ ਜੀਜੇ ਹੋਣ ਨਾਲ ਕੋਈ ਦੀਦੀ ਦੇ ਘਰ ਵਾਲਾ ਥੋੜੀ ਬਣ ਗਿਆ। ਕਮਾਲ ਹੈ ਤੁਹਾਡੀ, ਜਦੋਂ ਨਵੇਂ ਮਿਲੇ ਸੀਗੇ ਬੜੇ ਸੰਸਕਾਰਾਂ ਦੀਆਂ ਗੱਲਾਂ ਕਰਦੇ ਸੀਗੇ, ਤੁਸੀਂ ਤਾਂ ਅੰਗਰੇਜ਼ਾਂ ਤੋਂ ਵੀ ਵੱਧ ਉੱਪਰ ਨਿਕਲੇ। ਜੇ ਤੇਰੀ ਭੈਣ ਦਾ ਘਰ ਵਾਲਾ ਨਹੀਂ ਹੈ ਤਾਂ ਬਾਹਰ ਵਾਲਾ ਹੋਣਾ। ਡੈਡੀ ਇਹ ਮਤ ਭੁੱਲੋ ਕਿ ਤੁਹਾਡੀ ਧੀ ਦਾ ਬੈਗ ਪੈਕ ਕੀਤਾ ਹੋਇਆ ਮੈਂ। ਓਏ, ਤੇਰੀ ਭੈਣ ਦਾ ਘਰ ਉਜੜ ਰਿਹਾ ਹੈ ਥੋੜਾ, ਆਪਣਾ ਘਰ ਨਾ ਉਜਾੜ। ਡੈਡੀ ਸੱਚੀ ਇਹ ਦੀਦੀ ਦੇ ਘਰ ਵਾਲਾ ਨਹੀਂ ਹੈਗਾ। ਹਾਂ, ਮੈਂ 20 ਸਾਲ ਆਪਣੀ ਧੀ ਫੁੱਲਾਂ ਵਾਂਗ ਪਾਲੀ, ਇਹਨਾਂ ਨੇ ਦੋ ਦਿਨਾਂ 'ਚ ਪਾਗਲ ਕਰ ਦਿੱਤੀ। ਓਏ ਜਗਤਾਰਿਆ, ਬਾਹਰ ਨਿਕਲੋ। ਕੀ ਗੱਲ ਆ ਓਏ, ਅੱਖਾਂ ਦੇ ਨਾਲ ਨਾਲ ਤੇਰਾ ਦਿਮਾਗ ਵੀ ਖਰਾਬ ਹੋ ਗਿਆ? ਭੁੱਲ ਗਿਆ ਕਿ ਕੁੜਮ ਨੂੰ ਕਿੱਦਾਂ ਸੱਦਾ ਦੇਈਦਾ? ਆ ਗਿਆ। ਓਏ ਤੇਰਾ ਲਫੰਡਰ ਮੁੰਡਾ ਕਿੱਥੇ ਆ? ਮੇਰੇ ਮੁੰਡੇ ਨੂੰ ਲਫੰਡਰ ਦੱਸਦਾ, ਤੇਰੀ ਧੀ ਇੱਥੇ ਸਿਵਲ ਸਰਜਨ ਲੱਗੀ ਆ। ਓਏ ਜੋ ਮਰਜ਼ੀ ਕਹੀ ਜਾ, ਪਰ ਮੇਰੀ ਧੀ ਤੇਰੇ ਮੁੰਡੇ ਵਾਂਗੂ ਧੋਖਾ ਦੇ ਕੇ ਵਿਆਹ ਨਹੀਂ ਕਰਵਾਉਂਦੀ। ਓਏ ਬਕਵਾਸ ਨਾ ਕਰ, ਕੀ ਸਬੂਤ ਹੈ ਤੇਰੇ ਕੋਲ? ਓਏ ਸਬੂਤ ਨੂੰ ਹੁਣ 9 ਮਹੀਨੇ ਬਾਅਦ ਤੇਰਾ ਪੋਤਾ ਲੈ ਕੇ ਆਈਏ। ਚੱਲ ਆਪੇ ਚੱਲ ਕੇ ਦੇਖ ਲੈ ਸੰਧੂ ਪੈਲਸ। ਜੇ ਗੱਲ ਗਲਤ ਹੋਈ ਨਾ ਮੈਂ ਗੋਲੀ ਮਾਰ ਦੂੰਗਾ ਤੈਨੂੰ। ਓਏ ਮੁੰਡੇ ਨੂੰ ਕੀ ਡਰਾਉਣਾ, ਸਿੱਧਾ ਮੇਰੇ ਨਾਲ ਗੱਲ ਕਰ। ਓਏ ਮੈਂ ਤੇਰੇ ਨਾਲ ਹੀ ਗੱਲ ਕਰ ਰਿਹਾ। ਜੇ ਗੱਲ ਗਲਤ ਹੋਈ ਨਾ ਤਾਂ ਮੈਂ ਗੋਲੀ ਮਾਰ ਦੂੰਗਾ ਤੈਨੂੰ। ਜੇ ਗੱਲ ਸੱਚੀ ਹੋਈ ਇਹੀ ਗੋਲੀ ਆਪਣੇ ਆਪ ਨੂੰ ਮਾਰ ਲਈ। ਚਲੋ ਓਏ ਡੈਡੀ, ਕਿਉਂ ਨਾ ਆਪਾਂ ਛੋਟੀ ਗੱਡੀ ਲੈ ਚੱਲੀਏ? ਕਿਉਂ? ਵਾਪਸ ਆਉਣ ਲੱਗੇ ਤੁਹਾਡੇ ਦੋਵਾਂ 'ਚ ਇੱਕ ਬੰਦਾ ਤਾਂ ਘੱਟ ਹੀ ਜਾਣਾ। ਮੈਂ ਥੱਪੜ ਮਾਰੂ ਸਾਰੇ ਦੇ, ਬਕਵਾਸ ਕਰਦਾ। ਚਲੋ ਤੁਰੋ। ਓਏ ਅੰਦਰ। ਓਕੇ, ਇੱਕ ਮਿੰਟ ਇੱਕ ਮਿੰਟ ਦੀਦੀ, ਜਿਸ ਦਿਨ ਆਪਾਂ ਜੀਜੇ ਦੇ ਘਰੇ ਗਏ ਸੀ ਇਹਨੇ ਕਿਹਦੇ ਨਾਲ ਇੰਟਰੋਡਿਊਸ ਕਰਾਇਆ ਸੀ ਆਪਾਂ ਨੂੰ?
ਸਸਾ ਪਾਜੀ ਹੋਰੀ ਆਏ ਸੀ ਤੇ ਨਾਲ ਭੈਣ ਜੀ ਹੋਰੀ ਇਹ ਤੁਹਾਡੇ ਭਾਬੀ ਜੀ ਸਸਰੀਕਾਲ ਜੀ ਮੈਨੂੰ ਤਾਂ ਸਮਝ ਨਹੀਂ ਆ ਰਿਹਾ ਕਿ ਮੈਂ ਤੁਹਾਡੇ ਹਸਬੰਡ ਦਾ ਕਿਵੇਂ ਥੈਂਕਸ ਕਰਾਂ ਸ਼ੁਕਰ ਹੈ ਰੱਬ ਦਾ ਯਾਦ ਆਇਆ ਹੁਣ ਫਿਰ ਵਿਆਹ ਰੁਕਵਾਈਏ ਚੀਚੇ ਦਾ ਬਿਲਕੁਲ ਇਹ ਤਾਂ ਰੁਕਣਾ ਪੈਣਾ ਬੀਬਾ ਜੀ ਫਿਰ ਬੈਂਡ ਪਾਣੇ ਸ਼ੁਰੂ ਕਰੋ ਇਹ ਗਲਤ ਹੋਈ ਨਾ ਤਾਂ ਮੇਰੇ ਤੋਂ ਮਾੜਾ ਕੋਈ ਨਹੀਂ ਮਾੜਾ ਵੈਸੇ ਵੀ ਤੇਰੇ ਤੋਂ ਜ਼ਿਆਦਾ ਕੋਈ ਨਹੀਂ ਤੂੰ ਅੰਦਰ ਚੱਲ ਡੈਡੀ ਮੈਂ ਬਾਹਰ ਹੀ ਖੜ ਜਾ ਕਿਉਂ ਮੇਰੇ ਕੱਪੜੇ ਸੋਹਣੇ ਨਹੀਂ ਪਾਏ ਅਸੀਂ ਕੋਈ ਬਰਾਤ ਆਇਆ ਲੜਨ ਚੱਲੇ ਯਾਰ ਘੋੜੀ ਛੱਡਾ ਤੂੰ ਚੱਲ ਭਾਈ ਸਾਹਿਬ ਇੱਥੇ ਵਿਆਹ ਕਿਦਾਂ ਹੋ ਰਿਹਾ ਇਹਨਾਂ ਦੇ ਘਰ ਵਾਲੇ ਦਾ ਡੈਡੀ ਇਹ ਕਿੱਥੋਂ ਆ ਗਏ चुको सामने मूवी बन रही है भावे एक दूजे का सिर पाड़ दो पर सानू वेला करो दसो व्याह किदा हो रहा मैनू नहीं पता इन्हें पूछ लो जीजे का हो रहा ਚਰਨਿਆ ਤੇਰੀ ਗੱਲ ਝੂਠ ਨਿਕਲੀ ਆ ਗੋਲੀ ਖਾਣ ਨੂੰ ਤਿਆਰ ਹੋ ਜਾ ਡੈਡੀ ਜਾਇਦਾਦ ਬਣ ਕੇ ਮਰਿਓ ਕੋਠੀ ਮੈਂ ਰੱਖ ਲਾਂ ਡੈਡੀ ਔਲਾਦ ਬਾਪ ਨੂੰ ਮਰਵਾ ਕੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਉਹ ਭਾਜੀ ਸਿਰਾ ਚੱਕੋ ਫੋਟੋ ਖਿੱਚਣੀ ਹੈ ਮੈਂ ਇੱਥੇ ਫੋਟੋ ਖਿਚਾਉਣ ਆਇਆ ਮਾਂ ਉਹ ਕੀ ਗੱਲ ਬੇਟਾ ਜੀ ਖੜੇ ਕਿਉਂ ਹੋ ਗਏ ਆ ਬਾਬਾ ਕਹੇ ਜੇ ਰਿਸ਼ਤੇਦਾਰ ਸੱਦੇ ਨੇ ਸਾਲੇ ਨਾਲ ਚਿਪ ਚਿਪ ਫੋਟੋ ਖਿਚਾਉਂਦੇ ਨੇ ਸੈਂਟ ਕਿਸੇ ਨੇ ਲਾਇਆ ਬੇਟਾ ਜੀ ਇਹਦਾ ਕਿਸੇ ਨੂੰ ਰੋਕਦੇ ਚੰਗੇ ਨਹੀਂ ਲੱਗਦੇ ਸਾਡੇ ਕਰਕੇ ਨੱਕ ਬੰਦ ਕਰਕੇ ਫੋਟੋਆਂ ਖਿਚਵਾਈ ਜਾਓ ਨਾ ਹਾਂਜੀ ਆਇਆ ਜੀ ਸਿਹਰਾ ਚੱਕੋ ਭਾਜੀ ਫੋਟੋ ਖਿੱਚਣੀ ਹੈ ਜੇ ਦੁਬਾਰਾ ਸਿਹਰਾ ਚੱਕਣ ਨੂੰ ਕਿਹਾ ਮੈਂ ਜੁੱਤੀ ਚੱਕ ਲੈਣੀ ਆ ਉਹ ਮੈਂ ਸੱਚੀ ਕਹਿ ਰਿਹਾ ਇਹਨਾਂ ਦਾ ਹੀ ਮੁੰਡਾ ਵਿਆਹ ਕਰਾ ਰਿਹਾ ਸੁਣ ਲਓ ਉਹ ਮੇਰਾ ਘਰ ਵਾਲਾ ਨਹੀਂ ਹੈ ਨਾ ਇਹ ਕਮਲਾ ਜਿਹੜਾ ਕਹਿ ਰਿਹਾ ਤੇਰਾ ਘਰ ਵਾਲਾ ਦੂਜਾ ਵਿਆਹ ਕਰਾ ਰਿਹਾ ਕਿਉਂ ਜੀ ਮੈਨੂੰ ਤਾਂ ਕੁਝ ਸਮਝ ਨਹੀਂ ਆ ਰਹੀ ਦਾਲ ਤਰੀ ਸੀ ਖਿਚੜੀ ਬਣ ਗਈ ਅੱਛਾ ਗਿਆ ਨਾ ਕਾਕਾ ਲੈ ਲੈ ਗੁੱਟ ਲੈ ਲੈ ਨਹੀਂ ਠੀਕ ਹਾਂ ਓਕੇ ਮਾਮਾ ਮੈਂ ਅੱਛਾ ਗੱਲ ਸੁਣ ਉਹ ਕਾਲੀ ਪਾਗਲਾ ਆ ਜਿਹੜਾ ਪਸਵਾਲ ਭਾਈ ਗਾਲਾ ਫੁਗਲਾ ਜਾ ਤੇਰਾ ਪਿਓ ਨਹੀਂ ਹੈ ਕਿਉਂ ਨਹੀਂ ਹੈ ਓਏ ਲਾੜੇ ਨੂੰ ਸਾਹਮਣੇ ਲਿਆਓ ਸਾਰੀ ਗੱਲ ਕਲੀਅਰ ਹੋ ਜਾਏਗੀ ਕਲੀਅਰ ਤੂੰ ਸੁੰਘ ਕੇ ਕਰੇਗਾ ਜਿੰਨਾ ਤਾਂ ਤੈਨੂੰ ਹੈ ਨਹੀਂ ਮਾਮਾ ਮੈਂ ਤਾਂ ਕਹਿੰਦਾ ਜਾਂ ਤੂੰ ਵੀ ਮੇਰੇ ਵਾਂਗ ਸਿਰ ਲਾ ਲਾ ਨਹੀਂ ਤਾਂ ਮਾਮੀ ਨੂੰ ਲੈ ਕੇ ਇੱਥੋਂ ਡੈਂਟਰ ਹੋ ਜਾ ਅੱਜ ਬਹੁਤ ਪੈੜੀ ਆ ਉਹ ਪਰ ਤੂੰ ਕਿਹਾ ਸੀ ਕਿ ਅੱਜ ਵਿਆਹ ਤੇਰਾ ਪਿਓ ਮੈਂ ਤੂੰ ਸਾਰਾ ਅਸਲੀ ਪਿਓ ਕਿਉਂ ਸਾਥ ਲਿਆ ਉਹ ਮੈਨੂੰ ਤਾਂ ਆਪ ਨਹੀਂ ਪਤਾ ਬਾਬਾ ਇਹ ਕਿੱਥੋਂ ਆ ਗਏ ਤੂੰ ਕਹਿੰਦਾ ਸੀ ਸੀਕਰਟ ਵਿਆਹ ਕਰਾਉਣਾ ਸੀਕਰਟ ਵਿਆਹ ਕਰਾਉਣਾ ਇਹ ਸਾਰਾ ਸੀਕਰਟ ਵਿਆਹ ਪੂਰੀ ਦੁਨੀਆ ਦੁਨੀ ਫਿਰਦੀ ਹੈ ਹਾਂਜੀ ਟੱਟੂ ਸੀਕਰਟ ਵਿਆਹ ਹੈ ਪਰ ਮੈਂ ਵੀ ਦੇਖਦਾ ਕੌਣ ਮੈਨੂੰ ਤੇਰੇ ਪਿਓ ਦੀ ਕੁਰਸੀ ਤੇ ਉਠਾਉਂਦਾ ਉਹ ਮਾਮਾ ਆਪਣੇ ਇੰਨੀਆਂ ਪੈਣੀਆਂ ਨੇ ਇਹਨਾਂ ਨੇ ਕਿਸੇ ਕੁਰਸੀ ਤੇ ਬੈਠ ਜੋਗਾ ਨਹੀਂ ਚੱਟਣਾ ਉਹ ਮੈਂ ਕਹਿੰਦਾ ਤੂੰ ਮਾਮੀ ਨੂੰ ਲੈ ਕੇ ਫਟਾਫਟ ਤਿੱਤਰੋ ਬੈਟਰ ਨੂੰ ਕਹਿੰਦਾ ਵਾ ਇਹਨਾਂ ਨੂੰ 5 ਮਿੰਟ ਸਾਂਭ ਕੇ ਰੱਖਦਾ ਵਾ ਨਿਕਲ ਤੋ ਮਾਮਾ ਛੇਤੀ ਡੀਜੇ ਵਾਲੇ ਪਾਸੇ ਹੋਣੀ ਆ ਮਾਮੀ ਨਿਕਲ ਸਰ ਗਜਰੇਲਾ ਲੋ ਅਰੇ ਅੱਛਾ ਗਜਰੇਲਾ ਖਾਣੀ ਆ ਉਹ ਚੜ ਚੱਲੇਗੀ ਓਏ ਪੁੱਛ ਪੁੱਛ ਕੇ ਮੇਰਾ ਖਾਣ ਦਾ ਮੂਡ ਨਾ ਬਣਾ ਮੇਰੀ ਕੁੜੀ ਦਾ ਘਰ ਬਰਬਾਦ ਹੋ ਰਿਹਾ ਹਰ ਜਗੋਂ ਪਰੇ ਜੇ ਜਿੱਤਣਾ ਨਾ ਹੋਇਆ ਚੁੱਪ ਕਰਕੇ ਬਾਹਰ ਆ ਜੀ ਕਿਉਂ ਸਾਹਮਣੇ ਲਿਖਿਆ ਹੋਇਆ ਪਹਿਲੇ ਸੰਦਰ ਗੋਲੀ ਚਲਾਉਣਾ ਮਨਾ ਹੈ ਓ ਡੈਡ ਜੀ ਚਲੋ ਅੱਗੇ ਚਲੀਏ ਜਾਂ ਤੇ ਅੰਕਲ ਤੁਹਾਨੂੰ ਗੋਲੀ ਮਾਰੋ ਜਾਂ ਤੁਸੀਂ ਅੰਕਲ ਨੂੰ ਗੋਲੀ ਮਾਰੋ ਤਾਂ ਕੰਮ ਮੁੱਕੇ ਕਿਉਂ ਜੀ ਲੈਣੀ ਔਲਾਦ ਚੁੱਪ ਕਰ ਇਹੋ ਜੇ ਘਰ ਚ ਮੁੰਡਾ ਵਿਆਹ ਨਾਲ ਤਾਂ ਮੈਂ ਆਪਣੀ ਜਾਨ ਦੇ ਦਾ ਓ ਚਲੋ ਚਲੋ ਸਿਹਰਾ ਚੱਕ ਅਬਾ ਮੈਂ ਨਹੀਂ ਚੱਕਣਾ ਮੇਰੇ ਮਾਤਾ ਨਿਕਲੀ ਹੋਈ ਆ ਤੇਰੇ ਮਾਤਾ ਨਿਕਲੀ ਹੋਈ ਐ ਇੱਥੇ ਦੋ ਦੋ ਪਿਤਾ ਨਿਕਲੇ ਹੋਏ ਨੇ ਜੇ ਸਿਹਰਾ ਪਾਇਆ ਤਾਂ ਚੱਕ ਚੱਕ ਅਸੀਂ ਮੂੰਹ ਦੇਖ ਕੇ ਚਲੇ ਜਾਣਾ ਸਿਹਰਾ ਚੱਕ ਚੱਕ ਸਿਹਰਾ ਦੇਖਿਆ ਜੀਤਾ ਹੀ ਐ ਡੈਡੀ ਹਲੇ ਸਿਹਰਾ ਚੱਕਿਆ ਨਹੀਂ ਚੱਕਿਆ ਮਨਿੰਦਰ ਕੌਣ ਨੇ ਇਹ ਮੈਨੂੰ ਕੀ ਪਤਾ ਅਬਾ ਕਿਤੇ ਦੇਖੇ ਨਹੀਂ ਲੱਗਦੇ ਕੌਣ ਤੁਸੀਂ ਕੌਣ ਮੈਂ ਚਰਨ ਸਿੰਘ ਤੇ ਜੀਤੇ ਦਾ ਵਿਆਹ ਮੇਰੀ ਕੁੜੀ ਨਾਲ ਪੱਕਾ ਹੋਇਆ ਓਹੋ ਪੱਕਾ ਹੋਇਆ ਤੇ ਫਿਰ ਇਹ ਕੀ ਤਰੀਕਾ ਹੋਇਆ ਦੱਸਣ ਦਾ ਹੋਰ ਕਿਵੇਂ ਦੱਸਾਂ ਮੇਰੀ ਕੁੜੀ ਨੂੰ ਛੱਡ ਕੇ ਤੇਰੇ ਨਾਲ ਵਿਆਹ ਕਰਾ ਰਿਹਾ ਤੁਹਾਡੀ ਕੁੜੀ ਦਾ ਦੋ ਦੋ ਨਾਲ ਰਿਸ਼ਤਾ ਹੋਇਆ ਨਾਲੇ ਜੀਤਾ ਕਹੀ ਜਾਂਦੇ ਹੋ ਨਾਲੇ ਅਨੂ ਕਹੀ ਜਾਂਦੇ ਹੋ ਇਹ ਜੀਤਾ ਹੀ ਹੈ ਤਾਂ ਹੋਊਗਾ ਅਸੀਂ ਕੀ ਲੈਣਾ ਇਹ ਲਾੜੇ ਦੀ ਗੱਲ ਕਰ ਰਿਹਾ ਇਹ ਮਨਿੰਦਰ ਹੈ ਓਏ ਮਨਿੰਦਰ ਤਾਂ ਮੈਂ ਹਾਂ ਪੰਜ ਛੇ ਮਨਿੰਦਰ ਬਾਹਰ ਵੀ ਹੋਣੇ ਮੈਂ ਕੀ ਲੈਣਾ ਇਹ ਮਨਿੰਦਰ ਮੇਰਾ ਹੈ ਇਹ ਤਾਂ ਵਿਆਹਿਆ ਹੋਇਆ ਤੂੰ ਤਾਂ ਲੁੱਟੀ ਗਈ ਭੈਣੇ ਲੁੱਟੀ ਤਾਂ ਤੂੰ ਗਈ ਐ ਛੇਣੇ ਨਹੀਂ ਮੈਂ ਬਹੁਤ ਸੋਹਣਾ ਲੱਗ ਰਿਹਾ ਮੈਂ ਨਜ਼ਰ ਬੁੱਟੀ ਸਾਲੇ ਨਜ਼ਰ ਲਾ ਦੇਣਗੇ ਨਹੀਂ ਨਹੀਂ ਇਹ ਸੰਦੀਪ ਹੈ ਪੁੱਛ ਲੋ ਨਹੀਂ ਹੈ ਮਨਿੰਦਰ ਹੈ ਮੈਨੂੰ ਲੱਗਦਾ ਗੁੰਗਾ ਬੋਲਣਾ ਤੂੰ ਕੌਣ ਹੈ ਮੈਂ ਲਾੜਾ ਜੀ ਨਾ ਤੂੰ ਲਾੜਾ ਦਿੱਤਾ ਸਿੱਧਾ ਨਾਮ ਦੱਸ ਆ ਵੀ ਗਈ ਨੂੰ ਨਾ ਦੱਸ ਉਹਨੂੰ ਕੋ ਦੱਸ ਮਤਲਬ ਕਿ ਨਾਮ ਦੱਸ ਤੂੰ ਜੀਤਾ ਓਏ ਮੈਂ ਬੰਦਰ ਹੈ ਜਿਹੜਾ ਪੌਂਖ ਰਿਹਾ ਭਈਆ ਸੰਦੀਪ ਜੀ
संदीप चीमा है थोड़ी ने, संदीप चीमा ते मेरे हस्बैंड ने। तेरे हस्बैंड? शाबाश, एनी छते हस्बैंड भी बदल लिया। दसो। हेलो, एक मुद्दा चलन दो, तुसी होल्ड रखो जी। एना नु दसो तुसी दोवें कौन हो? मैं ब्राइट। मैं लाड़ा। ब्राइन लाड़ा तो सुनिया सी, ब्राइट लाड़ा पहली बार सुनिया। ओए जीते बेटे, दस दे तू जीता है, असी गोली चलाउन वाले बनिए। ओए संदीप चीमा है। संदीप चीमा मेरा घर वाला है। संदीप चीमा मेरा घर वाला है। शट अप। ओए ओ पहला एक ने सी बनती, हुन दो दो बन गई है। एक जना क्लेम करोगे एक ही दा घर वाला है। ए मेरा घर वाला नहीं है। 5 सेकंडा ची बदल गई है। ओए कोई मेरे सिर च कड़ची मारू। ओए भाभी वीरा किथे बुलाओ ना नु, ओना नु ते मैं लभदी पई हां। संदीप जी ता रहे, तुसी बक्सियां पीछे बड़े होए हो। आप आ ला रिया सीगा। अच्छा अच्छा सीगा जी। संदीप जल्दी आओ। मिल गए, यही तो नहीं मेरे हस्बैंड। मेरे हस्बैंड ने, शट अप। भैन जी मैं तुहाडे हाथ जोड़दा, जनानियां तो सारा साल लड़दियां ने, एक ब्याह ही होंदा बंदे नूं लड़न लई, प्लीज सानूं लड़ लैण दिओ। ਪਾਜੀ ਇਦਾਂ ਸ਼ਰਾਬ ਕਰ ਗਿਆ ਹੁਣ ਪਜਾਮਾ ਗਿੱਲਾ ਹੋ ਗਿਆ ਯਾਰ। ਪਾਜੀ ਇਦਾਂ ਰੁਚੀਦਾ ਨਹੀਂ ਹੁੰਦਾ। ਮੈਂ ਦੱਸਿਆ ਨਹੀਂ ਯਾਰ। ਕਮਾਲ ਹੈ ਭਾਈ ਸਾਹਿਬ, ਤੁਹਾਡਾ ਹੀ ਮੁੰਡਾ, ਤੁਹਾਨੂੰ ਹੀ ਨਹੀਂ ਪਤਾ ਇਹ ਹੋ ਕੀ ਰਿਹਾ ਹੈ। ਭੈਣ ਤੇ ਭਰਾਵੋ, ਮੈਨੂੰ ਤਾਂ ਬਾਅਦ ਵੀਡੀਓ ਦੇਖਣਾ ਪੈਣਾ, ਮੇਰੇ ਤਾਂ ਕੋਈ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ। ਤੂੰ ਲਾੜਾ ਬਣ ਕੇ ਸੁਣੋ ਗਿਆ, ਬੋਲ ਨਾ ਤੂੰ ਮੇਰਾ ਮੁੰਡਾ। ਉਹ ਕੀ ਪਕਾਈ ਮਾਰੀ ਜਾਂਦੇ ਹੋ, ਇਹ ਤਾਂ ਇਹਨਾਂ ਦਾ ਮੁੰਡਾ ਹੈ। ਓਏ ਇਹ ਤਾਂ ਮਾਮਾ ਤੇ ਮੈਂ ਮਾਸੜ ਹੈ। ਓਏ ਜਗਾ ਗੁਡਾ ਕੇ ਦਿਓ, ਮੈਂ ਬੇਹੋਸ਼ ਹੋ ਕੇ ਡਿੱਗਣਾ ਹੈ। ਆ ਦੇਖ ਲੈ ਤੇਰੇ ਪਿਓ ਨੂੰ, ਹੁਣ ਇਹਦੇ ਡਿੱਗਣ ਵਾਸਤੇ ਭਰਾਂਡਾ ਪਾ ਦਈਏ। ਮੈਨੂੰ ਕੁਝ ਸਮਝ ਨਹੀਂ ਲੱਗ ਰਿਹਾ, ਕੌਣ ਕਿਦਾਂ ਕੀ ਆ। ਭੈਣ ਜੀ ਤੁਸੀਂ ਕੁਝ ਬੋਲਦੇ ਕਿਉਂ ਨਹੀਂ ਕਿ ਤੁਹਾਡਾ ਹਸਬੰਡ ਹੈ ਸਾਰਾ ਜੰਮੂ ਮੁੱਕੇ? ਕਿਉਂ ਬੋਲਾਂ ਜੇ ਮੇਰਾ ਹਸਬੰਡ ਹੈ? ਉਹ ਤੇਰਾ ਖਸਮ ਹੈ, ਇਹ ਮੇਰੇ ਹਸਬੰਡ ਨੇ। ਉਹ ਤਾਂ ਇਹਨਾਂ ਦੇ ਘਰ ਤਾਂ ਇਹਨੂੰ ਆਪਣਾ ਖਸਮ ਦੱਸਦੀ ਸੀ, ਇਹਨੇ ਛੇਤੀ ਖਸਮ ਬਦਲ ਲੈਣੀ ਹੈ। ਮੈਂ ਤੇਰੇ ਵੱਟ ਕੇ ਰੈਂਟਾ ਮਾਰਨਾ, ਇਹ ਮੇਰੇ ਘਰ ਵਾਲਾ ਤੇ ਉਹਦਾ ਭਰਾ ਹੈ। ਡੈਡੀ ਤੁਸੀਂ ਕੁਝ ਕਿਉਂ ਨਹੀਂ ਬੋਲਦੇ? ਮੈਂ ਕੁਝ ਨਹੀਂ ਬੋਲਣਾ, ਜਿਦਾ ਜਿਦਾ ਜੋ ਜੋ ਹੈ ਛੱਡ ਕੇ ਲੈ ਜੋ। ਮੇਰੇ ਤੇ ਪੁੱਤਰ ਇਹ ਕੀ ਹੋ ਰਿਹਾ ਹੈ? ਮੰਮੀ ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਮੈਂ ਦੱਸਦਾ, ਇਹ ਮੇਰਾ ਮੁੰਡਾ ਤੇ ਇਹਦਾ ਰਿਸ਼ਤਾ ਇਹਦੇ ਨਾਲ ਹੋਇਆ। ਹਾਂ ਹੈ ਕਾਕਾ, ਤੇਰੇ ਦੋ ਪਿਓ ਨੇ? ਹਾਂ ਹਾਂ ਜੀ, ਹੈ ਤਾਂ ਦੋ ਪਰ ਕੰਮ ਦਾ ਇੱਕ ਵੀ ਨਹੀਂ। ਓਏ ਪਤੰਦਰਾ ਸੰਗ ਨਹੀਂ ਆਉਂਦੀ ਦੋ ਕਹਿੰਦੇ ਨੂੰ? ਇੱਥੇ ਸਭ ਤੋਂ ਦੋ ਹੋਏ ਪਏ। ਓਏ ਪਿਓ ਨੂੰ ਮਾਰ ਗੋਲੀ। ਐਂ ਦੱਸ, ਮੇਰੀ ਧੀ ਲਈ ਮਨਿੰਦਰ ਦਾ ਰਿਸ਼ਤਾ ਲੈ ਕੇ ਤੂੰ ਹੀ ਆਇਆ ਸੀਗਾ ਨਾ? ਹਾਏ, ਤੁਸੀਂ ਆਪਣਾ ਰਿਸ਼ਤਾ ਲੈ ਕੇ ਕਿਤੇ ਹੋਰ ਵੀ ਕੈਸੇ? ਮਨਿੰਦਰ ਮਨਿੰਦਰ ਹੈ? ਨਹੀਂ ਹੈ, ਮਨਿੰਦਰ ਹੈ। ਇਹ ਤਾਂ ਜੀਜੇ ਹੈ। ਹੁਣ ਵੀ ਕਿਉਂ ਮੰਨੇ? ਓ ਤੂੰ ਬੋਲ ਕੇ ਮੇਰਾ ਮੁੰਡਾ ਹੈ। ਇਹ ਇਹਨਾਂ ਦਾ ਮੁੰਡਾ ਹੈ। ਇਹ ਪੜਾ ਮੁੰਡਾ ਜਿਹਦਾ ਮਰਜ਼ੀ ਹੈ, ਪਰ ਇਹ ਘਰ ਵਾਲਾ ਇਦਾਂ ਹੈ। ਓ ਮੇਰਾ ਘਰ ਵਾਲਾ ਨਹੀਂ, ਇਦਾਂ ਘਰ ਵਾਲਾ ਹੈ। ਪਰਚੀ ਹੈ ਪਾਲੋ, ਜਿਹਦਾ ਨਿਕਲ ਆਇਆ ਲੈ ਜਿਓ। ਦੇਖਿਆ ਜਗਤਾਰ, ਮੇਰੀ ਗੱਲ ਸੱਚੀ ਨਿਕਲੀ, ਹੁਣ ਤੂੰ ਆਪਣੇ ਆਪ ਨੂੰ ਆਪ ਗੋਲੀ ਮਾਰੇਗਾ ਜਾਂ ਮੈਂ ਮਾਰਾਂ? ਖਬਰਦਾਰ ਜੇ ਮੇਰੇ ਡੈਡੀ ਨੂੰ ਕੁਝ ਬੋਲਿਆ। ਡੈਡੀ ਆ ਗਈ ਅਕਲ ਟਿਕਾਣੇ, ਨੱਕ ਵਡਾਤਾ ਮੇਰਾ। ਕੀ ਕਰਦਾ ਮੈਂ ਜਦੋਂ ਦਾ ਜੰਮਿਆ ਤੁਹਾਡੀਆਂ ਲੜਾਈਆਂ ਹੀ ਦੇਖਦਾ ਆ ਰਿਹਾ। ਛੋਟੇ ਹੁੰਦਿਆਂ ਜਦੋਂ ਮੈਂ ਚਰਨ ਦੇ ਜਵਾਕਾਂ ਨੂੰ ਕੁੱਟ ਕੇ ਘਰੇ ਆਉਂਦਾ ਸੀ, ਆਪਣੀਆਂ ਸੱਟਾਂ ਤੇ ਪੱਟੀ ਕਰ ਲੈਂਦਾ ਸੀ, ਤਾਂ ਤੁਸੀਂ ਟੁੱਟੀ ਜੀ ਹਿੰਦੀ 'ਚ ਮੈਨੂੰ ਕਹਿੰਦੇ ਸੀ ਜੱਟ ਕੋ ਸੱਟ ਨਹੀਂ ਲੱਗਦੀ। ਇੱਕ ਵਾਰੀ ਚੁਬਾਰੇ ਤੁਹਾਡੇ ਪਿਆ ਤੁਹਾਡੀਆਂ ਅੱਖਾਂ ਸਾਹਮਣੇ, ਆਂਢ ਗੁਆਂਢ ਦੇ ਲੋਕਾਂ ਨੇ ਪੁੱਛਿਆ ਕੀ ਹੋ ਗਿਆ, ਸਿਰਫ ਤੁਹਾਡੀ ਇੱਜ਼ਤ ਬਚਾਉਣ ਕਰਕੇ ਮੈਂ ਕਹਿਤਾ। ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਹੁਣੇ ਆਇਆ ਵਾਂ। ਤੇ ਜੇ ਤੁਹਾਡੀਆਂ ਲੜਾਈਆਂ ਖਤਮ ਹੋਈਆਂ, ਸਿੱਧੇ ਕੁੜਵੇਂ ਬਣ ਗਏ, ਕਦੇ ਸਾਨੂੰ ਵੀ ਪੁੱਛਿਆ ਕਿ ਅਸੀਂ ਕੀ ਚਾਹੁੰਦੇ ਆ? ਮੈਂ ਰੂਪ ਨੂੰ ਪਿਆਰ ਨਹੀਂ ਸੀ ਕਰਦਾ, ਸ਼ਹਿਰ ਆਇਆ ਤੇ ਪ੍ਰੀਤ ਨਾਲ ਪਿਆਰ ਹੋ ਗਿਆ, ਪਰ ਇਹ ਸੱਚ ਦੱਸਣ ਤੋਂ ਮੈਂ ਤੁਹਾਡੇ ਤੋਂ ਡਰਦਾ ਸੀ। ਬਸ ਇਹ ਸੱਚਾਈ ਹੈ। ਸੱਚ ਹਾਲੇ ਹੋਰ ਵੀ ਆ ਪਾਪਾ, ਪਰ ਮੈਂ ਤੁਹਾਨੂੰ ਕਦੀ ਕਹਿ ਨਹੀਂ ਸਕੀ। ਮੈਂ ਜੀਤੇ ਨਾਲ ਨਹੀਂ ਹਰਭਜਨ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਪਰ ਫਰਕ ਸਿਰਫ ਇੰਨਾ ਹੈ ਕਿ ਜੀਤਾ ਨਾ ਸਹੀ ਫੈਸਲਾ ਲੈ ਕੇ ਉੱਥੋਂ ਨਿਕਲ ਗਿਆ ਤੇ ਮੈਂ ਚੁੱਪ ਰਹੀ। ਜੇ ਕੋਈ ਹੋਰ ਸੱਚ ਹੈ ਤਾਂ ਉਹ ਵੀ ਦੱਸ ਲੈ, ਇਹੀ ਥਾਂ ਹੈ ਸਾਰੇ ਸੱਚ ਦੱਸਣ ਵਾਲੀ। ਸੱਚ ਤਾਂ ਸਾਹਮਣੇ ਆ ਹੀ ਗਿਆ। ਭਈਆ ਮੇਰੀ ਗੱਲ ਤਾਂ ਸੁਣੋ ਤੁਸੀਂ ਕੀ, ਪਹਿਲਾਂ ਤਾਂ ਮੈਂ ਤੁਹਾਡੇ ਪੈਰ ਤੋੜਨੇ ਨੇ ਜਿਹੜੇ ਹਫ਼ਤੇ 'ਚ 3 ਦਿਨ ਨਾ, ਤੁਹਾਨੂੰ ਇਹਦੇ ਘਰ ਲੈ ਕੇ ਜਾਂਦੇ ਸੀ। ਯਾਰ ਮੈਂ ਪੈਦਲ ਤੁਰ ਕੇ ਜਾਂਦਾ ਸੀ, ਜਿਹੜੇ ਮੇਰੇ ਪੈਰ ਤੋੜਨੇ ਆ ਤਾਂ ਮੇਰੇ ਪੈਰ ਨਹੀਂ ਗੱਡੀ ਦੇ ਟਾਇਰ ਤੋੜ, ਜਿਹੜੀ ਮੈਨੂੰ ਇਹਦੇ ਘਰ ਲੈ ਕੇ ਜਾਂਦੀ ਸੀ। ਬਦਤਮੀਜ਼ ਕਾਰ, ਹਾਏ ਤੁਸੀਂ ਤੋੜ ਕੇ ਤਾਂ ਦੇਖੋ ਮੇਰੀ ਦਾਜ ਵਾਲੀ ਕਾਰ ਨੂੰ, ਜਿਹੜਾ ਦੂਜਾ ਵਿਆਹ ਕਰਾ ਕੇ ਮੇਰਾ ਦਿਲ ਤੋੜਿਆ ਉਹ ਘੱਟ ਹੈ। ਮੈਨੂੰ ਸ਼ਰਮ ਆ ਰਹੀ ਹੈ ਤੇਰੀ ਇਸ ਕਰਤੂਤ ਤੇ। ਤੂੰ ਤਾਂ ਆਪਣੀ ਮਾਂ ਦੇ ਦੁੱਧ ਦੀ ਵੀ ਲਾਜ ਨਹੀਂ ਰੱਖੀ। ਮਾਂ ਦੇ ਦੁੱਧ ਦੀ ਲਾਜ ਰੱਖਦਾ ਹੀ ਤਾਂ ਮੈਂ ਇਸ ਮੁਸੀਬਤ ਦੇ ਵਿੱਚ ਫਸਿਆ। ਦੁੱਧ ਨਾਲੋਂ ਚੰਗਾ ਸੀ ਮੈਨੂੰ ਸਹਿਰੇ ਲੈ ਕੇ ਪਾਲਿਆ ਹੁੰਦਾ, ਆ ਮੁਸੀਬਤ ਤੇ ਨਾ ਪੈਂਦੀ। ਤੂੰ ਵੀ ਯਾਦ ਕਰ ਜਿੱਦਣ ਅਸੀਂ ਚੋਰੀ ਵਿਆਹ ਕਰਾਉਣ ਲੱਗੇ ਸੀ, ਮੈਨੂੰ ਘਰੋਂ ਐਮਰਜੈਂਸੀ ਕਾਲ ਆ ਗਈ ਸੀ, ਮੈਨੂੰ ਜਾਂਦੇ ਨੂੰ ਤੂੰ ਵਾਰਨਿੰਗ ਦਿੱਤੀ ਸੀ ਬਈ ਇੱਕ ਅੱਜ ਜ਼ਹਿਰ ਫੜਿਆ ਤੇ ਇੱਕ ਅੱਜ ਸੰਦੂਰ, ਜਾਂ ਤੇ 2 ਘੰਟੇ ਬਾਅਦ ਆ ਕੇ ਮੇਰੇ ਸਿਰ 'ਚ ਸੰਦੂਰ ਪਾ ਦੇ ਤੇ ਜਾਂ ਫਿਰ ਮੇਰਾ ਭੋਗ ਪਵਾ ਦੇਈਂ।
उधर मैं घर गया डैडी दिल फड़ के बैठे हुए दवाइया चुक चुक के मार रहे कहते मैं प्यो न्याह का वादा किया अनु का हाथ फड़ ला पुत्र मैं दिल से बोझ लैके नहीं मरना चाहता मम्मी जी उधर भी तुम साइड से ले जाके मैं यही कहा पुत्र अनु का सुहाग बन जानी तो मेरा सुहाग उजड़ जाना है मेरे दुध की इलाज रख ला पुत्र वो कि दुध पी लिया यार मैं सारा दुध मैं कले ने पी लिया भैन भरा भुखे मारते सी मैं अपने अनु पुत्र कसूर मेरा ही है असि रिश्तिया इमोशन नु लैके इनू ब्लैकमेल करते रहे ते होर इधर मैं अनु का हाथ फड़िया उधरों डैडी छाल मार के उठ पे मंगाओ वही बंगाली तो कलाकंद शुगर हाई होने करके हार्ट अटैक होया सी अद्धा डब्बा कलाकंद का फेर खा गए सारा कसूर साडा ही है बेटे नहीं कसूर तो मेरा भी है मैं तो मोहब्बत ही कंडीशन लाती सुसाइड की धमकी वो गलत गल सी आई एम सॉरी तुसी अपने पेरेंट्स के इमोशंस नु भी हर्ट नहीं होने दिता ते अपने प्यार दी भी लाज रखी तुसी इन दोनों नु माफ कर दो मैं तुहानु माफ कर दांगी पर मैं इस टॉड नु कभी माफ नहीं करांगी जेड़ा मनिंदर बनके मेरे नाल ब्याह करा रहा सी ओ मनिंदर मनिंदर लाइया एक बारी मनिंदर देखता ला है कह जिया जे ना सारी जिंदगी कुवारी बैठी रही ता कहीं मुंह संभाल के गल करो ए मेनू मिर्गी पेंदी है ओ तू ता चुप कर यार तेरे ते मेहर सिंह ने मेहर करती नहीं तू ता छड़िया दा ब्रांड एंबेसडर होना ही चलो छड्डो जी मेरी धी दा जो बिगड़ना सी बिगड़ गया हुण याद ना करा नहीं नहीं जी तुहाडी धी दे हिसाब नाल ता बिल्कुल सही मुंडा मनिंदर आ संदीप दा साथ देने दे चक्कर च मेनू भी पता नहीं की बनना पिया साली फोन चक्कण वेले भी यही कन्फ्यूजन रहंदी सी कि मैं कौन बोलदा जीता मनिंदर जां चीमा मैनू झूठ तो सख नफरत है ना मैं झूठ च बीए कीती आ तेरे भरा दे दोनों घर बचे रहने इस चक्कर दे विच तुहाडे घर आया सी मनिंदर बनके बैड इंप्रेशन पाउण दे लई पर तैनू देखदे ही ऐसा गुड इंप्रेशन पिया तेरा मैं पलटी मार गया फैसला कीता भी तेरे भरा दे भावें दोनों घर उजड़ जाण मेरा घर वसना चाहिदा तेरे नाल चलो भाई सारे खुशी खुशी ब्याह नबेड़ के आपदे आपदे घर चलो है मैनू तो फिर दस देंदे जी मैं केड़े घर जाना जी भाई चीमा जी तुसी तो हुण सांझी ट्रॉफी वांगू 6 महीने इस टीम कोले 6 महीने उस टीम कोले यो जी चल एक गल दस इन्नी नाराज होने वाली की गल सी मैं दो प्यो बनाए सी तेरे भरा वांगू दो दो वोटियां तो नहीं रखी